ਜੋ ਅਸੀਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ, ਜੋ ਅੱਜ ਦਾ ਸਾਡਾ ਵਿਸ਼ਾ ਹੈ, ਉਹ ਤੁਹਾਡੀ ਸਕਰੀਨ ਦੇ ਉੱਤੇ ਵੀ ਆ ਗਿਆ ਹੈ। ਔਰ ਦੁਨੀਆ ਦੇ ਵਿੱਚ ਦੇਖਦੇ ਹਾਂ ਕਿ ਬਹੁਤ ਸਾਰੀਆਂ ਸਰਗਰਮੀਆਂ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਇਸ ਹਫ਼ਤਾਵਾਰੀ ਪ੍ਰੋਗਰਾਮ ਦੇ ਵਿੱਚ ਪੇਸ਼ ਕਰਦੇ ਹਾਂ। ਤੇ ਨਾਲ ਦੀ ਨਾਲ ਸਾਡੇ ਜਿਹੜੇ ਮਹਿਮਾਨ ਨੇ, ਜਿਹੜੇ ਉਹਨਾਂ ਵਿਸ਼ਿਆਂ ਦੇ ਮਾਹਰ ਹੁੰਦੇ ਨੇ, ਉਹਨਾਂ ਨੂੰ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਆਪਾਂ ਸ਼ਾਮਲ ਕਰਨ ਦਾ ਪੂਰਾ ਯਤਨ ਕਰਦੇ ਹਾਂ। ਅਸੀਂ ਗੱਲ ਕਰਾਂਗੇ ਜੋ ਹੁਣੇ ਇੱਕ ਤਹਿਲਕਾ ਮਚਿਆ ਹੈ, ਜੋ ਕਿ ਇੱਕ ਜਾਂ ਜਿਹੜੀ ਸ਼ੇਅਰ ਮਾਰਕੀਟ ਕਹਿ ਦਈਏ, ਉਹਦੇ ਵਿੱਚ ਇੱਕ ਤਹਿਲਕਾ ਮਚਿਆ ਹੈ। ਉਹਦੀ ਇੱਕ ਖਬਰ ਜਿਹੜੀ ਆਈ ਹੈ, ਉਸਨੇ ਸਾਰੀ ਦੁਨੀਆ ਦੇ ਵਿੱਚ ਵੀ ਤਾਂ ਆਪਣੀ ਚਰਚਾ ਕਰਾਈ ਹੈ, ਪਰ ਭਾਰਤ ਦੇ ਵਿੱਚ ਦੇਖਿਆ ਜਾਵੇ ਤੇ ਇਸ ਵੇਲੇ ਉਸਦੀ ਬਹੁਤ ਚਰਚਾ ਹੋ ਰਹੀ ਹੈ। ਉਹ ਚਰਚਾ ਕਿਉਂ ਹੋ ਰਹੀ ਹੈ, ਉਹਦੇ ਕਾਰਨਾਂ ਬਾਰੇ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਉਹ ਹੈ ਜੀ ਹਿੰਡਨਬਰਗ ਦੀ ਜਿਹੜੀ ਉਹਨਾਂ ਨੇ ਖੋਜ ਸੰਸਥਾ ਨੇ ਇੱਕ ਰਿਪੋਰਟ ਪੇਸ਼ ਕੀਤੀ ਹੈ ਕਿ ਉਹਨਾਂ ਨੇ ਕਿਹਾ ਕਿ ਅਡਾਨੀ ਜਿਹੜਾ ਗਰੁੱਪ ਹੈ, ਜਿਹੜਾ ਕਿ ਬਹੁਤ ਥੋੜੇ ਚਿਰ ਦੇ ਵਿੱਚ ਜੋ ਭਾਰਤ ਦੇ ਜਿਹੜੇ ਰਈਸ ਘਰਾਣੇ ਸਨ, ਟਾਟਾ, ਬਿਰਲਾ, ਉਹਨਾਂ ਨੂੰ ਮਾਤ ਪਾ ਕੇ, ਮੁਕੇਸ਼ ਅੰਬਾਨੀ ਨੂੰ ਮਾਤ ਪਾ ਕੇ, ਉਹ ਦੁਨੀਆ ਦਾ ਤੀਜੇ ਨੰਬਰ ਦਾ ਜਿਹੜਾ ਅਮੀਰ ਵਿਅਕਤੀ ਬਣ ਗਿਆ ਸੀ। ਔਰ ਥੋੜੇ ਸਮੇਂ ਦੇ ਵਿੱਚ ਉਸਨੇ ਬਹੁਤ ਵੱਡੀ ਗਰੋਥ ਕੀਤੀ, ਬਹੁਤ ਵੱਡਾ ਫੈਲਾਅ ਕੀਤਾ ਆਪਣੇ ਵਪਾਰ ਦਾ। ਪਰ ਨਾਲ ਦੀ ਨਾਲ ਇਸ ਜਿਹੜੀ ਹਿੰਡਨ ਰਿਪੋਰਟ ਹੈ, ਇਸਨੇ ਇੱਕ ਬਹੁਤ ਹੀ, ਜੇ ਕਹਿ ਦਈਏ ਕਿ ਇਲਜ਼ਾਮ ਲਾਇਆ ਹੈ ਇਸ ਗਰੁੱਪ ਦੇ ਉੱਤੇ, ਅਡਾਨੀ ਗਰੁੱਪ ਦੇ। ਤੇ ਉਹਨਾਂ ਦਾ ਕਹਿਣਾ ਹੈ ਕਿ ਅਡਾਨੀ ਗਰੁੱਪ, ਹਾਊ ਦ ਵਰਲਡਸ ਥਰਡ ਰਿਚੈਸਟ ਮੈਨ ਇਜ਼ ਪੁਲਿੰਗ ਦ ਲਾਰਜੈਸਟ ਕੌਨ ਇਨ ਦ ਕੋਆਪਰੇਟ ਹਿਸਟਰੀ। ਇਹ ਉਸਦਾ ਇਲਜ਼ਾਮ ਹੈ। ਉਸਦੀ ਜਿਹੜੀ ਰਿਪੋਰਟ ਹੈ ਆਈ ਹੈ 2 ਸਾਲ ਦੀ, ਕਹਿੰਦੇ ਨੇ ਉਹਨਾਂ ਨੇ ਬੜੀ ਡੂੰਘੀ ਸਰਚ ਕੀਤੀ ਹੈ। ਉਸ ਸਰਚ ਤੋਂ ਬਾਅਦ ਜੋ ਦੇਖਿਆ ਗਿਆ ਹੈ ਕਿ ਅਡਾਨੀ ਗਰੁੱਪ ਨੇ ਕੁਝ ਬੇਨਿਯਮੀਆਂ ਕਰਕੇ ਆਪਣੀ ਦੌਲਤ ਨੂੰ ਇਸ ਤਰ੍ਹਾਂ ਫੈਲਾ ਦਿੱਤਾ, ਜਿਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਜਾਂ ਲੋਕਾਂ ਨੇ, ਜਿਹੜੇ ਮਾਹਰ ਨੇ, ਉਹਨਾਂ ਨੇ ਸ਼ੱਕ ਪ੍ਰਗਟ ਕੀਤਾ ਹੈ। ਇਹ ਸਾਰੀ ਰਿਪੋਰਟ ਕੀ ਹੈ, ਕਿਵੇਂ ਹੈ, ਔਰ ਦੇਖਦੇ ਹਾਂ ਕਿ ਇਸ ਵੇਲੇ ਅਡਾਨੀ ਦਾ ਜੋ ਸਮੂਹ ਹੈ, ਕੰਪਨੀਆਂ ਦਾ ਸਮੂਹ ਹੈ, ਉਹ ਅਰਸ਼ ਤੋਂ ਫਰਸ਼ ਤੇ ਆ ਗਿਆ ਹੈ। ਕਿ ਭਾਵ ਕਿ ਉਸਨੇ ਬਹੁਤ ਸਾਰਾ ਜਿਹੜਾ ਪੈਸਾ ਹੈ ਉਸਨੇ ਗਵਾ ਚੁੱਕਾ ਹੈ। ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਤਕਰੀਬਨ 108 ਬਿਲੀਅਨ ਦੇ 110 ਬਿਲੀਅਨ ਦੇ ਕਰੀਬ ਡਾਲਰ ਜਿਹੜੀ ਹੈਗੀ ਆ, ਇਸ ਦੀ ਜਿਹੜੀ ਵਰਥ ਹੈਗੀ ਆ, ਜਾਂ ਉਸਦੀ ਜੋ ਮੁੱਲ ਸੀ ਇਹਨਾਂ ਸ਼ੇਅਰਾਂ ਦਾ, ਉਹ ਵਾਈਪ ਆਊਟ ਹੋ ਗਿਆ ਹੈ, ਹੁੰਝਾ ਫਿਰ ਗਿਆ ਹੈ। ਤੇ ਨਾਲ ਦੀ ਨਾਲ ਦੇਖਦੇ ਹਾਂ ਕਿ ਉਸਨੇ ਆਪਣੀ ਨਿੱਜੀ ਜਾਇਦਾਦ ਦੇ ਵਿੱਚੋਂ ਵੀ ਤਕਰੀਬਨ 50 ਬਿਲੀਅਨ ਦੇ ਲਾਗੇ ਛਾਗੇ ਉਸਨੇ ਗਵਾ ਲਿਆ ਹੈ। ਇਹ ਸਾਰੀ ਰਿਪੋਰਟ ਕੀ ਹੈ, ਇਹਨਾਂ ਬਾਰੇ ਗੱਲ ਕਰਨ ਵਾਸਤੇ ਸਾਡੇ ਨਾਲ ਜੁੜੇ ਨੇ ਸਾਡੇ ਬਹੁਤ ਸਤਿਕਾਰਯੋਗ, ਜਿਵੇਂ ਕਿ ਕਿਹਾ ਹੈ ਕਿ ਉਹ ਅਸੀਂ ਮਾਹਰ ਲਿਆਉਂਦੇ ਹਾਂ, ਤੇ ਜਿਨ੍ਹਾਂ ਨੂੰ ਇਹਨਾਂ ਰਿਪੋਰਟਾਂ ਬਾਰੇ ਜਾਂ ਇਹਨਾਂ ਦੇ ਪਿੱਛੇ ਜਿਹੜੇ ਤੱਥ ਹੁੰਦੇ ਨੇ, ਜਾਂ ਉਹਨਾਂ ਦਾ ਜੋ ਦੁਨੀਆ ਦੀ ਇਕੋਨਮੀ ਹੈ, ਜਾਂ ਅੰਕੜੇ ਨੇ, ਜੋ ਸਾਡੇ ਅਰਥ ਸ਼ਾਸਤਰੀ ਨੇ, ਉਹਨਾਂ ਨੂੰ ਅਸੀਂ ਇਹਨਾਂ ਵਿੱਚ ਸ਼ਾਮਲ ਕੀਤਾ ਹੈ। ਸਾਡੇ ਨਾਲ ਜੁੜਨਗੇ ਸੁੱਚਾ ਸਿੰਘ ਜੀ ਗਿੱਲ, ਜਿਹੜੇ ਕਿ ਪੰਜਾਬੀ ਯੂਨੀਵਰਸਿਟੀ ਵਿੱਚ ਇਕਨੋਮਿਕ ਡਿਪਾਰਟਮੈਂਟ ਦੇ ਮੁਖੀ ਰਹੇ ਨੇ, ਤੇ ਨਾਲ ਦੀ ਨਾਲ ਉਹਨਾਂ ਨੇ ਇੱਕ ਬਹੁਤ ਜੋ ਡਿਵੈਲਪਮੈਂਟ ਕੰਪਨੀ ਹੈ, ਜੋ ਸੰਸਥਾ ਹੈ ਚੰਡੀਗੜ੍ਹ ਦੀ, ਉਹਦੇ ਵਿੱਚ ਵੀ ਉਹ ਡਾਇਰੈਕਟਰ ਨੇ। ਉਹਦੇ ਬਾਰੇ ਵੀ ਅਸੀਂ ਗੱਲ ਕਰਾਂਗੇ। ਤੇ ਨਾਲ ਸਾਡੇ ਜੁੜੇ ਨੇ ਕੇਹਰ ਸ਼ਰੀਫ ਜੀ ਜਰਮਨੀ ਤੋਂ। ਦੋਹਾਂ ਮਹਿਮਾਨਾਂ ਦਾ ਬਹੁਤ ਧੰਨਵਾਦ। ਬਹੁਤ ਪਿਆਰੇ ਭਰੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਸੁੱਚਾ ਸਿੰਘ ਜੀ, ਅਸੀਂ ਗੱਲ ਕਰਾਂਗੇ ਤੁਹਾਡੇ ਤੋਂ ਸ਼ੁਰੂ ਕਰਦੇ ਹਾਂ ਕਿ ਤੁਸੀਂ ਬੜੇ ਲੰਮੇ ਸਮੇਂ ਤੋਂ ਇਹਨਾਂ ਜੋ ਸਰਗਰਮੀਆਂ ਹੋ ਰਹੀਆਂ ਨੇ, ਇਹਨਾਂ ਦੇ ਉੱਤੇ ਬੜੀ ਤਿੱਖੀ ਨਜ਼ਰ ਰੱਖੀ ਹੋਈ ਹੈ। ਤੁਸੀਂ ਥੋੜਾ ਜਿਹਾ ਦੱਸੋ ਕਿ ਇਹ ਜਿਹੜਾ ਮਾਮਲਾ ਹੈ, ਇਹ ਕਿਵੇਂ ਸ਼ੁਰੂ ਹੋਇਆ ਤੇ ਅਸਲ ਮਾਜਰਾ ਹੈ ਕੀ? ਸੁੱਚਾ ਸਿੰਘ ਜੀ। ਸਿੰਦਰਪਾਲ ਜੀ, ਇਹ ਜਿਹੜੀ ਅਡਾਨੀ ਕੰਪਨੀ ਹੈ, ਅਡਾਨੀ ਗਰੁੱਪ ਆਫ ਕੰਪਨੀ ਹੈ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਇਹਨਾਂ ਕੋਲ 8 ਕੰਪਨੀਆਂ ਨੇ। ਇਹਨਾਂ ਕੰਪਨੀਆਂ ਦੇ ਨਾਂ ਹੈਗੇ ਨੇ ਅਡਾਨੀ ਗ੍ਰੀਨ ਐਨਰਜੀ, ਅਡਾਨੀ ਪਾਵਰ, ਅਡਾਨੀ ਟਰਾਂਸਮਿਸ਼ਨ, ਅਡਾਨੀ ਐਂਟਰਪ੍ਰਾਈਜ਼ਸ, ਅਡਾਨੀ ਪੋਰਟਸ, ਅੰਬੂਜਾ ਸੀਮੈਂਟ, ACC ਐਂਡ ਅਡਾਨੀ ਵਿਲਮਾਰ। ਇਹ 8 ਕੰਪਨੀਆਂ ਨੇ ਜਿਹੜੀਆਂ ਨੂੰ ਇਹ ਹੈਡ ਕਰਦੇ ਨੇ। ਤੇ ਇਹ ਕੰਪਨੀ ਦੀ ਨੇਚਰ ਇਸ ਤਰ੍ਹਾਂ ਦੀ ਆ ਕਿ ਇਹ ਫੈਮਿਲੀ ਆਧਾਰਿਤ ਕੰਪਨੀ ਆ, ਜਿਸ 'ਚੋਂ 22 ਇਹਨਾਂ ਦੇ ਟਾਪ ਦੇ ਜਿਹੜੇ ਐਗਜ਼ੈਕਟਿਵ ਮੈਂਬਰ ਨੇ, ਉਹਨਾਂ 'ਚੋਂ 8 ਇਹਨਾਂ ਦੇ ਫੈਮਿਲੀ ਮੈਂਬਰ ਨੇ। ਔਰ ਇਹਨਾਂ ਦੇ ਇੱਕ ਵੱਡੇ ਭਰਾ ਨੇ ਵਿਨੋਦ ਅਡਾਨੀ, ਜਿਹੜੇ ਕਿ ਹਿੰਦੁਸਤਾਨ ਦੇ ਸ਼ਹਿਰੀ ਵੀ ਨਹੀਂ ਹੈਗੇ। ਉਹ ਮਰੀਸ਼ੀਅਸ ਵਿੱਚ ਤੇ UAE 'ਚ, ਸਿੰਗਾਪੁਰ 'ਚ, ਔਰ ਜਿਹੜੀਆਂ ਕੈਰੀਬੀਅਨ ਸੀ ਦੇ ਆਈਲੈਂਡਸ ਨੇ, ਉਹਨਾਂ ਦੇ ਵਿੱਚ ਸ਼ੈੱਲ ਕੰਪਨੀ ਚਲਾਉਂਦੇ ਨੇ। ਔਰ ਜਿਹੜਾ ਇਹ ਮਾਜਰਾ ਸਾਰਾ ਹੈ ਕਿ ਇਸ ਕੰਪਨੀ ਦੇ ਸ਼ੇਅਰ ਪਿਛਲੇ 2 ਸਾਲਾਂ ਦੇ ਵਿੱਚ 85% ਉਹਨਾਂ ਦੀ ਵੈਲਿਊ ਵੱਧ ਗਈ। ਔਰ ਵੈਲਿਊ ਵਧਾਉਣ ਪਿੱਛੇ ਕਾਰਨ ਇਹ ਸੀਗਾ ਕਿ ਇਹ ਜਿਹੜੀਆਂ ਸ਼ੈੱਲ ਕੰਪਨੀਜ਼ ਨੇ, ਇਹਨਾਂ ਦਾ
ਇਸ ਫੈਮਿਲੀ ਨੇ ਪੈਸਾ ਉਹਦੇ 'ਚ ਇਨਵੈਸਟ ਕਰਕੇ ਆਪਣੇ ਸ਼ੇਅਰ ਦੀ ਕੀਮਤ 85% ਵਧਾ ਲਈ। ਇਹ ਜਿਹੜੀਆਂ ਹੂੰ, ਸ਼ੈੱਲ ਕੰਪਨੀਆਂ ਨੇ, ਇਹ ਆਪਰੇਟ ਇਸ ਤਰ੍ਹਾਂ ਕਰਦੀਆਂ ਨੇ ਕਿ ਕਿਤੋਂ ਮਾਲ ਸਸਤਾ ਲਿਆ, ਜਿਵੇਂ ਕੋਲਾ ਆਸਟ੍ਰੇਲੀਆ ਤੋਂ ਲਿਆ, ਤੇ ਉਹਨੂੰ ਉਹਦੇ ਬਿੱਲ ਜਿਹੜੇ ਨੇ ਵਧਾ ਚੜਾ ਕੇ ਮਰੀਸ਼ੀਅਸ ਤੋਂ ਜਾਂ ਜਿਹੜੀਆਂ ਟੈਕਸ ਹੈਵਨਸ ਨੇ ਉਹ ਤੋਂ ਵਧਾ ਚੜ ਕੇ ਇੰਡੀਆ ਨੂੰ ਐਕਸਪੋਰਟ ਕਰਤਾ, ਤੇ ਜਿਹੜਾ ਸਰਪਲਸ ਜਨਰੇਟ ਹੋਇਆ ਉਹ ਇਹਨਾਂ ਕੰਪਨੀਆਂ ਜਿਹੜੀਆਂ ਇਹਨਾਂ ਦੇ ਸ਼ੇਅਰ ਮਾਰਕੀਟ ਦੇ ਵਿੱਚ ਲਾ ਦਿੰਦੇ ਰਹੇ ਨੇ। ਤੇ ਇਹ ਜਿਹੜਾ ਆਰਟੀਫਿਸ਼ੀਅਲੀ ਜਿਹੜਾ ਕੀਮਤ ਵਧਾਈ ਗਈ ਇਹਨਾਂ ਨੇ ਆਪਣੇ ਸ਼ੇਅਰਾਂ ਦੀ, ਜਿਹੜੀ ਜਿਵੇਂ ਮੈਂ ਜ਼ਿਕਰ ਕੀਤਾ ਕਿ 85% ਹਿੰਡਲਬਰਗ ਰਿਪੋਰਟ ਨੇ ਕਿਹਾ ਕਿ ਇਹਨਾਂ ਨੇ ਵਧਾ ਲਈ 2 ਸਾਲਾਂ ਦੇ ਵਿੱਚ। ਤੇ ਇਹਦੇ ਕਾਰਨ ਕਰਕੇ ਇਹਨਾਂ ਨੇ ਫਿਰ ਉਹਨੂੰ ਦਿਖਾ ਕੇ ਜਿਹੜੀਆਂ ਹਿੰਦੁਸਤਾਨ ਦੇ ਸ਼ੇਅਰ ਹੋਲਡਰ ਨੇ ਜਾਂ ਦੁਨੀਆ ਦੇ ਸ਼ੇਅਰ ਹੋਲਡਰ ਨੇ ਜਾਂ ਹਿੰਦੁਸਤਾਨ ਦੇ ਬੈਂਕ ਨੇ ਜਾਂ ਲਾਈਫ ਇੰਸ਼ੋਰੈਂਸ ਕਾਰਪੋਰੇਸ਼ਨ ਹੈ, ਉਹਨਾਂ ਤੋਂ ਫਿਰ ਕਰਜ਼ੇ ਲੈ ਲਏ, ਔਰ ਕਰਜ਼ੇ ਲੈ ਕੇ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਨੇ ਜਾਂ ਸਰਕਾਰੀ ਅਦਾਰੇ ਨੇ ਉਹਨਾਂ ਨੂੰ ਇਹਨਾਂ ਨੇ ਖਰੀਦ ਲਿਆ ਤੇ ਆਪਣਾ ਬਿਜ਼ਨਸ ਵਧਾਇਆ। ਸੋ ਇਹਨਾਂ ਨੇ ਇੱਕ ਫਰਾਡ ਕੀਤਾ ਹੈ। ਪਹਿਲਾ ਫਰਾਡ ਇਹ ਆ ਕਿ ਇਹ ਜਿਹੜਾ ਹਿੰਦੁਸਤਾਨ ਤੋਂ ਮਾਲ ਬਾਹਰ ਵੇਚਦੇ ਨੇ ਜਾਂ ਖਰੀਦਦੇ ਨੇ, ਉਹਦੇ 'ਚ ਬਿਲਿੰਗ ਜਿਹੜੀ ਆ ਵਧਾ ਚੜਾ ਕੇ ਆਪਣੀ ਸ਼ੈੱਲ ਕੰਪਨੀਆਂ ਰਾਹੀਂ ਤੇ ਸੁਪਰ ਮੁਨਾਫਾ ਕਮਾਉਂਦੇ ਨੇ। ਤੇ ਉਹ ਹੂੰ, ਜਿਹੜੀਆਂ ਸ਼ੈੱਲ ਕੰਪਨੀਆਂ ਨੇ ਉਹਨਾਂ ਦਾ ਪੈਸਾ ਮੁੜ ਕੇ ਆਪਣੇ ਸ਼ੇਅਰਾਂ ਵਿੱਚ ਲਾ ਕੇ ਉਹਨਾਂ ਦੀ ਕੀਮਤ ਆਰਟੀਫਿਸ਼ੀਅਲੀ 85% ਇਹਨਾਂ ਨੇ ਵਧਾ ਲਈ। ਤੋ ਇਹ 2 ਫਰਾਡ ਨੇ। ਪਹਿਲਾ ਫਰਾਡ ਤੇ ਇਹ ਆ ਕਿ ਇਹਨਾਂ ਨੇ ਇੰਪੋਰਟ ਐਕਸਪੋਰਟ ਬਿਜ਼ਨਸ ਦੇ ਵਿੱਚ ਹੇਰਾਫੇਰੀ ਕੀਤੀ ਆ। ਦੂਜਾ ਜਿਹੜੀਆਂ ਆਪਣੇ ਹੀ ਸਾਧਨ ਨੇ, ਜਿਹੜੀ ਫੈਮਿਲੀ ਬਿਜ਼ਨਸ ਹੈ, ਉਹਦੇ ਪੈਸੇ ਲਾ ਕੇ ਤੇ ਸ਼ੇਅਰਾਂ ਦੀ ਕੀਮਤ ਆਰਟੀਫਿਸ਼ੀਅਲੀ ਵਧਾ ਲਈ। ਤੀਸਰੀ ਗੱਲ ਹੈ ਕਿ ਉਹ ਵਧਾਈ ਕੀਮਤ ਦੇ ਬੇਸ ਤੇ ਇਹਨਾਂ ਨੇ ਦਿਖਾ ਕੇ ਕਰਜ਼ੇ ਲੈ ਲਏ ਜਾਂ ਆਪਣੇ ਸ਼ੇਅਰ ਵੇਚ ਲਏ ਤੇ ਲੋਕਾਂ ਦਾ ਪੈਸਾ ਇੱਧਰ ਉੱਧਰ ਬਿਜ਼ਨਸ ਵਿੱਚ ਲਾ ਲਿਆ। ਸੋ ਇਹ ਜਿਹੜਾ ਫਰਾਡ ਹੈ, ਇਹਨੂੰ ਹਿੰਡਲਬਰਗ ਜਿਹੜੀ ਖੋਜ ਸੰਸਥਾ ਹੈ ਉਹਨੇ ਆਪਣੀ ਰਿਸਰਚ ਨਾਲ ਜਿਹੜਾ ਉਹ ਜਾਰੀ ਕੀਤਾ ਹੈ। ਇਸ ਖੋਜ ਨੇ ਇਹ ਸਾਹਮਣੇ ਲਿਆਂਦਾ ਕਿ ਇਹ ਕੰਪਨੀਆਂ ਜਿਹੜੀਆਂ ਨੇ ਕਿਵੇਂ ਆਪਰੇਟ ਕਰਦੀਆਂ ਨੇ। ਉਹਨਾਂ ਨੇ 2 ਸਾਲ ਲਾਏ, ਜਿਵੇਂ ਤੁਸੀਂ ਜ਼ਿਕਰ ਕੀਤਾ। ਇਹਨਾਂ ਕੰਪਨੀਆਂ ਦੇ ਐਡਰੈਸ ਦੇਖੇ, ਜਿਹੜੀਆਂ ਸ਼ੈੱਲ ਕੰਪਨੀਆਂ ਨੇ, ਕਈਆਂ ਕੰਪਨੀਆਂ ਦੇ ਤੇ ਫੋਨ ਨੰਬਰ ਹੀ ਨਹੀਂ ਹੈ, ਔਰ ਕਈਆਂ ਦੇ ਹੂੰ, ਵਿੱਚ 2-2 3-3 ਮੁਲਾਜ਼ਮ ਕੰਮ ਕਰਦੇ ਨੇ। ਤੋ ਇੰਨਾ ਪੈਸਾ ਕਿੱਥੋਂ ਆਇਆ? ਫਿਰ ਉਹਨਾਂ ਨੇ ਦੇਖਣ ਦੀ ਕੋਸ਼ਿਸ਼ ਕੀਤੀ। ਫਿਰ ਉਹਨਾਂ ਨੇ ਇਸ ਨਤੀਜੇ ਤੇ ਪਹੁੰਚੇ ਕਿ ਇਹਨਾਂ ਨੇ ਕਾਫੀ ਵੱਡਾ ਫਰਾਡ ਜਿਹੜਾ ਹੈ ਉਹ ਹਿੰਦੁਸਤਾਨ ਦੀ ਸਰਕਾਰ ਨਾਲ ਕੀਤਾ, ਔਰ ਕਾਫੀ ਵੱਡਾ ਫਰਾਡ ਜਿਹੜਾ ਸ਼ੇਅਰ ਹੋਲਡਰ ਨਾਲ ਕੀਤਾ, ਕਾਫੀ ਵੱਡਾ ਫਰਾਡ ਜਿਹੜਾ ਉਹਨਾਂ ਨੇ ਬੈਂਕਾਂ ਨਾਲ, ਲਾਈਫ ਇੰਸ਼ੋਰੈਂਸ ਕੰਪਨੀ ਨਾਲ ਕੀਤਾ। ਤੇ ਇਹ ਜਿਹੜੀ ਇੱਕ ਖਤਰਨਾਕ ਗੱਲ ਹੋਈ ਆ ਕਿ ਜਦੋਂ ਇਹਨਾਂ ਦੇ ਸ਼ੇਅਰਾਂ ਦੇ ਭਾਅ ਇੱਕਦਮ ਚੜ੍ਹ ਰਹੇ ਸੀਗੇ ਪਿਛਲੇ 2 ਸਾਲਾਂ 'ਚ, ਜਿਹਦੇ 'ਚ ਇਹਨਾਂ ਦੀ ਵੈਲਥ ਬਹੁਤ ਵਧੀ ਹੈ, ਤਾਂ ਹੂੰ, ਜਿਹੜੀ ਸੇਬੀ ਹੈ, ਸਟਾਕ ਐਕਸਚੇਂਜ ਬੋਰਡ ਆਫ ਇੰਡੀਆ, ਉਹ ਸੁੱਤੇ ਹੂੰ, ਰਹੇ। ਪੁਰਾਣੇ ਜਿਹੜੇ ਐਨ ਦਮੋਦਰਨ ਨੇ, ਜਿਨ੍ਹਾਂ ਨੇ ਇਸ ਸੇਬੀ ਦੀ ਨੂੰ ਚੇਅਰ ਕੀਤਾ ਕਈ ਸਾਲ, ਉਹਨਾਂ ਦਾ ਕਹਿਣਾ ਹੂੰ, ਕਿ ਜਦੋਂ ਸ਼ੇਅਰਾਂ ਦੀ ਕੀਮਤ ਵੱਧ ਰਹੀ ਸੀ ਤਾਂ ਸੇਬੀ ਨੂੰ ਹਰਕਤ ਵਿੱਚ ਆਉਣਾ ਚਾਹੀਦਾ ਸੀ ਤੇ ਪਤਾ ਕਰਨਾ ਜੀ, ਚਾਹੀਦਾ ਸੀ ਇਹ ਕਿਵੇਂ ਇਹ ਸਾਰਾ ਕੁਝ ਮਾਜਰਾ ਹੋ ਰਿਹਾ। ਉਹ ਵੀ ਲੈਪਸ ਜੀ, ਹੈ। ਤੇ ਇਹ ਜਿਹੜਾ ਕੁਝ ਗੱਲਾਂ ਇਹੋ ਜਿਹੀਆਂ ਆ ਰਹੀਆਂ ਨੇ ਕਿ ਇਹ ਕੰਪਨੀ ਦੇ ਨਾਟ ਓਨਲੀ ਕਿ ਸਰਕਾਰੀ ਦਰਬਾਰੇ ਪੁਸ਼ ਪ੍ਰਤੀਤ ਹੈ ਤੇ ਲੋਕਾਂ ਨੂੰ ਸਰਕਾਰੀ ਪੈਟਰੋਨੇਜ ਨਾਲ ਇਹਨਾਂ ਹੇਰਾਫੇਰੀ ਕੀਤੀ ਆ, ਜਿਹੜੇ ਰੈਗੂਲੇਟਰ ਨੇ ਉਹਨਾਂ ਦੀ ਵੀ ਕਿਤੇ ਕਾਫੀ ਕੁਤਾਹੀ ਨਜ਼ਰ ਆਉਂਦੀ ਆ। ਤੇ ਇਸ ਕਰਕੇ ਇਹਦੇ ਸ਼ੇਅਰ ਗਿਰ ਗਏ ਨੇ। ਸ਼ੇਅਰ ਗਿਰਨ ਤੋਂ ਬਾਅਦ ਇੰਡੀਅਨ ਪਾਰਲੀਮੈਂਟ ਦੇ ਵਿੱਚ ਰੌਲਾ ਪੈ ਰਿਹਾ। ਹੁਣ ਕੁਝ ਸ਼ਹਿਰਾਂ ਦੇ ਵਿੱਚ ਡੈਮੋਨਸਟ੍ਰੇਸ਼ਨ ਵੀ ਇਹਦੇ ਖਿਲਾਫ ਹੋ ਰਹੇ ਨੇ ਕਿ ਕਿਵੇਂ ਇਹਨਾਂ ਨੇ ਲੋਕਾਂ ਨੂੰ ਲੁੱਟਿਆ ਹੈ, ਔਰ ਇਹ ਲੁੱਟਣ ਦੇ ਨਾਲ ਜਿਹੜਾ ਕਿਵੇਂ ਨੁਕਸਾਨ ਲੋਕਾਂ ਦੀ ਜਿਹੜੀ ਸੰਪਤੀ ਹੈ ਉਹਦਾ ਹੋਇਆ, ਸਰਕਾਰੀ ਸੰਪਤੀ ਦਾ ਨੁਕਸਾਨ ਹੋਇਆ, ਔਰ ਨੈਸ਼ਨਲ ਸੰਪਤੀ ਜਿਹੜੀ ਆ ਟੈਕਸ ਤੋਂ ਕਿਵੇਂ ਇਹਨਾਂ ਨੇ ਚੋਰੀਆਂ ਕੀਤੀਆਂ ਨੇ। ਇਹ ਸਾਰੇ ਘੁਟਾਲੇ ਦੀ ਇੱਕ ਜਾਂਚ ਹੋਣੀ ਚਾਹੀਦੀ ਹੈ ਤੇ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕਦਾ ਕਿ ਕਿੰਨਾ ਕਿ ਇਹਨਾਂ ਨੇ ਫਰਾਡ ਲੋਕਾਂ ਨਾਲ ਕੀਤਾ ਹੈ। ਇਹ ਤਾਂ ਹੋ ਗਿਆ ਜੋ ਇਹ ਰਿਪੋਰਟ ਦਾ ਸਾਰਾ ਇਹਦੇ ਵਿੱਚ ਕੀ ਹੈਗਾ ਆ। ਥੋੜ੍ਹਾ ਜਿਹਾ ਦੱਸੋ ਕਿ ਜਿਹੜੀ ਹਿੰਡਨਬਰਗ ਕੰਪਨੀ ਹੈਗੀ ਆ ਜਾਂ ਅਮਰੀਕਾ ਦੀ ਜਿਹੜੀ ਸੰਸਥਾ ਹੈਗੀ ਆ, ਇਹਦੇ ਉੱਤੇ ਲੋਕ ਕਿਉਂ ਵਿਸ਼ਵਾਸ ਕਰਨਗੇ? ਕੀ ਉਹਨਾਂ ਨੂੰ ਜੋ ਭਾਰਤ ਉਹਨਾਂ ਨੂੰ ਕਹਿ ਰਿਹਾ ਹੈਗਾ, ਜਾਂ ਤੁਸੀਂ ਕਿਹਾ ਕਿ ਸੇਬੀ ਨੇ, ਜਿਹੜਾ ਐਕਸਚੇਂਜ ਬੋਰਡ ਹੈਗਾ, ਉਹਨਾਂ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਹੈਗਾ। ਕੀ ਤੁਹਾਨੂੰ ਲੱਗਦਾ ਹੈ ਕਿ ਹਿੰਡਨਬਰਗ ਦੀ ਜਿਹੜੀ ਖੋਜ ਹੈ ਉਹਦੇ ਉੱਤੇ ਕਿਉਂ ਲੋਕ ਯਕੀਨ ਕਰ ਰਹੇ ਨੇ? ਇਹਦਾ ਥੋੜ੍ਹਾ ਇਸ ਕੰਪਨੀ ਬਾਰੇ ਦੱਸੋ ਥੋੜ੍ਹਾ ਜਿਹਾ। ਜਿਹੜੀ ਹਿੰਡਲਬਰਗ ਕੰਪਨੀ ਹੈ, ਇਹ ਇੱਕ ਤਾਂ ਸ਼ੇਅਰ ਟ੍ਰੇਡਿੰਗ ਵਿੱਚ ਅਮਰੀਕਾ ਦੇ ਵਿੱਚ ਪਾਰਟਿਸਿਪੇਟ ਕਰਦੀ ਹੈ ਤੇ ਇਹਨਾਂ ਦਾ ਚੰਗਾ ਬਿਜ਼ਨਸ ਹੈ। ਦੂਸਰਾ, ਇਹ ਕੰਪਨੀ ਜਿਹੜੀ ਆ ਇਹ ਖੋਜ ਕਰਕੇ ਰਿਪੋਰਟਾਂ ਕੱਢਦੀ ਰਹਿੰਦੀ ਆ। ਇਹ ਹਿੰਦੁਸਤਾਨ ਦੀ ਕੰਪਨੀ ਪਹਿਲਾਂ ਇਹਨਾਂ ਨੇ ਇਹਦੇ ਬਾਰੇ ਰਿਪੋਰਟ ਕੱਢੀ ਆ, ਨਾਲ ਹੀ ਇਹਨਾਂ ਨੇ ਕਈ ਅਮਰੀਕਨ ਕੰਪਨੀਆਂ ਬਾਰੇ ਵੀ ਐਸੀਆਂ ਰਿਪੋਰਟਾਂ ਕੱਢੀਆਂ ਨੇ ਤੇ ਉਹ ਰਿਪੋਰਟਾਂ ਬਾਅਦ ਵਿੱਚ ਸਹੀ ਸਾਬਤ ਹੋਈਆਂ ਨੇ।
ਔਰ ਉਹਨਾਂ ਰਿਪੋਰਟਾਂ ਦੇ ਕਾਰਨ ਉਹਨਾਂ ਕੰਪਨੀਆਂ ਦੇ ਸ਼ੇਅਰ ਡੁੱਬ ਗਏ ਤੇ ਕੰਪਨੀਆਂ ਵੀ ਡੁੱਬ ਗਈਆਂ। ਸੋ ਇਸ ਜਿਹੜੀ ਹਿੰਡਲਬਰਗ ਰਿਸਰਚ ਗਰੁੱਪ ਹੈ, ਇਹਦੀ ਕ੍ਰੈਡੀਬਿਲਿਟੀ ਇੰਟਰਨੈਸ਼ਨਲ ਲੈਵਲ ਤੇ ਬਣੀ ਹੋਈ ਹੈ। ਔਰ ਤੁਸੀਂ ਦੇਖੋ ਕਿ ਇਹਦੀ ਕ੍ਰੈਡੀਬਿਲਿਟੀ ਜਿਹੜੀ ਹੈ ਉਹ ਇੰਟਰਨੈਸ਼ਨਲ ਲੈਵਲ ਤੇ ਬਣੀ ਹੋਣ ਕਰਕੇ ਜਦੋਂ ਇਹਦੀ ਰਿਪੋਰਟ ਸਾਹਮਣੇ ਆਉਂਦੀ ਆ ਤੇ ਜਿਹੜੇ ਸ਼ੇਅਰ ਮਾਰਕੀਟ 'ਚ ਡੀਲ ਕਰਦੇ ਨੇ, ਅਦਾਨੀ ਦੇ ਜਿਨ੍ਹਾਂ ਲੋਕਾਂ ਨੇ ਸ਼ੇਅਰ ਖਰੀਦੇ ਨੇ, ਉਹਨਾਂ ਨੇ ਇਸ ਰਿਪੋਰਟ ਨੂੰ ਐਕਸੈਪਟ ਕਰ ਲਿਆ, ਭਾਵੇਂ ਗਵਰਨਮੈਂਟ ਡਿਨਾਈ ਕਰੀ ਜਾਂਦੀ ਆ। ਤੇ ਗਵਰਨਮੈਂਟ ਦਾ ਸੈਕਟਰ ਵੀ ਜਿਹੜਾ ਹੈਗਾ, ਜਿਵੇਂ ਸਟੇਟ ਬੈਂਕ ਆਫ ਇੰਡੀਆ ਜਾਂ ਲਾਈਫ ਇੰਸ਼ੋਰੈਂਸ ਕੰਪਨੀਆਂ, ਇਹਨਾਂ ਨੇ ਫਰਦਰ ਜਿਹੜੇ ਸ਼ੇਅਰ ਇਹਨਾਂ ਨੇ 20,000 ਵੇਚਣੇ ਸੀਗੇ ਉਹ ਖਰੀਦੇ ਨਹੀਂ। ਉਹਨਾਂ ਨੇ ਇਸ ਗੱਲ ਤੋਂ ਸੰਕੋਚ ਕੀਤਾ ਹੈਗਾ ਤਾਂ ਕਿ ਪੈਸੇ ਲੋਕਾਂ ਦੇ ਹੋਰ ਡੁੱਬ ਨਾ ਜਾਣ, ਉਹਨਾਂ ਕੰਪਨੀਆਂ ਦੇ ਪੈਸੇ ਨਾ ਡੁੱਬਣ। ਤੇ ਸ਼ੇਅਰ ਹੋਲਡਰ ਜਿਹੜੇ ਨੇ ਉਹਨਾਂ ਨੇ ਰਿਐਕਟ ਕੀਤਾ ਇਸ ਗੱਲ ਤੇ ਵੀ ਇਹ ਕੰਪਨੀ ਜਿਹੜੀ ਆ ਫਰਾਡ ਕਰ ਰਹੀ ਆ ਤੇ ਇਹ ਇਸ ਕਰਕੇ ਸਾਡੇ ਪੈਸੇ ਡੁੱਬਣ ਦਾ ਖਤਰਾ ਹੈ। ਇੱਥੋਂ ਤੱਕ ਕਿ ਜਿਹੜਾ ਅਮਰੀਕਨ ਇੰਡੈਕਸ ਹੈ ਡੋ ਜੋਨਸ ਹੈ, ਉਹਨਾਂ ਨੇ ਇਸ ਕੰਪਨੀ ਨੂੰ ਆਪਣੇ ਉਹਦੇ ਤੋਂ ਹਟਾ ਦਿੱਤਾ ਤੇ ਕਹਿ ਦਿੱਤਾ ਇਹ ਖਤਰੇ ਵਾਲੀ ਕੰਪਨੀ ਹੈ। ਸੋ ਇਸ ਕਰਕੇ ਜਿਹੜਾ ਇੰਟਰਨੈਸ਼ਨਲ ਸਰਮਾਇਆ ਹੈ, ਕੈਪੀਟਲ ਹੈ, ਸ਼ੇਅਰ ਹੋਲਡਰ ਨੇ, ਉਹਨਾਂ ਨੇ ਇਸ ਰਿਪੋਰਟ ਦੇ ਵਿੱਚ ਆਪਣਾ ਵਿਸ਼ਵਾਸ ਜਤਾਇਆ। ਤੇ ਨਾਟ ਓਨਲੀ ਉਹਨਾਂ ਨੇ ਵਿਸ਼ਵਾਸ ਜਤਾਇਆ, ਜਿਹੜੀਆਂ ਹਿੰਦੁਸਤਾਨ ਦੀਆਂ ਸਰਕਾਰੀ ਕੰਪਨੀਆਂ ਨੇ ਜਿਵੇਂ ਲਾਈਫ ਇੰਸ਼ੋਰੈਂਸ ਕਾਰਪੋਰੇਸ਼ਨ ਆਫ ਇੰਡੀਆ, ਸਟੇਟ ਬੈਂਕ ਆਫ ਇੰਡੀਆ ਹੈ, ਉਹਨਾਂ ਨੇ ਵੀ ਆਪਣਾ ਜਿਹੜਾ ਵਿਸ਼ਵਾਸ ਹੈ ਇਸ ਰਿਪੋਰਟ ਦੇ ਵਿੱਚ ਦਿਖਾਇਆ ਤਾਂ ਕਿ ਹੋਰ ਫਰਦਰ ਨੁਕਸਾਨ ਤੋਂ ਬਚਿਆ ਜਾ ਸਕੇ। ਤੇ ਇਹ ਜਿਹੜਾ ਘਰਾਣਾ ਹੈ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਬਹੁਤ ਜ਼ਿਆਦਾ ਜਿਹੜਾ ਹੈ ਰੂਲਿੰਗ ਪਾਰਟੀ ਦੇ ਨਜ਼ਦੀਕ ਹੈ ਔਰ ਇਸ ਕਰਕੇ ਇਸ ਉੱਪਰ ਰੌਲਾ ਗੋਲਾ ਕਾਫੀ ਜ਼ਿਆਦਾ ਪਿਆ ਹੈ। ਤੇ ਕਿਉਂਕਿ ਬਹੁਤ ਵੱਡੀ ਕੰਪਨੀ ਹੈ, ਇਹਦੇ 'ਚ ਕਾਫੀ ਲੋਕ ਕੰਮ ਕਰਦੇ ਨੇ ਔਰ ਕਾਫੀ ਜਿਹੜੇ ਪ੍ਰੋਜੈਕਟ ਨੇ ਹਿੰਦੁਸਤਾਨ ਦੇ ਵੱਖ-ਵੱਖ ਸਟੇਟਾਂ ਦੇ ਵਿੱਚ ਚੱਲ ਰਹੇ ਨੇ। ਪੰਜਾਬ ਦੇ ਵਿੱਚ ਵੀ ਗ੍ਰੀਨ ਐਨਰਜੀ ਦਾ ਇਹਦਾ ਕਾਫੀ ਵੱਡਾ ਪ੍ਰੋਜੈਕਟ ਚੱਲ ਰਿਹਾ, ਜਾਂ ਇਹਨਾਂ ਨੇ ਸੀਲੋਜ਼ ਬਣਾਏ ਨੇ 2-3 ਜਗ੍ਹਾ ਦੇ ਵਿੱਚ। ਉਹ ਸਾਰੇ ਇਹ ਹੋਣ ਕਰਕੇ ਦੇਖਣ 'ਚ ਆਇਆ ਕਿ ਬਹੁਤ ਸਾਰੀਆਂ ਜਿਹੜੀਆਂ ਸਟੇਟਾਂ ਨੇ ਜਾਂ ਸਟੇਟ ਲੀਡਰ ਨੇ ਉਹ ਵੀ ਬੋਲ ਘੱਟ ਰਹੇ ਨੇ, ਥੋੜ੍ਹਾ ਬੋਲ ਰਹੇ ਨੇ। ਤਾਂ ਇਸ ਕੰਪਨੀ ਦਾ ਫੈਲਾਅ ਬਹੁਤ ਹੈ। ਦੂਸਰੀ ਗੱਲ ਮੈਂ ਜੋ ਆਪਣੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹ ਕੰਪਨੀ ਜਿਹੜੀ ਹੈ ਇਹ ਸਿਰਫ ਸ਼ੇਅਰ ਮਾਰਕੀਟ ਤੇ ਬਿਜਨ ਡੀਲ ਕੰਪਨੀ ਪੋਲਿਟਿਕਸ ਵਿੱਚ ਇੰਟਰਸਟ ਰੱਖਦੀ ਆ। ਜਿਹੜੇ ਲੋਕ ਜਿਹੜੀ ਸਰਕਾਰ ਦੀ ਆਲੋਚਨਾ ਕਰਦੇ ਨੇ ਜਾਂ ਕ੍ਰਿਟੀਕਲ ਰਿਪੋਰਟਿੰਗ ਕਰਦੇ ਆ, ਜਿਵੇਂ NDTV ਸੀਗਾ, ਉਹਨੂੰ ਇਹਨਾਂ ਨੇ ਖਰੀਦ ਲਿਆ। ਤੇ ਇਸ ਤੋਂ ਪਹਿਲਾਂ ਇੱਕ ਪ੍ਰਜਾਏ ਗੁਹਾ ਠਾਕਰਤਾ ਨਾਂ ਦੇ ਜਰਨਲਿਸਟ ਸੀਗੇ, ਜਿਹੜੇ ਇਕਨੋਮਿਕ ਐਂਡ ਪੋਲੀਟੀਕਲ ਵੀਕਲੀ ਦੇ ਐਡੀਟਰ ਸੀਗੇ 2019 ਦੇ ਵਿੱਚ। ਉਹਨਾਂ ਨੇ ਆਪਣੇ ਦੋ ਸਹਿਯੋਗੀਆਂ ਨਾਲ ਰਲ ਕੇ ਕੋਈ ਆਰਟੀਕਲ ਲਿਖੇ ਤੇ ਉਹਨਾਂ ਦੇ ਉੱਤੇ ਇਹਨਾਂ ਨੇ ਬਹੁਤ ਹੱਦ ਤੱਕ ਦਾ ਦਾਅਵਾ ਕਰਕੇ ਉਹਨਾਂ ਦਾ ਮੂੰਹ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਅਲਟੀਮੇਟਲੀ ਠਾਕੁਰਤਾ ਜਿਹੜਾ ਉਹਨੂੰ ਆਪਣੇ ਅਹੁਦੇ ਤੋਂ ਜਿਹੜਾ ਅਸਤੀਫਾ ਦੇਣਾ ਪਿਆ। ਸੋ ਇਹ ਕੰਪਨੀ ਜਿਹੜੀ ਆ ਸਰਕਾਰ ਦੇ ਬਚਾਅ ਵਿੱਚ ਵੀ ਲੱਗੀ ਰਹੀ ਹੈ ਔਰ ਇਹਦੀ ਜਿਹੜਾ ਜੁੜਾਓ ਹੈ ਉਹ ਐਂਟੀ ਮੀਡੀਆ ਹੈ, ਕਿ ਕਾਰਪੋਰੇਟ ਮੀਡੀਆ ਜਿਹੜਾ ਸਰਕਾਰੀ ਹੈ ਉਹਦੇ ਨਾਲ ਇਹ ਜੁੜੀ ਹੋਈ ਕੰਪਨੀ ਹੈ ਔਰ ਜਿਹੜੀ ਰੂਲਿੰਗ ਪਾਰਟੀ ਹੈ ਉਹਦੇ ਨਾਲ ਜੁੜੀ ਹੋਈ ਕੰਪਨੀ ਹੈ। ਤੇ ਵਿਰੋਧੀਆਂ ਦੇ ਖਿਲਾਫ ਤੇ ਡਿਸੈਂਟਿੰਗ ਵਾਇਸਸ ਜਿਹੜੇ ਜਿਵੇਂ ਇੰਡੀਪੈਂਡੈਂਟ ਜਰਨਲਿਸਟ ਨੇ ਉਹਨਾਂ ਦੇ ਖਿਲਾਫ ਜਿਹੜੇ ਆ ਇਹ ਐਕਟੀਵਿਟੀ ਕਰਨ ਤੋਂ, ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕਰਦੀ। ਤੇ ਇਹ ਇਸ ਕਰਕੇ ਮੈਂ ਸਮਝਦਾ ਕਿ ਨਾਟ ਓਨਲੀ ਸ਼ੇਅਰ ਹੋਲਡਰ ਨੂੰ ਕੰਸਰਨ ਹੋਣਾ ਚਾਹੀਦਾ, ਜਿਹੜੇ ਵੀ ਲੋਕ ਡੈਮੋਕ੍ਰੇਸੀ ਵਿਸ਼ਵਾਸ ਕਰਦੇ ਨੇ, ਜਿਹੜੇ ਵੀ ਲੋਕ ਮੀਡੀਆ ਦੀ ਇੰਡੀਪੈਂਡੈਂਸ ਵਿਸ਼ਵਾਸ ਕਰਦੇ ਨੇ, ਉਹਨਾਂ ਨੂੰ ਜ਼ਰੂਰ ਇਸ ਕੰਪਨੀ ਬਾਰੇ ਕ੍ਰਿਟੀਕਲੀ ਸੋਚਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ ਜੀ। ਨਾਲ ਤੁਸੀਂ ਦੱਸਿਆ ਹੈ ਕਿ ਜੋ ਡਾਓ ਜੋਨਸ ਹੈਗੀ ਆ, ਜਿਹੜੀ ਉੱਥੋਂ ਦੀ ਐਕਸਚੇਂਜ ਹੈਗੀ ਹੈ ਨਿਊਯਾਰਕ ਦੀ ਤੇ ਲੰਡਨ ਦੀ, ਜੇ ਆਪਾਂ ਕਹਿ ਲਈਏ ਜਿਹੜੀ ਲੰਡਨ ਐਕਸਚੇਂਜ ਹੈਗੀ ਆ, ਜਾਂ ਕਿਸੇ ਵੀ ਐਕਸਚੇਂਜ ਦੇ ਵਿੱਚੋਂ ਕਿਸੇ ਕੰਪਨੀ ਨੂੰ ਮਨਫੀ ਕਰ ਦੇਣਾ ਉਹਦੇ ਵਾਸਤੇ ਬੜੇ ਘਟੀਆ ਤੇ ਸ਼ਰਮ ਵਾਲੀ ਗੱਲ ਹੋ ਸਕਦੀ ਹੈ। ਤੇ ਨਾਲ ਦੀ ਨਾਲ ਤੁਹਾਡੇ ਵੱਲ ਅਸੀਂ ਦੁਬਾਰਾ ਆਵਾਂਗੇ ਸੁੱਚਾ ਸਿੰਘ ਜੀ ਕਿ ਲਾਈਫ ਇੰਸ਼ੋਰੈਂਸ ਦਾ ਜਿਹੜਾ ਭਾਰਤੀ ਬੀਮਾ ਨਿਗਮ ਹੈ ਉਹਦਾ ਪੈਸਾ ਇਹਦੇ ਵਿੱਚ ਕਿੱਦਾਂ ਲੱਗਿਆ, ਲੋਕਾਂ ਦਾ ਜਿਹੜਾ ਪੈਸਾ ਹੁੰਦਾ ਹੈ। ਮੈਂ ਕੇਰ ਜੀ ਤੁਹਾਡੇ ਵੱਲ ਆਵਾਂਗਾ। ਸਭ ਤੋਂ ਪਹਿਲਾਂ ਤੁਸੀਂ ਇਹਦੇ ਵਿੱਚ ਕੀ ਸ਼ਾਮਲ ਕਰਨਾ ਚਾਹੁੰਦੇ ਆ, ਕੇਰ ਸ਼ਰੀਫ ਜੀ? ਪਹਿਲੀ ਗੱਲ ਮੈਂ ਇਹ ਕਹਿਣੀ ਚਾਹਨਾ ਜੀ, ਅਸੀਂ ਬਾਬੇ ਨਾਨਕ ਦੇ ਵਾਰਸ ਹੈ। ਉਹਨੇ ਪਹਿਲਾਂ ਹੀ ਕਿਹਾ ਹੈ ਕਿ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚ ਬਾਹਰ ਆ ਗਿਆ। ਤੇ ਜਿਹੜਾ ਐਂਡਰਸਨ ਆ ਉਹਨੇ ਉਹ ਕਹਿੰਦੇ ਪਹਿਲਾਂ ਆਪਣੇ ਗੱਡੀ ਚਲਾਉਣ ਦਾ ਕੰਮ ਕਰਦਾ ਸੀਗਾ, ਬਿਮਾਰਾਂ ਨੂੰ ਢੋਣ ਦਾ। ਹੁਣ ਵੀ ਉਹਨੇ ਇਦਾਂ ਦਾ ਕੰਮ ਕੀਤਾ ਹੈ ਕਿ ਆਪਣੀ ਐਂਬੂਲੈਂਸ ਚ ਪਾ ਕੇ ਸਾਰੇ ਦੁਨੀਆ ਚ ਘੁਮਾਤਾ ਇੱਕ ਬਿਮਾਰ ਨੂੰ। ਗੱਲ ਇਹ ਹੈ ਵੀ ਸ਼ੇਅਰਾਂ ਦਾ ਮਾਮਲਾ ਤਾਂ ਵੱਖਰਾ ਰਹਿ ਗਿਆ, ਇਹਦੀ ਹਵਾ ਵੇਚੀ। ਉਹ ਰੌਲਾ ਬਹੁਤਾ ਹਵਾ ਦਾ ਹੈ, ਜਿਹੜੀ ਕੋਈ ਹੈ ਹੀ ਨਹੀਂ ਸਾਰਥਿਕਤਾ, ਜਿਹੜੀ ਕੋਈ ਅਸਲੀਅਤ ਚੀਜ਼ ਹੈ ਹੀ ਨਹੀਂ। ਜਿਵੇਂ ਹੁਣੇ ਗਿੱਲ ਸਾਹਿਬ ਨੇ ਗੱਲ ਕੀਤੀ ਹੈ ਵੀ ਇਹ ਜਿਹੜੀਆਂ ਸ਼ੈੱਲ ਕੰਪਨੀਆਂ, ਇਹ ਸ਼ੈੱਲਾਂ ਕੀ ਹੈ? ਜਦੋਂ ਪਹਿਲੀ ਆਪਣੇ ਪ੍ਰਧਾਨ ਮੰਤਰੀ ਜਦੋਂ ਬਣੇ ਆ ਮੋਦੀ ਹੋਰੀ ਇੰਡੀਆ ਦੇ, ਉਹ ਤੋਂ ਬਾਅਦ ਜਿਹੜੀ ਬਹੁਤ ਬੜੀ ਇਨਵੈਸਟਮੈਂਟ ਆਉਣ ਲੱਗੀ ਸੀਗੀ ਉਹ ਮੋਰੀਸ਼ੀਅਸ ਤੋਂ ਆਈ ਸੀਗੀ।
ਜਿਹੜਾ ਸਭ ਤੋਂ ਗਰੀਬ ਮੁਲਕ ਹੈ, ਉਦੋਂ ਮੈਂ ਕਾਫੀ ਸਾਰੇ ਲੋਕਾਂ ਨੂੰ ਉਸ ਵੇਲੇ ਪੁੱਛਦਾ ਰਿਹਾ ਵੀ ਯਾਰ ਇਹ ਜਿਹੜਾ ਮੁਲਕ ਹੈ ਇਹ ਤਾਂ ਬਹੁਤ ਗਰੀਬ ਹੈ, ਮਤਲਬ ਸਭ ਤੋਂ ਵੱਧ ਇਨਵੈਸਟਮੈਂਟ ਇੰਡੀਆ ਨੂੰ ਇੱਥੋਂ ਆ ਰਹੀ ਹੈ, ਕੁਛ ਸਮਝਾਓ ਥੋੜਾ ਜਿਹਾ। ਬਹੁਤਿਆਂ ਨੂੰ ਸਮਝ ਨਹੀਂ ਸੀ ਲੱਗੀ। ਹੁਣ ਪਤਾ ਲੱਗਾ ਵੀ ਜਿਹੜਾ ਕਾਲਾ ਧਨ ਆ ਘੋੜ ਮੋੜ ਕੇ ਚਿੱਟਾ ਹੋ ਕੇ ਫੇਰ ਆਂਦਾ। ਉਹ ਇਹ ਕਿਵੇਂ ਆਂਦਾ? ਇਹ ਸ਼ੈੱਲ ਕੰਪਨੀਆਂ ਇਸੇ ਕਾਲੇ ਨੂੰ ਚਿੱਟਾ ਕਰਨ ਦੀ ਜਿਹੜੀ ਵਾਸ਼ਿੰਗ ਮਸ਼ੀਨ ਹੈ, ਤੇ ਉਹਨਾਂ ਦੀ ਜਿਵੇਂ ਹੁਣੇ ਗਿੱਲ ਸਾਹਿਬ ਨੇ ਦੱਸਿਆ ਵੀ ਹੈ, ਉਹਨਾਂ ਦਾ ਨਾ ਕੋਈ ਐਡਰੈਸ ਹੈ, ਨਾ ਕੋਈ ਦਫ਼ਤਰ ਹੈ, ਚੱਲਦੀਆਂ ਕਿਵੇਂ ਆ। ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਸਾਨੂੰ ਇਹ ਸੋਚਣ ਲਈ ਕਿ ਅੱਜ ਸ਼ੇਅਰ ਨਹੀਂ ਡਿੱਗ ਰਹੇ, ਸਾਡੇ ਮੁਲਕ ਦਾ ਮਾਣ ਸਤਿਕਾਰ ਸਭ ਡਿੱਗ ਪਿਆ ਹੈ। ਸਾਡਾ ਮੁਲਕ ਇਹ ਸ਼ੇਅਰਾਂ ਦੇ ਗੇੜ 'ਚ ਨਹੀਂ ਫਸਿਆ, ਵਿਕ ਰਿਹਾ ਹੈ ਜਾਂ ਬਹੁਤ ਸਾਰਾ ਵਿਕ ਗਿਆ ਹੈ। ਜਦੋਂ ਅਸੀਂ ਦੇਖਾਂਗੇ ਕਿ ਇਹ ਅਡਾਨੀ ਸਾਹਿਬ ਤੇ ਇਦਾਂ ਦੇ ਜਿਹੜਾ ਕਾਰਪੋਰੇਟ ਸੈਕਟਰ ਹੈ, ਉਹਨੇ ਪਬਲਿਕ ਸੈਕਟਰ ਨੂੰ ਕਿਵੇਂ ਢਾਹ ਲਾਈ ਹੈ। ਲੋਕਾਂ ਦਾ ਜਿਹੜਾ ਆਪਣਾ ਪੈਸਾ ਹੈ ਉਹ ਵੀ ਆਪਣੀਆਂ ਕੰਪਨੀਆਂ 'ਚ ਪਾ ਕੇ ਉਹਨਾਂ ਨੂੰ ਇਸ ਵੇਲੇ ਤਬਾਹ ਕਰਨ ਦੇ ਕੰਢੇ। ਇਹਦੇ 'ਚ ਜਿਹੜੇ ਬੜੇ ਅਦਾਰਿਆਂ 'ਚ ਬੈਠੇ ਲੋਕ ਆ, ਜਿਵੇਂ ਇਹਨਾਂ ਨੂੰ ਕੁਝ ਸਾਲ ਪਹਿਲਾਂ ਸਟੇਟ ਬੈਂਕ ਆਫ ਇੰਡੀਆ ਨੇ $1 ਬਿਲੀਅਨ ਦਾ ਕਰਜ਼ਾ ਦਿੱਤਾ ਸੀਗਾ। ਉਸ ਵੇਲੇ ਉਹਦੀ ਕੀਮਤ ਬਣਦੀ ਸੀਗੀ 62,000 ਕਰੋੜ ਰੁਪਈਆ। ਜਿਹੜੀ ਬੀਬੀ ਉਸ ਵੇਲੇ SBI ਨੂੰ ਲੀਡ ਕਰਦੀ ਸੀਗੀ, ਉਹ ਬਾਅਦ 'ਚ ਕਾਰਪੋਰੇਟ ਘਰਾਣੇ 'ਚ ਬਹੁਤ ਬੜੇ ਅਹੁਦੇ ਤੇ ਟਿਕ ਗਈ ਸੀਗੀ। ਇਹ ਕਰਦੇ ਇਹੀ ਹੈ, ਬੰਦੇ ਨੂੰ ਖਰੀਦੋ ਤੇ ਉਹਨੂੰ ਵਰਤੋ, ਆਪਣੀਆਂ ਸੰਭਾਵਨਾਵਾਂ, ਆਪਣੀਆਂ ਜਿਹੜੀਆਂ ਇਹ ਲੈ ਕੇ ਆਉਂਦੇ ਇਸ਼ਾਵਾਂ, ਗੈਰ ਜ਼ਰੂਰੀ ਤੇ ਗੈਰ ਹਕੀਕੀ ਇਸ਼ਾਵਾਂ ਨੂੰ ਪੂਰੀਆਂ ਕਰਨ ਲਈ, ਉਹਦੇ ਲਈ ਹੀ ਸੱਤਾ ਵਿਕ ਰਹੀ ਹੈ, ਉਹਦੇ ਲਈ ਸੱਤਾ ਯੂਜ਼ ਕੀਤੀ ਜਾ ਰਹੀ ਹੈ। ਇਸ ਸੱਤਾ ਨੂੰ ਵਰਤੋਂ 'ਚ ਲਿਆ ਕੇ, ਕਿਉਂਕਿ ਸਾਰਾ ਜਿਹੜਾ ਹੇਰਾਫੇਰੀ ਹੋਣੀ ਹੈ ਉਹ ਤਾਂ ਇਹਨਾਂ ਰਾਹੀਂ ਹੀ ਹੋਣੀ, ਇਹਨਾਂ ਸੰਸਥਾਵਾਂ ਰਾਹੀਂ ਹੋਣੀ ਹੈ, ਸਿਆਸੀ ਲੀਡਰਾਂ ਰਾਹੀਂ ਹੋਣੀ ਹੈ। ਜਿਵੇਂ ਅੱਜ ਪਾਰਲੀਮੈਂਟ 'ਚ ਰੌਲਾ ਪਿਆ ਹੈ, ਉਹ ਸਾਰਾ ਹੀ ਲੋਕਾਂ ਨੂੰ ਦੇਖਣਾ ਚਾਹੀਦਾ ਹੈ ਕਿ ਇਸ ਵੇਲੇ ਜਿਹੜੀ ਸਾਡੀ ਪਾਰਲੀਮੈਂਟਰੀ ਜਮਹੂਰੀਅਤ ਆ, ਉਹਨੂੰ ਇੱਕ ਚੁਣੀ ਹੋਈ ਬਾਦਸ਼ਾਹਤ ਵਿੱਚ ਤਬਦੀਲ ਕਰਨ ਤੋਂ ਰੋਕਣਾ ਬਹੁਤ ਜ਼ਰੂਰੀ ਹੈ। ਇਹ ਸਭ ਤੋਂ ਵੱਡਾ ਇਸ ਵੇਲੇ ਰਾਜਨੀਤਿਕ ਘੋਲ ਹੋਣਾ ਚਾਹੀਦਾ। ਇਹਦੇ ਲਈ ਸਾਡੇ ਜਿਹੜੇ ਬੁੱਧੀਜੀਵੀ ਹੈ ਉਹਨਾਂ ਦਾ ਬਹੁਤ ਵੱਡਾ ਫਰਜ਼ ਬਣਦਾ ਹੈ। ਜਿਵੇਂ ਮੈਂ ਤਾਂ ਮਤਲਬ ਸੁੱਚਾ ਸਿੰਘ ਗਿੱਲ ਹੋਰਾਂ ਦਾ ਪਹਿਲਾਂ ਹੀ ਬੜਾ ਧੰਨਵਾਦ ਕਰਨਾ ਚਾਹਨਾ। ਇਹਨਾਂ ਦੇ ਲੇਖ ਆਉਂਦੇ ਰਹਿੰਦੇ ਆ, ਅਸੀਂ ਵੀ ਛਾਪਦੇ ਆ ਇੱਥੇ, ਇਹਨਾਂ ਨੂੰ ਬਿਨਾਂ ਪੁੱਛੇ ਛਾਪਦੇ ਆ। ਧੰਨਵਾਦ ਜੀ ਤੁਹਾਡਾ। ਤੇ ਦੂਜੀ ਗੱਲ ਕਿ ਇੱਦਾਂ ਦੇ ਲੋਕਾਂ ਨੇ ਹੀ ਸਾਨੂੰ ਬਚਾਉਣਾ ਹੈ। ਜਦੋਂ ਅਸਲੀਅਤ ਦੱਸਣੀ ਆ, ਜਿਹੜਾ ਕਾਰਪੋਰੇਟ ਮੀਡੀਆ, ਜਿਹੜੇ ਕਾਰਪੋਰੇਟ ਆਪਣੇ ਬੁੱਧੀਜੀਵੀ ਹੈ, ਉਹ ਲੋਕ ਲੁਕਾਉਣ ਤੇ ਲੱਗੇ ਹੋਏ ਆ, ਤੇ ਸਾਡੇ ਲੋਕ ਪੱਖੀ ਬੁੱਧੀਜੀਵੀ ਹੈ, ਉਹਨਾਂ ਦਾ ਫਰਜ਼ ਬਣਦਾ ਹੈ ਇਸ ਵੇਲੇ ਲੋਕਾਂ ਨੂੰ ਸੱਚਾਈ ਦੱਸਣ, ਇਹਨਾਂ ਹਵਾ ਵੇਚਣ ਵਾਲਿਆਂ ਨੂੰ ਮਤਲਬ ਨੰਗੇ ਕਰਨ, ਤਾਂ ਕਿ ਮੁਲਕ ਦਾ ਮਾਣ ਸਤਿਕਾਰ ਵੀ ਬਚਿਆ ਰਹਿ ਸਕੇ ਤੇ ਮੁਲਕ ਦੀ ਜਿਹੜੀ ਆਉਣ ਵਾਲੀ ਭਵਿੱਖ ਹੈ ਉਹਨੂੰ ਵੀ ਬਚਾਇਆ ਜਾ ਸਕੇ। ਨਹੀਂ ਤਾਂ ਫਿਰ ਇੱਕ ਗੱਲ ਹੈ, ਇਹਨਾਂ ਜਿਹੜੇ ਸਾਡੇ ਬੁੱਧੀਜੀਵੀ ਨੇ, ਇਹਨਾਂ ਲਈ ਬਾਬਾ ਫਰੀਦ ਦੀ ਇੱਕ ਗੱਲ ਮੈਂ ਚੇਤੇ ਰੱਖੀ ਹੈ। ਬਾਬਾ ਫਰੀਦ ਨੇ ਇੱਕ ਵਾਰੀ ਲਿਖਿਆ, ਜਿਹੜਾ ਉਹਨਾਂ ਦਾ ਬਹੁਤ ਬੜਾ ਆਪਣਾ ਭੰਡਾਰ ਸਾਡੇ ਕੋਲ ਆ, ਕੂਕ ਫਰੀਦਾ ਕੂਕ ਤੂੰ ਜਿਉਂ ਰਾਖਾ ਜਵਾਰ, ਕੂਕ ਫਰੀਦਾ ਕੂਕ ਤੂੰ ਜਿਉਂ ਰਾਖਾ ਜਵਾਰ, ਜਬ ਲਗ ਟਾਂਡਾ ਨਾ ਗਰੇ ਤਬ ਲਗ ਕੂਕ ਪੁਕਾਰ। ਜਦੋਂ ਤੱਕ ਇਹ ਜ਼ਿੰਦਗੀ ਹੈ ਸਾਨੂੰ ਕੂਕ ਪੁਕਾਰ ਕਰਨੀ ਪੈਣੀ ਹੈ, ਤੇ ਅੱਜ ਜਿਹੜਾ ਸਮਾਂ ਹੈ ਉਹ ਇਸ ਕੂਕ ਪੁਕਾਰ ਦਾ ਹੈ, ਕਿਉਂਕਿ ਅਸੀਂ ਆਪਣੀ ਜ਼ਿੰਦਗੀ ਬਚਾਣੀ ਹੈ। ਜੀ ਠੀਕ ਹੈ ਕੇਰ ਜੀ, ਬਹੁਤ ਬਹੁਤ ਧੰਨਵਾਦ ਜੋ ਤੁਸੀਂ ਮੋਰੀਸ਼ੀਅਸ ਦੀ ਗੱਲ ਕੀਤੀ ਹੈ। ਸੁੱਚਾ ਸਿੰਘ ਨੇ ਪਹਿਲਾਂ ਦੱਸਿਆ ਕਿ ਉਹ ਜਿਹੜੀਆਂ ਕੰਪਨੀਆਂ ਨੇ, ਜਿਹੜਾ ਗੌਤਮ ਅਡਾਨੀ ਦਾ ਜਿਹੜਾ ਭਰਾ ਹੈ ਉਹ ਭਾਰਤ ਵਿੱਚ ਰਹਿੰਦਾ ਵੀ ਨਹੀਂ ਹੈਗਾ ਤੇ ਬਾਹਰਲੀਆਂ ਕੰਪਨੀਆਂ ਦੀ ਦੇਖ ਰੇਖ ਕਰਦਾ ਹੈ। ਛੋਟੇ ਪਰ ਮਾਫ ਕਰਨਾ ਗਿੱਲ ਸਾਹਿਬ, ਕਿ ਅਸੀਂ ਜੋ ਗੱਲ ਕਰਦੇ ਹਾਂ ਕਿ ਜਿਹੜੀ ਲਾਈਫ ਇੰਸ਼ੋਰੈਂਸ ਕੰਪਨੀ ਹੈ, ਜਦੋਂ ਭਾਰਤ ਦੇ ਬਹੁਤ ਸਾਰੇ ਭਾਰਤੀ ਨੇ, ਉਹਨਾਂ ਦੀ ਜੇ ਕਹਿ ਦਈਏ ਉਹਨਾਂ ਨੇ ਆਪਣੇ ਜੋ ਬੁਢਾਪੇ ਵਾਸਤੇ ਜੋ ਉਹਨਾਂ ਨੇ ਸਰਮਾਇਆ ਜੋੜ ਕੇ ਰੱਖਿਆ ਹੁੰਦਾ ਹੈ, ਉਹ ਇੱਕ ਬੜੀ ਨਾਮਵਰ ਅਤੇ ਭਰੋਸੇਯੋਗ ਕੰਪਨੀ ਹੁੰਦੀ ਹੈ ਲਾਈਫ ਇੰਸ਼ੋਰੈਂਸ ਕੰਪਨੀ, ਜਿਹੜੀ ਭਾਰਤੀ ਬੀਮਾ ਨਿਗਮ ਹੈ। ਉਹਦਾ ਪੈਸਾ ਇੰਨਾ ਮਤਲਬ ਕਿਹੜੀ ਗਰੰਟੀ ਦੇ ਉੱਤੇ ਲਾਇਆ ਗਿਆ ਹੋਵੇਗਾ ਅਡਾਨੀ ਗਰੁੱਪ ਦੇ ਵਿੱਚ? ਤੇ ਸੀਤਾਰਮਨ ਹਲੇ ਵੀ ਕਹਿ ਰਹੀ ਹੈਗੀ ਆ ਕਿ ਉਹਨਾਂ ਦੀ ਸੇਫੀ ਆ ਤੇ ਜਿਹੜੀਆਂ ਰੈਗੂਲੈਰਿਟੀਜ਼ ਹੈਗੀਆਂ ਆ ਉਹ ਬੜੇ ਨਿਰਧਾਰਤ ਤਰੀਕੇ ਨਾਲ ਕੰਮ ਕਰ ਰਹੀਆਂ ਨੇ, ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਸਿੰਦਰਪਾਲ, ਇਹ ਜਿਹੜਾ 1991 ਤੋਂ ਬਾਅਦ ਪਾਲਿਸੀ ਦੀਆਂ ਵਿੱਚ ਤਬਦੀਲੀਆਂ ਆਈਆਂ, ਉਹਦੇ ਬਾਅਦ ਇਹਨਾਂ ਨੇ ਗੌਰਮੈਂਟ ਆਫ ਇੰਡੀਆ ਨੇ ਜਿਹੜੀਆਂ ਪਾਲਿਸੀ ਦੇ ਵਿੱਚ ਨੀਤੀ ਵਿੱਚ ਤਬਦੀਲੀਆਂ ਕੀਤੀਆਂ,
ਉਹਦੇ ਅਨੁਸਾਰ ਇਹਨਾਂ ਨੇ ਕਿਹਾ ਕਿ ਜਿਹੜੀ ਲਾਈਫ ਇੰਸ਼ੋਰੈਂਸ ਕਾਰਪੋਰੇਸ਼ਨ ਹੈ, ਇਹਦਾ ਪੈਸਾ ਵੀ ਸ਼ੇਅਰ ਮਾਰਕੀਟ 'ਚ ਲੱਗਣਾ ਚਾਹੀਦਾ, ਬੈਂਕਾਂ ਦਾ ਪੈਸਾ ਵੀ ਸ਼ੇਅਰ ਮਾਰਕੀਟ 'ਚ ਲੱਗਣਾ ਚਾਹੀਦਾ। ਤਾਂ ਮੈਂ ਦੱਸਣਾ ਚਾਹੁੰਦਾ ਕਿ ਲਾਈਫ ਇੰਸ਼ੋਰੈਂਸ ਦੇ ਕੋਲ ਜਿਹੜਾ ਪੈਸਾ ਹੈ, ਉਹ ਮੱਧ ਵਰਗ ਦਾ ਆਮ ਤੌਰ 'ਤੇ ਛੋਟੇ ਵਰਗ ਦਾ ਆਉਂਦਾ ਹੈ, ਜਿਹੜੇ ਲੋਕ ਆਪਣੇ ਬੁਢਾਪੇ ਵਾਸਤੇ ਪੈਸਾ ਸੇਵ ਕਰਨਾ ਚਾਹੁੰਦੇ ਆ, ਤਾਂ ਕਿ ਉਹਨਾਂ ਦਾ ਬੁਢਾਪਾ ਜਿਹੜਾ ਹੈ ਉਸ ਸਮੇਂ ਉਹਨਾਂ ਨੂੰ ਕੁਝ ਪੈਸਾ ਆਉਂਦਾ ਰਹੇ, ਉਹਨਾਂ ਦੇ ਉੱਤੋਂ ਆਮਦਨ ਆਉਂਦੀ ਰਹੇ। ਇਸੇ ਤਰ੍ਹਾਂ ਬੈਂਕ 'ਚ ਜਿਹੜੇ ਅਸੀਂ ਪੈਸੇ ਜਮ੍ਹਾਂ ਕਰਾਉਂਦੇ ਆ, ਉਹ ਵੀ ਇਸੇ ਆਸ਼ੇ ਨਾਲ ਕਰਾਉਂਦੇ ਰਹਿੰਦੇ ਆ ਕਿ ਸਾਡੀ ਬੁਢਾਪੇ ਦੇ ਵਿੱਚ ਜਿਹੜਾ ਕੁਝ ਆਮਦਨ ਆਉਂਦੀ ਰਹੇ, ਫਿਕਸਡ ਡਿਪੋਜ਼ਿਟ ਕਰਾਉਂਦੇ ਰਹਿੰਦੇ ਆ। ਤਾਂ ਇਹ ਜਿਹੜਾ ਤਰੀਕਾ ਵਰਤਿਆ ਗਿਆ ਇਹਨਾਂ ਨੇ ਕਿ ਸ਼ੇਅਰ ਮਾਰਕੀਟ 'ਚ ਪੈਸਾ ਲਾਓ, ਇੱਕ ਨੀਤੀਗਤ ਫੈਸਲਾ 91 ਤੋਂ ਬਾਅਦ ਲਾਗੂ ਕੀਤਾ ਗਿਆ, ਤੇ ਮੋਦੀ ਸਾਹਿਬ ਦੇ ਪਾਵਰ 'ਚ ਆਉਣ ਤੋਂ ਬਾਅਦ ਇਹਦੇ 'ਚ ਹੋਰ ਜਿਹੜੀ ਤੇਜ਼ੀ ਨਾਲ ਵਿਸਥਾਰ ਕੀਤਾ ਗਿਆ। ਇਸ ਤੋਂ ਬਾਅਦ ਜਿਹੜੀ ਪੈਨਸ਼ਨ ਸਕੀਮ ਹੈ ਸਾਡੀ, ਜਿਹੜੀ ਪੁਰਾਣੀ ਪੈਨਸ਼ਨ ਸਕੀਮ ਹੁੰਦੀ ਸੀਗੀ, ਉਹ 2004 ਦੇ ਵਿੱਚ ਖਤਮ ਕਰਤੀ, ਔਰ ਉਹਦੀ ਨਵੀਂ ਪੈਨਸ਼ਨ ਸਕੀਮ ਜਿਹੜੀ ਆਈ, ਉਹਦੇ 'ਚ ਵੀ ਇਹ ਕਿਹਾ ਗਿਆ ਕਿ ਜਿਹੜੇ ਪੈਸੇ ਕੱਟੇ ਜਾਣਗੇ ਮੁਲਾਜ਼ਮਾਂ ਦੇ, ਉਹ ਵੀ ਸ਼ੇਅਰ ਮਾਰਕੀਟ 'ਚ ਲੱਗਣਗੇ ਤੇ ਉਹਦੇ ਹਿਸਾਬ ਨਾਲ ਆਮਦਨ ਆਏਗੀ, ਜਿਹਦੇ ਖਿਲਾਫ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਰੌਲਾ ਪੈ ਰਿਹਾ। ਪੰਜਾਬ ਨੇ ਤੇ ਰਾਜਸਥਾਨ ਨੇ ਤੇ ਹਿਮਾਚਲ ਪ੍ਰਦੇਸ਼ ਨੇ ਤੇ ਛੱਤੀਸਗੜ੍ਹ ਨੇ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗੱਲ ਕੀਤੀ ਹੈ, ਜਿਹਨੂੰ ਇਹ ਸੈਂਟਰ ਗਵਰਨਮੈਂਟ ਵਿਰੋਧ ਕਰ ਰਿਹਾ ਹੈਗਾ। ਸੋ ਇਹ ਜਿਹੜਾ ਪੈਸਾ ਹੈਗਾ ਮੱਧ ਵਰਗ ਦਾ, ਇਹ ਸਰਕਾਰੀ ਡਾਇਰੈਕਸ਼ਨ ਦੇ ਨਾਲ ਹੀ ਲਾਈਫ ਇੰਸ਼ੋਰੈਂਸ ਕਾਰਪੋਰੇਸ਼ਨ ਤੇ ਸਟੇਟ ਬੈਂਕ ਆਫ ਇੰਡੀਆ ਦਾ ਜਿਹੜਾ ਇਹਨਾਂ ਦੀ ਕੰਪਨੀਆਂ ਦੇ ਸ਼ੇਅਰ ਵਿੱਚ ਲੱਗਿਆ ਹੋਇਆ। ਇਹ ਕਹਿ ਕੇ ਕਿਉਂਕਿ ਕੰਪਨੀਆਂ ਦੇ ਸ਼ੇਅਰ ਜਿਹੜੇ ਨੇ ਇਹ ਕਾਫੀ, ਇਹਨਾਂ ਦੀ ਕੀਮਤ ਵੱਧ ਹੈ, ਇਹ ਕੰਪਨੀ ਬਹੁਤ ਵੱਡੀ ਹੈ, ਦੁਨੀਆ 'ਚ ਤੀਜੀ ਨੰਬਰ ਦੀ ਕੰਪਨੀ ਹੈ, ਇਹ ਸਟੇਬਲ ਹੈ, ਤੇ ਇਸ ਅਸ਼ੋਰੈਂਸ ਤੇ ਪੈਸਾ ਦਿੱਤਾ ਗਿਆ ਕਿ ਇਹਨਾਂ ਦੇ ਸ਼ੇਅਰ ਦੀ ਵੈਲਿਊ ਬਹੁਤ ਜ਼ਿਆਦਾ ਹੈ। ਤੇ ਇਹ ਜਿਹੜਾ ਧੱਕਾ ਹੋਇਆ, ਜਿਹੜਾ ਨੁਕਸਾਨ ਹੋਇਆ, ਇਹ ਗਵਰਨਮੈਂਟ ਦੀ ਕੋਲੈਬੋਰੇਸ਼ਨ ਦੇ ਨਾਲ ਹੋਇਆ। ਇਹ ਨੁਕਸਾਨ ਜਿਹੜਾ ਇਹ ਗਵਰਨਮੈਂਟ ਦੀ ਕੋਲੈਬੋਰੇਸ਼ਨ ਤੋਂ ਬਗੈਰ ਨਹੀਂ ਸੀ ਹੋ ਸਕਦਾ, ਕਿਉਂਕਿ ਜਿਹੜਾ ਲਾਈਫ ਇੰਸ਼ੋਰੈਂਸ ਦਾ ਪੈਸਾ ਹੈ, ਉਹਨੂੰ ਸ਼ੇਅਰ ਮਾਰਕੀਟ 'ਚ ਲਾਉਣਾ ਜਿਹੜਾ ਹੈ ਉਹ ਖਤਰੇ ਵਾਲੀ ਗੱਲ ਹੈ। ਵੈਸੇ ਵੀ ਇਹ ਕੰਪਨੀ ਨਾ ਡੁੱਬਦੀ, ਬਾਕੀ ਕੰਪਨੀਆਂ ਦੇ ਵਿੱਚ ਵੀ ਜਦੋਂ ਪੈਸਾ ਲੱਗਦਾ ਹੈ ਸ਼ੇਅਰ ਮਾਰਕੀਟ 'ਚ ਉਛਾਲ ਆਉਂਦੇ ਰਹਿੰਦੇ ਨੇ, ਉਤਾਰ ਚੜਾਅ ਆਉਂਦਾ ਰਹਿੰਦਾ ਹੈ, ਤੇ ਇਹ ਇਨਸਟੇਬਿਲਿਟੀ ਜਿਹੜੀ ਆਉਂਦੀ ਹੈ, ਉਹਦੇ ਨਾਲ ਨੁਕਸਾਨ ਹੋ ਸਕਦਾ ਹੈ। ਤਾਂ ਜਿਹੜੀ ਸੋਸ਼ਲ ਸਿਕਿਉਰਿਟੀ ਸਿਸਟਮ ਹੈ ਮੁਲਕ ਦਾ, ਉਹਦਾ ਪੈਸਾ ਇਸ ਕੰਮ 'ਚ ਨਹੀਂ ਲੱਗਣਾ ਚਾਹੀਦਾ, ਕਿਉਂਕਿ ਸਾਡੇ ਮੁਲਕ ਦੇ ਵਿੱਚ ਸਿਰਫ ਮੁਲਾਜ਼ਮਾਂ ਦੀ ਸੋਸ਼ਲ ਸਿਕਿਉਰਿਟੀ ਦਾ ਸਿਸਟਮ ਹੈ ਕਿ 올ਡ ਏਜ ਪੈਨਸ਼ਨ ਹੈ ਜਾਂ ਉਹਨਾਂ ਨੂੰ ਪ੍ਰੋਵੀਡੈਂਟ ਫੰਡ ਮਿਲਦਾ ਹੈਗਾ। ਆਮ ਲੋਕਾਂ ਦੀ ਸੋਸ਼ਲ ਸਿਕਿਉਰਿਟੀ ਵਾਸਤੇ ਕੋਈ ਖਾਸ ਪੁਖਤਾ ਇੰਤਜ਼ਾਮ ਨਹੀਂ ਹੈਗੇ, ਜਿਵੇਂ ਬਰਤਾਨੀਆ ਵਿੱਚ ਨੇ ਜਾਂ ਕੈਨੇਡਾ ਵਿੱਚ ਨੇ। ਤਾਂ ਇਸ ਕਰਕੇ ਇਹ ਪੈਸਾ ਜਿਹੜਾ ਬੜਾ ਸਿਕਿਉਰ ਤੇ ਬੜੀ ਸੋਚ ਸਮਝ ਕੇ ਲਾਉਣਾ ਚਾਹੀਦਾ ਸੀਗਾ, ਲੇਕਿਨ ਇਹ ਗਵਰਨਮੈਂਟ ਨੇ ਧੱਕੇ ਨਾਲ ਪੈਸਾ LIC ਦਾ ਤੇ ਸਟੇਟ ਬੈਂਕ ਆਫ ਇੰਡੀਆ ਦਾ ਇਸ ਕੰਪਨੀ ਦੇ ਵਿੱਚ ਲਵਾਇਆ, ਜਿਹੜਾ ਕਿ ਮੈਂ ਸਮਝਦਾ ਹੁਣ ਉਹਨਾਂ ਲੋਕਾਂ ਨੂੰ ਨੁਕਸਾਨ ਭੁਗਤਣਾ ਪਏਗਾ। ਇਹਦਾ ਨਤੀਜਾ ਇਹ ਨਿਕਲੇਗਾ ਕਿ ਜਦੋਂ LIC ਦੇ ਜਿਹੜੇ ਸ਼ੇਅਰ ਡੁੱਬਣਗੇ ਜਾਂ ਡੁੱਬ ਰਹੇ ਨੇ, ਤੇ ਉਹਦੇ ਨਾਲ ਜਿਹੜੇ ਨੂੰ ਪੈਸਾ ਮਿਲਣਾ ਸੀਗਾ ਉਹ ਘੱਟ ਮਿਲੇਗਾ ਪਹਿਲੇ ਨਾਲੋਂ। ਇਸੇ ਤਰ੍ਹਾਂ ਜਦੋਂ ਬੈਂਕਾਂ ਦਾ ਪੈਸਾ ਡੁੱਬੇਗਾ, ਤੇ ਬੈਂਕ ਜਿਹੜੇ ਨੇ ਆਰਡੀਨਰੀ ਕਸਟਮਰ ਜਿਹੜਾ ਉਹਨਾਂ ਦੀਆਂ ਸੇਵਾਵਾਂ ਮਹਿੰਗੀਆਂ ਕਰਨਗੀਆਂ, ATM ਦੇ ਚਾਰਜਸ ਵਧਾ ਦੇਣਗੇ, ਜਿਹੜੇ ਲੋਕ ਲੋਕਰ ਰੱਖਦੇ ਨੇ ਉਹਦੇ ਚਾਰਜ ਵਧਾ ਦੇਣਗੇ, ਜੇ ਕੁਝ ਟ੍ਰਾਂਜੈਕਸ਼ਨ ਕਰਨ ਤੋਂ ਬਾਅਦ ਜੇ ਤੁਸੀਂ ਹੋਰ ਟ੍ਰਾਂਜੈਕਸ਼ਨ ਕਰਦੇ ਉਹਦੀ ਫੀਸ ਲਾ ਦੇਣਗੇ, ਸੋ ਇੰਟਰਸਟ ਰੇਟ ਘਟਾ ਦੇਣਗੇ। ਇਹੋ ਜਿਹੇ ਕੰਮ ਕਰਕੇ ਫਿਰ ਉਹ ਲੋਕਾਂ ਤੋਂ ਪੈਸਾ ਅਗਰਾਉਣਗੇ, ਜਾਂ ਗਵਰਨਮੈਂਟ ਜਿਹੜੀ ਆ ਆਮ ਲੋਕਾਂ ਤੋਂ ਟੈਕਸ ਨਾਲ ਅਗਰਾਈ ਕਰਕੇ ਪੈਸਾ ਜਿਹੜਾ ਹੈ ਉਹ ਮੁੜ ਕੇ ਇਹਨਾਂ ਨੂੰ ਕੰਪਨਸੇਟ ਕਰੇਗੀ। ਸੋ ਇਸ ਕਰਕੇ ਅਲਟੀਮੇਟਲੀ ਜਿਹੜਾ ਲਾਸ ਹੋਇਆ ਉਹ ਆਮ ਲੋਕਾਂ ਦਾ ਨੁਕਸਾਨ ਹੋਇਆ। ਇਸ ਕਰਕੇ ਮਸਲਾ ਬਹੁਤ ਗੰਭੀਰ ਹੈ ਤੇ ਇਹਨੂੰ ਬੜਾ ਗੰਭੀਰਤਾ ਨਾਲ ਵਿਚਾਰਨਾ ਚਾਹੀਦਾ ਹੈ। ਠੀਕ ਹੈ, ਮੈਂ ਅਗਲਾ ਸਵਾਲ ਤੁਹਾਡੇ ਵੱਲ ਥੋੜੀ ਦੇਰ ਬਾਅਦ ਕਰਾਂਗਾ, ਤੇ ਨਾਲ ਦੀ ਨਾਲ ਇਹ ਵੀ ਕਹਾਂਗਾ ਕਿ ਹੁਣੇ ਜਦੋਂ ਇਹ ਰਿਪੋਰਟ ਬਾਹਰ ਆਈ ਆ, ਉਸ ਤੋਂ ਬਾਅਦ ਅਡਾਨੀ ਹੁਣੀ ਇਜ਼ਰਾਈਲ ਗਏ ਨੇ। ਇਜ਼ਰਾਈਲ ਦੇ ਵਿੱਚ ਜਾ ਕੇ ਉਹਨਾਂ ਨੇ ਜਿਹੜੀ ਪੋਰਟ ਹਾਈਫਾ ਆ ਇੱਕ ਹੋਰ ਕੰਪਨੀ ਦੇ ਨਾਲ ਕੀ ਉਹਨਾਂ ਨੇ ਖਰੀਦੀ ਆ, ਤੇ ਨਾਲ ਦੀ ਨਾਲ ਜੋ ਇਜ਼ਰਾਈਲੀ ਪ੍ਰਾਈਮ ਮਿਨਿਸਟਰ ਨੇ ਬੈਂਜਾਮਿਨ ਨੇਤਨਯਾਹੂ, ਉਹਨਾਂ ਨੇ ਇਸ ਚੀਜ਼ ਨੂੰ ਬੜਾ ਇੱਕ ਵਧੀਆ ਕਦਮ ਦੱਸਿਆ ਹੈ। ਕਿ ਮੈਂ ਤੁਹਾਡੇ ਤੋਂ ਇਹ ਪੁੱਛਾਂਗਾ ਕਿ ਹੁਣ ਜਿਹੜੀ ਇਸ ਕੰਪਨੀ ਦੀ ਸਥਿਤੀ ਕੀ ਹੋਵੇਗੀ। ਫਿਰ ਜੀ ਮੈਂ ਤੁਹਾਡੇ ਵੱਲ ਆਵਾਂਗਾ, ਜਿਹੜਾ ਕਿ ਸੁੱਚਾ ਸਿੰਘ ਜੀ ਨੇ ਕਿਹਾ ਕਿ ਇਹ ਸਰਕਾਰ ਦੀ ਮਿਲੀ ਭੁਗਤ ਜਾਂ ਕੋਲੈਬੋਰੇਸ਼ਨ ਸਾਂਝੀਦਾਰੀ ਦੇ ਨਾਲ ਹੋਇਆ। ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਇਹ ਸਰਕਾਰ ਇਹਦੇ ਬਾਰੇ ਕੋਈ ਜਵਾਬ ਉਸਨੇ ਦਿੱਤਾ ਹੈ, ਜਾਂ ਪਾਰਲੀਮੈਂਟ ਦੇ ਵਿੱਚ ਕੋਈ ਇਹਦੇ ਬਾਰੇ ਬਹਿਸ ਹੋਈ ਹੈ? ਇਹਦੇ ਬਾਰੇ ਨਵੀਂ ਜਾਣਕਾਰੀ ਕੀ ਹੈ ਤੁਹਾਡੇ ਕੋਲ? ਪਾਰਲੀਮੈਂਟ 'ਚ ਬਹਿਸ ਹੋ ਰਹੀ ਜੀ, ਮੇਰਾ ਖਿਆਲ ਪ੍ਰਧਾਨ ਮੰਤਰੀ ਨੇ ਕੱਲ ਨੂੰ ਜਵਾਬ ਦੇਣਾ ਹੈ, ਕੱਲ ਨੂੰ ਪਤਾ ਲੱਗੇਗਾ ਵੀ ਪ੍ਰਧਾਨ ਮੰਤਰੀ ਕੀ ਕਹਿੰਦੇ ਆ। ਆ ਜਿਹੜੀ ਤੁਸੀਂ ਇਜ਼ਰਾਈਲ ਵਾਲੀ ਗੱਲ ਕੀਤੀ ਹੈ, ਇਜ਼ਰਾਈਲ ਨਾਲ ਜਿਹੜਾ ਡਿਫੈਂਸ ਦਾ ਸਮਝੌਤਾ ਹੈ, ਉਹਦੇ ਤੇ ਕਾਰਪੋਰੇਟ ਘਰਾਣਿਆਂ ਦਾ 90% ਕਬਜ਼ਾ ਹੈ। ਕਬਜ਼ੇ ਤੋਂ ਭਾਵ ਉਹਨਾਂ ਦੀ ਜਿਹੜੀ ਭਾਈਵਾਲੀ ਹੈ। ਇਜ਼ਰਾਈਲ ਨਾਲ ਜੋ ਭਾਰਤ ਦਾ ਡਿਫੈਂਸ ਦਾ ਸਮਝੌਤਾ ਹੈ,
ਉਹ 90% ਤੱਕ ਪਹਿਲਾਂ ਉਹਨਾਂ ਦੇ ਕਬਜ਼ੇ 'ਚ ਹੈ। ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ ਕਿ ਸਰਕਾਰ ਬਣਦੀ ਹੈ ਲੋਕਾਂ ਦੀ ਭਲਾਈ ਲਈ ਜਾਂ ਠੇਕੇ ਦੇਣ ਲਈ ਬਣਦੀ ਹੈ। ਇਹ ਹਰ ਚੀਜ਼ ਦਾ ਠੇਕਾ ਇਸ ਵੇਲੇ ਏਅਰਪੋਰਟ ਉਹਨਾਂ ਨੂੰ ਦੇ ਦਿਓ, ਸਾਰਾ ਕੁਝ ਉਹਨਾਂ ਨੂੰ ਦੇ ਦਿਓ, ਤੇ ਇਸ ਵੇਲੇ ਜਿਹੜੇ 6 ਏਅਰਪੋਰਟ ਉਹਨਾਂ ਦਿੱਤੇ ਗਏ ਆ 74% ਤੇ ਉਹਨਾਂ ਦਾ ਕਬਜ਼ਾ ਹੋ ਗਿਆ, ਤੇ ਉਹਦਾ ਜਿਹੜਾ 30 ਜਾਂ 35% ਰੈਵਨਿਊ ਆਉਣਾ ਹੈ ਉਹ ਸਾਰੇ ਦਾ ਸਾਰਾ ਅਡਾਨੀ ਦੀ ਜੇਬ ਵਿੱਚ ਜਾਣਾ ਹੈ ਜਾਂ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦੀ ਜੇਬ ਵਿੱਚ ਜਾਣਾ ਹੈ। ਇਹ ਦੂਜੀ ਗੱਲ ਜਿਹੜੀ ਹੁਣੇ ਗਿੱਲ ਸਾਹਿਬ ਨੇ ਕੀਤੀ ਹੈ, ਸੀਲੋ ਵਗੈਰਾ ਬਣਾਏ ਆ, ਪੰਜਾਬ 'ਚ ਵੀ ਹੈ। ਪੰਜਾਬ ਦੀ ਸਰਕਾਰ ਨੂੰ ਹੁਣੇ ਹੀ ਜਾਗ ਕੇ ਉਹ ਮੋਗੇ ਵਾਲਾ ਤੇ ਰਾਜਪੁਰਾ ਵਾਲੇ ਇਹਨਾਂ ਨੂੰ ਕਹਿਣਾ ਚਾਹੀਦਾ ਵੀ ਭਾਈ ਤੁਸੀਂ ਤੁੱਤ ਰਹੋ, ਅਸੀਂ ਆਪਣੇ ਆਪ ਸਾਂਭ ਲਵਾਂਗੇ, ਜਿਹੜਾ ਵੀ ਸਾਡਾ ਕਰਨ ਦਾ ਕੰਮ ਹੈ ਅਸੀਂ ਆਪ ਕਰਾਂਗੇ। ਹਰ ਚੀਜ਼ ਜੇ ਤੁਸੀਂ ਠੇਕੇ ਤੇ ਹੀ ਦੇਣੀ ਹੈ, ਤੁਸੀਂ ਅਡਾਨੀ ਦਾ ਪ੍ਰਭਾਵ ਦੇਖੋ ਪਹਿਲਾਂ ਕਿੰਨਾ ਬਣਿਆ ਸੀਗਾ ਤੇ ਹੁਣ ਇੱਕਦਮ ਕਿੰਨਾ ਖੁਰ ਗਿਆ ਹੈ। ਕੱਲ ਦੀ ਗੱਲ ਹੈ, ਕੱਲ ਦੀ ਜਾਂ ਪਰਸੋਂ ਦੀ ਗੱਲ ਹੈ ਕਿ ਯੂਪੀ 'ਚ ਉਹਨਾਂ ਨੇ ਪ੍ਰੀਪੇਡ ਜਿਹੜੇ ਬਿਜਲੀ ਦੇ ਮੀਟਰ ਲਾਣੇ ਸਨ, ਉਹਦਾ 5400 ਕਰੋੜ ਰੁਪਏ ਦਾ 5400 ਕਰੋੜ ਰੁਪਏ ਦਾ ਜੋਗੀ ਨੇ ਜਿਹੜਾ ਆਪਣਾ ਟੈਂਡਰ ਸੀਗਾ ਉਹ ਖਾਰਜ ਕਰ ਦਿੱਤਾ ਵੀ ਨਹੀਂ ਜੀ ਅਸੀਂ ਲਾਣਾ ਨਹੀਂ। ਜਿਹੜਾ 6500 ਰੁਪਏ ਦਾ ਆਪਣਾ ਮੀਟਰ ਲੱਗਣਾ ਹੈ ਉਹ ਅਡਾਨੀ ਸਾਹਿਬ ਵੱਲੋਂ 10,000 ਰੁਪਏ ਚ ਲਾਉਣ ਵਾਲਾ ਟੈਂਡਰ ਸੀਗਾ, ਤੇ ਹੁਣ ਲੁੱਟ ਸਾਹਮਣੇ ਹੁੰਦੀ ਜਾ ਰਹੀ ਹੈ। ਇਹ ਲੋਕ ਇਹਦੇ ਆਪਣੇ ਭਾਈਵਾਲ ਇੱਥੋਂ ਨੱਠਣ ਲੱਗ ਪਏ ਆ ਵੀ ਸਾਨੂੰ ਇੰਨਾ ਪੁੱਗਦਾ ਨਹੀਂ, ਕਿਉਂਕਿ ਕੱਲ ਨੂੰ ਲੋਕਾਂ ਨੇ ਸਿਆਸਤ ਵਾਲਿਆਂ ਦਾ, ਸਿਆਸੀ ਲੋਕਾਂ ਦਾ ਗਲਮਾ ਫੜਨਾ ਹੈ। ਇਸ ਗਲਮੇ ਨੂੰ ਆਪਣੇ ਨੂੰ ਬਚਾਉਣ ਲਈ ਦੂਜੀ ਗੱਲ ਇਹਨਾਂ ਦੇ ਸਿਆਸੀ ਲੀਡਰਾਂ ਦੀ ਭਾਈਵਾਲੀ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਹੁਣ ਵੀ ਜ਼ਰੂਰੀ ਇਹ ਹੈ ਕਿ ਜਿਹੜੀਆਂ ਸੰਸਥਾਵਾਂ ਜ਼ਿੰਮੇਵਾਰੀ ਵਾਲੀਆਂ ਹਨ ਉਹਨਾਂ ਸੰਸਥਾਵਾਂ ਨੂੰ ਚਾਹੀਦਾ ਹੈ ਕਿ ਇਹਦੀ ਘੋਖ ਪੜਤਾਲ ਕਰਕੇ ਅਡਾਨੀ ਨੂੰ ਇੰਡੀਆ ਬਣਾਉਣ ਦਾ ਯਤਨ ਤਾਂ ਕੀਤਾ ਗਿਆ ਉਹਦੀ ਫਰਮ ਵੱਲੋਂ। ਉਹ ਜਿਹੜੇ ਸਿੰਘ ਸਾਹਿਬ ਆਏ ਸਨ ਉਹਨਾਂ ਨੇ ਜਿਹੜੀ ਗੱਲ ਕਹੀ, ਸਰ ਕਿਸੇ ਦਾ ਕਾਲਜਾ ਬਲੂੰਦਰਿਆ ਉਹਦੇ ਨਾਲ ਕਿ ਇੱਕ ਪਰਦੇਸੀ ਨੇ ਜੱਲਿਆਂਵਾਲੇ ਬਾਗ 'ਚ ਇੱਕ ਗੋਰੇ ਨੇ ਹੁਕਮ ਦਿੱਤਾ ਸੀਗਾ, ਬਾਕੀ ਦੀਆਂ ਗੋਲੀਆਂ ਭਾਰਤੀਆਂ ਨੇ ਚਲਾਈਆਂ ਸਨ। ਇਸੇ ਤਰ੍ਹਾਂ ਇੱਕ ਹਿੰਡਨਬਰਗ ਨੇ ਰਿਪੋਰਟ ਬਣਾਈ ਹੈ ਕਿ ਇਸ ਵੇਲੇ ਅਡਾਨੀ ਦੇ ਖਿਲਾਫ ਭਾਰਤੀ ਜਿਹੜੇ ਪੱਤਰਕਾਰ ਆ ਉਹੀ ਹੋਏ ਆ, ਉਹਨਾਂ ਪੱਤਰਕਾਰਾਂ ਦੇ ਨਾਂ ਵੀ ਛਪਦੇ ਆ। ਇਸੇ ਤਰ੍ਹਾਂ ਜੇ ਤੁਸੀਂ RSS ਦੇ ਪਰਚੇ ਦੇਖੋ, ਆਪਣਾ ਉਹਨਾਂ ਦਾ ਆਰਗੇਨਾਈਜ਼ਰ ਹੈ, ਉਹਨਾਂ ਦਾ 5 ਜੰਨੇ ਹੈ, ਉਹਨਾਂ ਨੂੰ ਖੋਲ ਕੇ ਇੱਕ ਵਾਰੀ ਦੇਖੋ ਵੀ ਉਹਦੇ ਚ ਕਿਆ ਕੁਝ ਆ ਰਿਹਾ ਕਿ ਪੱਤਰਕਾਰਾਂ ਦੇ ਨਾਂ ਲੈ ਕੇ ਕਿਹਾ ਜਾ ਰਿਹਾ ਵੀ ਇਹ ਟਰੋਲ ਆਰਮੀ ਹੈ। ਇਹਨਾਂ ਨੂੰ ਟਰੋਲ ਦੱਸਿਆ ਜਾ ਰਿਹਾ ਜਿਹੜੇ ਲੋਕਾਂ ਨੂੰ ਸੱਚ ਦੱਸ ਰਹੇ ਆ, ਤੇ ਜਿਹੜੇ ਸੱਚ ਨਹੀਂ ਦੱਸ ਰਹੇ ਉਹ ਦੇਸ਼ ਭਗਤ ਆ ਤੇ ਝੰਡਾ ਲਾ ਕੇ ਇਹ ਵੀ ਕਹਿੰਦੇ ਆ ਵੀ ਇਹ ਹਿੰਦੁਸਤਾਨ ਤੇ ਹਮਲਾ। ਉਹ ਭਾਈ ਹਿੰਦੁਸਤਾਨ ਨਾਲ ਤਾਂ ਧੋਖਾ ਹੋ ਰਿਹਾ, ਜਿਹੜਾ ਲੋਕ ਨੰਗੇ ਕਰ ਰਹੇ ਆ ਉਹਨਾਂ ਨੂੰ ਤੁਸੀਂ ਜੱਲਿਆਂਵਾਲੇ ਬਾਗ 'ਚ ਗੋਲੀਆਂ ਚਲਾਉਣ ਵਾਲੇ ਦੱਸ ਰਹੇ ਹੋ। ਇਸ ਕਰਕੇ ਇਹ ਬਹੁਤ ਜ਼ਰੂਰੀ ਹੈ। ਬਾਕੀ ਜਿਨ੍ਹਾਂ ਲੋਕਾਂ ਨੂੰ ਅਜੇ ਵੀ ਸਮਝ ਨਹੀਂ ਆਈ, ਮੈਂ ਇੱਕ ਬੇਨਤੀ ਕਰੂੰਗਾ ਸ਼ਿੰਦਰਪਾਲ ਜੀ, ਪਿਛਲੇ ਦਿਨੀ ਵਾਸ਼ਿੰਗਟਨ ਪੋਸਟ ਵਿੱਚ ਇੱਕ ਰਿਪੋਰਟ ਛਪੀ ਸੀਗੀ, ਉਸ ਵਾਸ਼ਿੰਗਟਨ ਪੋਸਟ ਦੀ ਰਿਪੋਰਟ ਨੂੰ ਵੀ ਪੜ੍ਹ ਲਿਆ ਜਾਵੇ, ਜਿਹਦੇ 'ਚ ਇਹ ਦੱਸਿਆ ਗਿਆ ਕਿ ਅਡਾਨੀ ਸਾਹਿਬ ਕੰਮ ਕਿਵੇਂ ਕਰਦੇ ਆ। ਜਿੱਥੇ ਤੁਸੀਂ ਕੁਝ ਵੀ ਕੋਈ ਫੈਕਟਰੀ ਨਹੀਂ ਲਾ ਸਕਦੇ, ਜਿੱਥੇ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਲਾਇਸੈਂਸ ਨਹੀਂ ਮਿਲ ਸਕਦਾ, ਜਦੋਂ ਉਹ ਕਹਿੰਦੇ ਆ ਵੀ ਇੱਥੇ ਜੀ ਫੈਕਟਰੀ ਨਹੀਂ ਲੱਗਣੀ, ਉਹ ਕਹਿੰਦੇ ਅਡਾਨੀ ਸਾਹਿਬ ਸਰਕਾਰ ਨੂੰ ਕਹਿੰਦੇ ਵੀ ਭਾਈ ਕਾਨੂੰਨ ਬਦਲੋ। ਉੱਥੇ ਕਾਨੂੰਨ ਬਦਲ ਕੇ ਵਾਸ਼ਿੰਗਟਨ ਪੋਸਟ ਨੇ ਸਾਰੀਆਂ ਗੱਲਾਂ ਨੰਗੀਆਂ ਕੀਤੀਆਂ। ਉਹਨਾਂ ਨੂੰ ਪੜ੍ਹਨ ਦੀ ਜ਼ਰੂਰਤ ਹੈ ਕਿ ਜਿੱਥੇ ਕਾਨੂੰਨ ਆੜੇ ਆਉਂਦਾ ਕਹਿੰਦੇ ਕਾਨੂੰਨ ਬਦਲ ਦਿਓ, ਕਾਨੂੰਨ ਲਿਖ ਕੇ ਦੇ ਦਿਓ, ਪਾਰਲੀਮੈਂਟ 'ਚ ਪਾਸ ਹੋ ਜਾਂਦਾ। ਇਹ ਫੇਰ ਇਹ ਲੋਕ ਰਾਜ ਲੋਕਾਂ ਦੀ ਗੱਲ ਤਾਂ ਹੋਈ ਨਾ, ਇਹ ਤਾਂ ਉਹਨਾਂ ਦੇ ਆਪਣੇ ਬੰਦਿਆਂ ਦੀ ਗੱਲ ਹੈ। ਇਸ ਕਰਕੇ ਜ਼ਰੂਰੀ ਇਹ ਦੇਖਣਾ ਪੈਣਾ ਹੈ ਕਿ ਮੁਲਕ ਨੂੰ ਅੱਜ ਫੇਰ ਉਸੇ ਗਧੀ ਗੇਟ 'ਚ ਫਸਾਇਆ ਜਾ ਰਿਹਾ ਜਿਹੜੇ ਗਧੀ ਗੇਟ 'ਚੋਂ 1947 'ਚ ਨਿਕਲਿਆ ਸੀਗਾ। ਇਹ ਦੂਜੇ ਅਸੀਂ ਯੂਰਪ ਦੀਆਂ ਮਿਸਾਲਾਂ ਲੈ ਲਈਏ, ਭਾਈ ਯੂਰਪ ਨੂੰ ਵੀ ਇਵੇਂ ਹੀ ਪਹਿਲਾਂ ਕਾਰਪੋਰੇਟ ਤੇ ਸਰਕਾਰ ਨੇ ਜਿਹੜਾ ਕਬਜ਼ਾ ਕੀਤਾ ਸੀਗਾ ਉਹ ਕਾਰਪੋਰੇਟ ਤੇ ਮੀਡੀਆ ਤੇ ਕੀਤਾ ਸੀਗਾ। ਇਸੇ ਤਰ੍ਹਾਂ ਅੱਜ ਸਾਡੇ ਮੁਲਕ 'ਚ ਹੋ ਰਿਹਾ ਕਿ ਕਾਰਪੋਰੇਟ ਸੱਤਾ ਤੇ ਇਕੱਠ ਹੀ ਪਾ ਰਿਹਾ, ਸੱਤਾ ਵਾਲੇ ਲੋਕ ਦੂਜਿਆਂ ਨੂੰ ਤਾਂ ਭੰਡਦੇ ਆ ਪਰ ਆਪਣਾ ਕੰਮ ਜਿਹੜਾ ਆ ਉਹ ਇਮਾਨਦਾਰੀ ਨਾਲ ਨਹੀਂ ਕਰ ਰਹੇ, ਜਿਹੜਾ ਉਹਨਾਂ ਨੂੰ ਕਰਨਾ ਚਾਹੀਦਾ। ਹੁਣ ਕੱਲ ਨੂੰ ਦੇਖਦੇ ਵੀ ਇਹ ਕੀ ਇਹਦਾ ਆਂਦਾ ਹੈ, ਜਿਹੜਾ ਜਵਾਬ ਆਂਦਾ ਹੈ ਵੀ ਉਹ ਜ਼ਿੰਮੇਵਾਰੀ ਲੈਂਦੇ ਆ, ਕਿਉਂਕਿ ਜ਼ਿੰਮੇਵਾਰੀ ਲੈਣ ਦੀ ਮੇਰੀ ਮੰਸ਼ਾ ਇਹ ਹੈ ਜੇ ਸਾਡਿਆਂ ਮੁਲਕਾਂ 'ਚ ਇੱਧਰ ਯੂਰਪ ਵੱਲ ਕਿਤੇ ਵੀ ਕੁਝ ਹੋਇਆ ਹੁੰਦਾ ਤਾਂ ਹੁਣ ਤੱਕ ਜ਼ਿੰਮੇਵਾਰਾਂ ਨੇ ਅਸਤੀਫੇ ਦੇ ਕੇ ਲਾਂਭੇ ਹੋ ਜਾਣਾ ਸੀਗਾ। ਇਹ ਹੁੰਦੀ ਹੈ ਇਖਲਾਕੀ ਜ਼ਿੰਮੇਵਾਰੀ। ਇਖਲਾਕੀ ਜ਼ਿੰਮੇਵਾਰੀ ਸ਼ਾਸਤਰੀ ਤੋਂ ਬਿਨਾ ਬਾਅਦ 'ਚ ਤਾਂ ਕੋਈ ਐਸਾ ਬੰਦਾ ਆਇਆ ਨਹੀਂ ਜਿਹੜਾ ਆਪਣਾ ਕਹੇ। ਜਿਹੜੇ ਮਨਮੋਹਨ ਸਿੰਘ ਨੂੰ ਭੰਡਦੇ ਰਹੇ ਆ, ਮਨਮੋਹਨ ਸਿੰਘ ਉਹਨਾਂ ਨੇ ਠੀਕ ਹੈ ਕਿ ਉਹਨਾਂ ਦੇ ਆਪਣੇ ਵੇਲੇ ਜਿਹੜੀਆਂ ਉਦਾਰਵਾਦੀ ਨੀਤੀਆਂ ਜਿਨ੍ਹਾਂ ਨੇ ਮਜ਼ਦੂਰ ਜਮਾਤ ਨੂੰ, ਕਿਸਾਨਾਂ ਨੂੰ, ਆਪਾਂ ਸਾਰੇ ਦੇਖਦੇ ਆ ਕਿ ਕਿਸਾਨੀ ਦਾ ਕੰਮ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ। ਜਿਹੜੇ ਮਹਿਕਮੇ 'ਚ, ਜਿਹੜੇ ਖੇਤਰ 'ਚ ਇਹਨਾਂ ਕਾਰਪੋਰੇਟਾਂ ਦਾ ਕੋਈ ਤਜਰਬਾ ਵੀ ਨਹੀਂ ਹੁੰਦਾ, ਉੱਥੇ ਵੀ ਇਹਨਾਂ ਨੂੰ ਠੇਕਾ ਦੇ ਦਿੱਤਾ ਜਾਂਦਾ ਵੀ ਤੁਸੀਂ ਆਹ ਕੰਮ ਕਰ ਲਓ।
ਤੁਸੀਂ ਹੁਣੇ ਦੇਖਿਆ ਨਾ, ਆਪਣੇ ਗੁਜਰਾਤ ਵਿੱਚ ਪੁਲ ਡਿੱਗਿਆ, ਪੁਲ ਸਵਾਰਨ ਦਾ ਠੇਕਾ ਦਿੱਤਾ ਘੜੀਆਂ ਬਣਾਉਣ ਵਾਲੀ ਨੂੰ। ਦੱਸੋ ਜੀ, ਘੜੀਆਂ ਦਾ ਤਾਂ ਪੁਲ ਵਾਲਿਆਂ ਦਾ ਕਾਹਦਾ ਆਪਣਾ ਮੇਲ ਹੈ? ਇਸ ਕਰਕੇ ਜ਼ਰੂਰੀ ਇਹ ਹੈ ਕਿ ਉਹਨਾਂ ਲੋਕਾਂ ਨੂੰ ਭਾਲਿਆ ਜਾਵੇ ਜਿਹੜੇ ਸਾਡੇ ਮੁਲਕ 'ਚ ਬਹੁਤ ਸਾਰੇ ਲੋਕ ਮਾਹਰ ਨੇ ਐਸੀਆਂ ਗੱਲਾਂ ਦੇ, ਉਹਨਾਂ ਨੂੰ ਵਰਤਿਆ ਜਾਣਾ ਚਾਹੀਦਾ ਹੈ ਮੁਲਕ ਦੀ ਭਲਾਈ ਵਾਸਤੇ, ਲੋਕਾਂ ਦੀ ਭਲਾਈ ਵਾਸਤੇ। ਠੀਕ ਹੈ ਜੀ। ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਦੱਸ ਦਈਏ ਕਿ ਜਿਹੜੀ ਅੱਜ ਦੀ ਗੱਲਬਾਤ ਚੱਲ ਰਹੀ ਹੈ ਉਹਦੇ ਵਿੱਚ ਜਿਹੜੀਆਂ 8 ਕੰਪਨੀਆਂ ਨੇ ਉਹਦੀ ਤੁਹਾਨੂੰ ਤਸਵੀਰ ਵੀ ਅਸੀਂ ਦਿਖਾ ਦਿੰਦੇ ਹਾਂ। ਜਿਹੜੀ ਅਡਾਨੀ ਗਰੁੱਪ ਦੀ ਹੈ ਉਹਦੇ ਵਿੱਚ ਅਡਾਨੀ ਵਿਲਮਰ ਹੈ, ਅਡਾਨੀ ਪੋਰਟਸ ਐਂਡ ਸੇਜ਼ ਹੈ, ਤੇ ਅਡਾਨੀ ਗੈਸ ਕੰਪਨੀ ਹੈ ਉਹਨਾਂ ਦੀ, ਅਡਾਨੀ ਏਅਰਪੋਰਟਸ ਨੇ, ਅਡਾਨੀ ਪਾਵਰ ਹੈ, ਅਡਾਨੀ ਟਰਾਂਸਮਿਸ਼ਨ ਹੈ, ਅਡਾਨੀ ਰੀਨਿਊਏਬਲ ਜਿਹੜੀ ਐਨਰਜੀ ਹੈ, ਤੇ ਨਾਲ ਜਿਹੜੀ ਗ੍ਰੀਨ ਐਨਰਜੀ ਹੈ। ਸੋ ਇੱਕ ਕਿਸਮ ਦਾ ਦੇਖਿਆ ਜਾਵੇ ਕਿ ਅਡਾਨੀ ਗਰੁੱਪ ਨੇ ਹੀ ਜੋ ਭਾਰਤ ਦੀ ਸਾਰੀ ਜਿਹੜੀ ਇਕੋਨਮੀ ਹੈ ਜਾਂ ਜੋ ਵੀ ਡਿਵੈਲਪਮੈਂਟ ਹੈਗੀ ਉਹਦੇ ਇੱਕ ਕਿਸਮ ਦਾ ਕਬਜ਼ਾ ਕੀਤਾ ਹੋਇਆ। ਜਿਵੇਂ ਕਿ ਸੁੱਚਾ ਸਿੰਘ ਜੀ ਨੇ ਕਿਹਾ ਕਿ ਇਹ ਜੋ ਸਰਕਾਰ ਦੀ ਜਿਹੜੀ ਗਿਣੀਮੱਥੀ ਸਾਂਝੀ ਬਾਲਤਾ ਹੈ ਜਾਂ ਭਾਈਵਾਲੀ ਹੈ ਉਹ ਤੋਂ ਬਿਨਾਂ ਨਹੀਂ ਹੋ ਸਕਦਾ। ਗਿੱਲ ਸਾਹਿਬ ਜੀ, ਹੁਣ ਮੈਂ ਤੁਹਾਡੇ ਵੱਲ ਆਵਾਂਗਾ ਕਿ ਹੁਣ ਇਸ ਜਿਹੜੀ ਇਹ ਕੰਪਨੀ ਦੇ ਇੰਨੇ ਸ਼ੇਅਰ ਡਿਗੇ ਨੇ, ਬਹੁਤ ਸਾਰੇ ਲੋਕ ਇਸ ਤੋਂ ਪਿੱਛੇ ਹਟ ਜਾਣਗੇ, ਪਰ ਨਾਲ ਦੀ ਨਾਲ ਹੁਣ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਥੋੜੀ ਬਹੁਤੀ ਰਿਕਵਰੀ ਕਰ ਲਈ ਹੈ। ਕੀ ਇਹ ਜਿਹੜਾ ਝਟਕਾ ਹੈ ਇਸ ਕੰਪਨੀ ਨੂੰ ਜਾਂ ਇਸ ਗਰੁੱਪ ਨੂੰ ਲੱਗਾ ਹੈ, ਇਹ ਲੰਮਾ ਸਮਾਂ ਰਹਿਣ ਵਾਲਾ ਹੈ ਕਿ ਜਾਂ ਛੇਤੀ ਰਿਕਵਰੀ ਹੋ ਜਾਵੇਗੀ? ਤੁਹਾਡਾ ਕੀ ਵਿਚਾਰ ਹੈ? ਦੇਖੋ, ਜਿਹੜਾ ਇਹ ਝਟਕਾ ਲੱਗਿਆ ਹੈਗਾ ਇਹਦਾ ਅਸਰ ਆਉਣ ਵਾਲੇ ਦਿਨਾਂ 'ਚ ਰਹਿਣ ਵਾਲਾ ਹੈ, ਦੋ ਕਾਰਨਾਂ ਕਰਕੇ। ਇੱਕ ਤਾਂ ਹੈ ਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਇਸ ਕੰਪਨੀ ਬਾਰੇ ਬਣਿਆ ਸੀਗਾ, ਉਹ ਵਿਸ਼ਵਾਸ ਟੁੱਟਿਆ ਹੈ, ਖਾਸ ਕਰਕੇ ਆਮ ਲੋਕਾਂ ਦਾ। ਬੇਸ਼ੱਕ ਸਰਕਾਰ ਇਸ ਕੰਪਨੀ ਦੀ ਸਪੋਰਟ ਕਰਦੀ ਰਹੇ ਜਾਂ ਇਹਨੂੰ ਪ੍ਰੋਟੈਕਟ ਕਰਦੀ ਰਹੇ, ਲੇਕਿਨ ਆਮ ਲੋਕਾਂ ਦੇ ਮਨਾਂ ਦੇ ਵਿੱਚ ਇਸ ਕੰਪਨੀ ਦੇ ਵਰਕਿੰਗ ਬਾਰੇ ਸ਼ੰਕੇ ਜ਼ਰੂਰ ਪੈਦਾ ਹੋ ਗਏ ਨੇ। ਇਹ ਵੀ ਪਤਾ ਲੱਗ ਗਿਆ ਕਿ ਕੰਪਨੀ ਕਿਵੇਂ ਹੇਰਾਫੇਰੀ ਕਰਦੀ ਹੈ ਤੇ ਸ਼ੈੱਲ ਕੰਪਨੀਆਂ ਬਣਾ ਕੇ ਜਿਹੜਾ ਮੁਲਕ ਦਾ ਸਰਮਾਇਆ ਲੁੱਟ ਕੇ ਤੇ ਫਿਰ ਕਿਵੇਂ ਬੈਂਕਾਂ ਨੂੰ ਤੇ ਇੰਸ਼ੋਰੈਂਸ ਕੰਪਨੀਆਂ ਨੂੰ ਤੇ ਸ਼ੇਅਰ ਹੋਲਡਰਸ ਨੂੰ ਧੋਖਾ ਦਿੰਦੀ ਆ। ਸੋ ਇਸ ਕਰਕੇ ਇੱਕ ਤਾਂ ਇਹ ਅਸਰ ਰਹਿਣ ਵਾਲਾ ਹੈਗਾ। ਦੂਜਾ ਹੈ ਕਿ ਜਿਹੜੀ ਇੰਟਰਨੈਸ਼ਨਲ ਲੈਵਲ ਤੇ ਸਾਖ ਡਿੱਗੀ ਆ, ਜਿਵੇਂ ਇਸ ਕੰਪਨੀ ਦੇ ਸ਼ੇਅਰ ਜਿਹੜੇ ਆ ਕੁਛ ਜਿਹੜੀ ਇੰਟਰਨੈਸ਼ਨਲ ਸ਼ੇਅਰ ਮਾਰਕੀਟ ਦੇ ਵਿੱਚ ਉਹਨਾਂ ਦੀ ਕੀਮਤ ਡਿੱਗਣ ਕਰਕੇ ਉਹਨਾਂ ਨੂੰ ਲਾ ਦਿੱਤਾ ਗਿਆ, ਰਿਸਕੀ ਸ਼ੇਅਰ ਕਹਿ ਦਿੱਤਾ ਗਿਆ, ਉਹਦਾ ਵੀ ਅਸਰ ਪੈਣ ਵਾਲਾ ਰਹੇਗਾ। ਤੀਸਰੀ ਗੱਲ ਇਹ ਆ ਕਿ ਕਿਉਂਕਿ ਰੌਲਾ ਪੈ ਗਿਆ ਬਹੁਤ ਜ਼ਿਆਦਾ, ਤੇ ਗਵਰਨਮੈਂਟ ਨੂੰ ਪਾਰਲੀਮੈਂਟ ਦੇ ਵਿੱਚ ਕਿਸੇ ਨਾ ਕਿਸੇ ਸ਼ਕਲ ਦੇ ਵਿੱਚ ਕੋਈ ਨਾ ਕੋਈ ਜਵਾਬ ਦੇਣਾ ਪੈਣਾ। ਤੇ ਜਿਹੜੇ ਰੈਗੂਲੇਟਰ ਨੇ, ਖਾਸ ਕਰਕੇ ਸੇਬੀ ਆ ਜਿਵੇਂ, ਜਾਂ ਸਟੇਟ ਬੈਂਕ ਆਫ ਇੰਡੀਆ ਦੇ ਮੈਨੇਜਿੰਗ ਡਾਇਰੈਕਟਰ ਨੇ ਜਾਂ LIC ਦੇ ਨੇ, ਉਹਨਾਂ ਨੂੰ ਜਵਾਬ ਦੇਣਾ ਪੈਣਾ ਹੈਗਾ। ਤੇ ਇਸ ਕਰਕੇ ਜਿਸ ਤੇਜ਼ੀ ਨਾਲ ਇਸ ਕੰਪਨੀ ਨੂੰ ਫਾਇਦਾ ਦਿੱਤਾ ਜਾ ਰਿਹਾ ਸੀਗਾ, ਉਹਦੇ ਤੇ ਰੋਕ ਜ਼ਰੂਰ ਲੱਗੂਗੀ ਤੇ ਇਹ ਜਿਹੜਾ ਮਾਮਲਾ ਹੈ ਇਹ ਭਖਦਾ ਰਹਿਣਾ ਹੈ। ਦੂਸਰੀ ਗੱਲ ਹੈ ਕਿ ਇੱਕ ਹੋਰ ਗੱਲ ਹਿੰਡਨਬਰਗ ਰਿਪੋਰਟ ਨੇ ਲਿਆਂਦੇ ਆ ਕਿ ਇਸ ਕੰਪਨੀ ਦੇ ਜਿਹੜੇ ਰਿਸ਼ਤੇ ਨੇ, ਜਿਹੜੀਆਂ ਹਿੰਦੁਸਤਾਨ ਦੀਆਂ ਡਾਊਟਫੁਲ ਕੰਪਨੀਆਂ ਨੇ, ਜਿਹੜੇ ਪੈਸੇ ਲੈ ਕੇ ਭੱਜੇ ਨੇ ਪਹਿਲਾਂ, ਨੀਰਵ ਮੋਦੀ ਵਗੈਰਾ, ਹੀਰੇ ਜਵਾਹਰਾਤ ਦੇ ਜਿਹੜੇ ਟ੍ਰੇਡਰ ਨੇ, ਉਸ ਕੰਪਨੀ ਨਾਲ ਇਹਨਾਂ ਦੀਆਂ ਰਿਸ਼ਤੇਦਾਰੀਆਂ ਨੇ। ਤੋ ਇਸ ਕਰਕੇ ਇਹ ਦੇਖਣ ਵਾਲੀ ਗੱਲ ਹੈ ਕਿ ਇਹ ਐਸੀਆਂ ਕੰਪਨੀਆਂ ਨੇ ਜਿਹੜੇ ਮੁਲਕ ਦੇ ਪੈਸੇ ਲੁੱਟ ਕੇ ਵਿਦੇਸ਼ਾਂ 'ਚ ਲਾਉਂਦੇ ਨੇ। ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਹੈਫਾ ਪੋਰਟ ਇਹਨਾਂ ਨੇ ਇਜ਼ਰਾਈਲ ਦੇ ਵਿੱਚ ਲੈ ਲਈ ਆ, ਤਾਂ ਇਹਦਾ ਮਤਲਬ ਇਹ ਹੈ ਕਿ ਹਿੰਦੁਸਤਾਨ 'ਚ ਪੈਸੇ ਲਾਉਣ ਦੀ ਬਜਾਏ ਇਹ ਕੰਪਨੀਆਂ ਬਾਹਰ ਪੈਸੇ ਲਾਉਂਦੀਆਂ ਨੇ। ਇਸ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਇਹਨਾਂ ਨੂੰ ਜਿਹੜੀਆਂ ਟੈਕਸ ਰਿਆਇਤਾਂ ਦਿੱਤੀਆਂ ਜਾ ਰਹੀਆਂ ਨੇ ਉਹ ਵਾਪਸ ਲਈਆਂ ਜਾਣ। ਜਿਵੇਂ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੂੰਗਾ ਕਿ ਜਿਵੇਂ ਇਨਕਮ ਟੈਕਸ ਦੇ ਰੇਟ ਨੇ, ਜੇ ਤੁਹਾਡੀ ਆਮਦਨ ਜਿਹੜੀ ਆ ਉਹ 10 ਲੱਖ ਤੋਂ ਜਾਂ 15 ਲੱਖ ਤੋਂ ਵੱਧ ਜਾਂਦੀ ਆ ਤੇ ਉਹ 33% ਦੇ ਕਰੀਬ ਇਨਕਮ ਟੈਕਸ ਬਣਦਾ। ਲੇਕਿਨ ਜਿਹੜੀਆਂ ਕਾਰਪੋਰੇਟ ਟੈਕਸ ਹੈ ਉਹ ਹਿੰਦੁਸਤਾਨ ਦੇ ਵਿੱਚ 2019 'ਚ ਇਹਨਾਂ ਨੇ ਘਟਾ ਕੇ 38% ਤੋਂ 25% ਕਰਤਾ। ਤੋ ਐਸੀ ਰਿਆਤ ਦੇਣੀ ਐਸੀਆਂ ਕੰਪਨੀਆਂ ਨੂੰ ਗੈਰ ਵਾਜਬ ਹੈ, ਔਰ ਜਿਹੜੇ ਆਮ ਲੋਕ ਨੇ ਉਹਨਾਂ ਦੇ ਟੈਕਸ ਨਾਲ ਪੈਸਾ ਇਕੱਠਾ ਕੀਤਾ ਜਿਹੜਾ ਹੈ ਉਹ ਇਹਨਾਂ ਕੰਪਨੀਆਂ ਨੂੰ ਇਹਨਾਂ ਨੂੰ ਸਹੂਲਤਾਂ ਦੇਣੀਆਂ ਗਲਤ ਗੱਲ ਹੈ। ਹੁਣ ਵੀ ਮੌਜੂਦਾ ਬਜਟ ਦੇ ਵਿੱਚ ਤੁਸੀਂ ਦੇਖੋ ਕਿ ਟੋਟਲ ਬਜਟ ਦੇ ਵਿੱਚ ਜਿਹੜਾ ਕਾਰਪੋਰੇਟ ਟੈਕਸ ਦਾ ਹਿੱਸਾ ਹੈ ਉਹ 15% ਹੈ, ਜਦ ਕਿ ਜਿਹੜਾ ਕਾਰਪੋਰੇਟ ਸੈਕਟਰ ਹੈ ਉਹਦੇ ਕੋਲ 40% ਤੋਂ ਵੱਧ ਹਿੰਦੁਸਤਾਨ ਦੀ ਨੈਸ਼ਨਲ ਇਨਕਮ ਹੈ, ਔਰ ਵੈਲਥ ਜਿਹੜੀ ਆ ਉਹਦਾ ਸ਼ੇਅਰ 50% 60% ਦੇ ਕਰੀਬ ਹੈ। ਸੋ ਇਸ ਕਰਕੇ ਜਿਹੜੇ ਟੈਕਸ ਦੇ ਪ੍ਰਿੰਸੀਪਲ ਨੇ, ਕੈਨਨਸ ਆਫ ਟੈਕਸੇਸ਼ਨ ਨੇ, ਉਹ ਇਹ ਮੰਗ ਕਰਦੇ ਨੇ ਕਿ ਜਿਨ੍ਹਾਂ ਲੋਕਾਂ ਕੋਲ ਆਮਦਨ ਜ਼ਿਆਦਾ ਹੈ, ਸਾਧਨ ਜ਼ਿਆਦਾ ਹੈ, ਉਹਨਾਂ ਤੇ ਟੈਕਸ ਲਾ ਕੇ ਗਰੀਬਾਂ ਤੇ ਆਮ ਲੋਕਾਂ ਤੇ ਖਰਚ ਕੀਤਾ ਜਾਵੇ। ਸੋ ਮੌਜੂਦਾ ਟੈਕਸ ਦੇ ਵਿੱਚ, ਮੌਜੂਦਾ ਬਜਟ ਦੇ ਵਿੱਚ ਇਹਨਾਂ ਨੇ ਇਹਨਾਂ ਤੋਂ ਟੈਕਸ ਘੱਟ ਇਕੱਠੇ ਕੀਤੇ ਨੇ ਜਾਂ ਪ੍ਰੋਵੀਜ਼ਨ ਹੈ,
ਔਰ ਆਮ ਲੋਕਾਂ ਤੋਂ ਟੈਕਸ ਇਕੱਠੇ ਕਰਕੇ ਇਹਨਾਂ ਨੂੰ ਸਹੂਲਤਾਂ ਦੇਣ ਵਾਲੀ ਜਿਹੜੀ ਗੱਲ ਹੈ ਉਹ ਅਜੇ ਵੀ ਜਾਰੀ ਹੈ। ਔਰ ਇਸ ਰਿਪੋਰਟ ਦਾ ਬਜਟ ਦੇ ਟਾਈਮ ਤੇ ਆਉਣਾ ਮੈਂ ਸਮਝਦਾ ਕਾਫੀ ਵੱਡਾ ਬੰਬਸ਼ੈਲ ਹੈ, ਤੇ ਉਹਨੇ ਇੱਕ ਨਵੀਂ ਬਹਿਸ ਚਲਾਤੀ ਮੁਲਕ ਦੇ ਵਿੱਚ ਕਿ ਆਰਥਿਕ ਵਿਕਾਸ ਕਿਹਨਾਂ ਲਈ, ਕੀ ਆਰਥਿਕ ਵਿਕਾਸ ਕੰਪਨੀਆਂ ਲਈ ਲਿਆਉਣਾ ਹੈ ਕਿ ਜਾਂ ਆਰਥਿਕ ਵਿਕਾਸ ਲੋਕਾਂ ਲਈ ਲਿਆਉਣਾ ਹੈ। ਸੋ ਇਹ ਦੇਖਣ ਚ ਆਇਆ ਜਿਵੇਂ ਪਿਛਲੀਆਂ ਰਿਪੋਰਟਾਂ ਆਈਆਂ ਨੇ ਡੈਵੋਸ ਦੇ ਵਿੱਚ ਕਾਨਫਰੰਸ ਦੇ ਵਿੱਚ ਸਮੇਂ 2 ਰਿਪੋਰਟਾਂ ਸਾਡੇ ਸਾਹਮਣੇ ਆਈਆਂ ਨੇ। ਇੱਕ ਇੰਟਰਨੈਸ਼ਨਲ ਰਿਪੋਰਟ ਜਿਹੜੀ ਫਰਾਂਸ ਬੇਸਡ ਕੰਪਨੀ ਨੇ ਆ ਉਹਨੇ ਵੀ ਦੱਸਿਆ ਵੀ ਕਿਵੇਂ ਹਿੰਦੁਸਤਾਨ 'ਚ ਇਨਇਕੁਐਲਿਟੀ ਬਹੁਤ ਜ਼ਿਆਦਾ ਹੈ। ਇੱਕ ਰਿਪੋਰਟ ਜਿਹੜੀ ਹੈ ਉਹ ਦੂਸਰੀ ਕੰਪਨੀ ਨੇ ਲਿਆਂਦੀ ਆ, ਉਹਨੇ ਵੀ ਦੱਸਿਆ ਕਿ ਕਿਵੇਂ ਪਿਛਲੇ 2 ਸਾਲਾਂ 'ਚ ਇਹਨਾਂ ਦੀ $100 ਬਿਲੀਅਨ ਦੀ ਵੈਲਥ ਵੱਧ ਗਈ ਆ ਕੰਪਨੀ। ਇਸ ਕਰਕੇ ਟੈਕਸ ਰਜੀਮ ਵੀ ਬਦਲ ਦੀ ਲੋੜ ਹੈ ਤਾਂ ਕਿ ਜਿਹੜਾ ਸਿਸਟਮ ਦੀ ਵਰਕਿੰਗ ਹੈ, ਜਿਹੜੀ ਕੰਸਟੀਟਿਊਸ਼ਨ ਸਾਡਾ ਕਹਿੰਦਾ ਹੈ ਕਿ ਅਸੀਂ ਇਹੋ ਜਿਹਾ ਨਿਜ਼ਾਮ ਨਹੀਂ ਬਣਾਉਣਾ ਜਿਹਦੇ 'ਚ ਆਰਥਿਕ ਸ਼ਕਤੀ ਜਿਹੜੀ ਆ ਥੋੜੇ ਹੱਥਾਂ ਦੇ ਵਿੱਚ ਕੇਂਦਰਿਤ ਹੋ ਜੇ। ਸੋ ਇਹਨੂੰ ਬਦਲਣ ਵਾਸਤੇ ਜ਼ਰੂਰੀ ਆ ਕਿ ਜਿਹੜੇ ਵੱਡੇ ਘਰਾਣੇ ਨੇ ਜਿਨ੍ਹਾਂ ਕੋਲ ਵੈਲਥ ਹੈ ਉਹਨਾਂ ਤੇ ਵੈਲਥ ਟੈਕਸ ਵੀ ਲਾਇਆ ਜਾਏ, ਕਾਰਪੋਰੇਟ ਟੈਕਸ ਦਾ ਰੇਟ ਵੀ ਵਧਾਇਆ ਜਾਵੇ ਤੇ ਇਨਹੈਰੀਟੈਂਸ ਟੈਕਸ ਵੀ ਲਾਇਆ ਜਾਵੇ ਤਾਂ ਕਿ ਜਿਹੜੀ ਇਨਇਕੁਐਲਿਟੀ ਆ ਸਮਾਜ ਵਿੱਚ ਘਟਾਈ ਜਾਵੇ ਤੇ ਲੋਕਾਂ ਨੂੰ ਵਿਕਾਸ ਦੇ ਵਿੱਚ ਹਿੱਸੇਦਾਰੀ ਦਿੱਤੀ ਜਾ ਸਕੇ। ਸੋ ਇਹ ਡਿਬੇਟ ਦਾ ਹਿੱਸਾ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਬਣਨਗੀਆਂ ਤੇ ਇਹਦੇ ਨਾਲ ਜ਼ਰੂਰ ਕੁਛ ਨਾ ਕੁਛ ਅਸਰ ਹੋਏਗਾ। ਦੂਸਰੀ ਗੱਲ ਇਹ ਹੈ ਕਿ ਇਹ ਕੰਪਨੀਆਂ ਜਿਹੜੀਆਂ ਨੇ ਇਹ ਸਰਕਾਰ ਤੋਂ ਮਿਡਲ ਕਲਾਸ ਦਾ ਪੈਸਾ ਲੈ ਕੇ ਸਰਕਾਰੀ ਕੰਪਨੀਆਂ ਖਰੀਦ ਰਹੇ ਨੇ, ਇਹ ਨਵੀਆਂ ਕੰਪਨੀਆਂ ਨਹੀਂ ਬਣਾ ਰਹੇ। ਸੋ ਜੇ ਤਾਂ ਇਹਨਾਂ 'ਚ ਹਿੰਮਤ ਹੁੰਦੀ ਤੇ ਨਵੀਆਂ ਕੰਪਨੀਆਂ ਬਣਾ ਕੇ ਨਵੇਂ ਰੁਜ਼ਗਾਰ ਪੈਦਾ ਕਰਦੇ। ਇਹ ਕੀ ਕਰ ਰਹੇ ਨੇ, ਜਿਹੜੇ ਐਗਜ਼ਿਸਟਿੰਗ ਰੁਜ਼ਗਾਰ ਨੇ, ਐਗਜ਼ਿਸਟਿੰਗ ਕੰਪਨੀਆਂ ਨੇ, 에ਅਰਪੋਰਟਸ ਨੇ, ਪੋਰਟਸ ਨੇ, ਰੇਲਵੇ ਨੇ, ਉਹਨਾਂ ਦੇ ਮੁਲਾਜ਼ਮਾਂ ਦੀਆਂ ਨੌਕਰੀਆਂ ਕੱਚੀਆਂ ਤੇ ਕੰਟਰੈਕਟ ਦੇ ਕਰ ਰਹੇ ਨੇ। ਸੋ ਇਹ ਮੈਂ ਸਮਝਦਾ ਵਰਤਾਰਾ ਜਿਹੜਾ ਬਦਲਣਾ ਚਾਹੀਦਾ ਤੇ ਇਸ ਰਿਪੋਰਟ ਨੇ ਕਾਫੀ ਗੱਲਾਂ ਇਹੋ ਜਿਹੀਆਂ ਵੀ ਫੋਕਸ ਕਰਨ ਦੀ ਕੋਸ਼ਿਸ਼ ਕੀਤੀ ਆ। ਦੇਖਣ ਨੂੰ ਇਹ ਲੱਗ ਰਿਹਾ ਹੈਗਾ ਜਿੱਦਾਂ ਆਪਾਂ ਈਸਟ ਇੰਡੀਆ ਕੰਪਨੀ ਦੀ ਗੱਲ ਕਰਦੇ ਸੀ, ਈਸਟ ਇੰਡੀਆ ਕੰਪਨੀ ਨੇ ਸਾਰਾ ਹੀ ਭਾਰਤ ਨੂੰ ਕੰਟਰੋਲ ਕਰ ਰਿਹਾ ਸੀ। ਇਹ ਜਿਹੜੀ ਪਾਰਟੀ ਹੈਗੀ ਅਡਾਨੀ ਪਾਰਟੀ ਆ, ਇਹਦਾ ਵੀ ਕੋਈ ਚਾਲ ਚੱਲਣ ਇਹੋ ਜਿਹਾ ਲੱਗਦਾ। ਤੇ ਤੁਸੀਂ ਬੜੀ ਰੌਚਕ ਗੱਲ ਦੱਸੀ ਆ ਕਿ ਇਹਨਾਂ ਦੀਆਂ ਰਿਸ਼ਤੇਦਾਰੀਆਂ ਉਹਨਾਂ ਕੰਪਨੀਆਂ ਨਾਲ ਨੇ ਜਿਹੜੇ ਕਿ ਪੈਸਾ ਲੈ ਕੇ ਭੱਜਣ ਦੀ ਉਹਨਾਂ ਨੇ ਕੀਤੀ ਆ। ਔਰ ਇਹ ਵੀ ਹੁਣ ਸਾਫ਼ ਜ਼ਾਹਰ ਹੋ ਗਿਆ ਕਿ ਦਾਲ ਵਿੱਚ ਕੁਝ ਕਾਲਾ ਕਾਲਾ ਨਹੀਂ ਹੈਗਾ, ਕਿ ਦਾਲ ਹੀ ਕਾਲੀ ਹੋ ਗਈ ਆ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਸਵਾਲ ਕਰਾਂਗਾ, ਜਿਹੜਾ RBI ਰਿਜ਼ਰਵ ਬੈਂਕ ਆਫ ਇੰਡੀਆ ਹੈਗਾ ਉਹਨੇ ਹੁਣ ਹੋਰ ਬੈਂਕਾਂ ਨੂੰ ਕਿਹਾ ਕਿ ਸਾਨੂੰ ਦੱਸੋ ਕਿ ਕਿਹੜੀਆਂ ਬੈਂਕਾਂ ਨੇ ਇਹਨਾਂ ਕੰਪਨੀਆਂ ਨੂੰ ਕਿੰਨਾ ਕਰਜ਼ਾ ਦਿੱਤਾ। ਕੀ ਇਹਦੇ ਬਾਰੇ ਕੋਈ ਸਪਸ਼ਟ ਹੋਇਆ? ਕਿਸੇ ਨੇ ਕੋਈ ਜਾਣਕਾਰੀ ਦਿੱਤੀ? ਕਿਸੇ ਬੈਂਕ ਨੇ ਤੁਹਾਨੂੰ ਕੋਈ ਜਾਣਕਾਰੀ ਮਿਲੀ ਹੋਵੇ? ਜਿਹੜੇ RBI ਨੂੰ ਕਿਉਂਕਿ ਖਤਰਾ ਪੈ ਗਿਆ ਹੁਣ ਕਿ ਇਹ ਸਵਾਲ ਪਾਰਲੀਮੈਂਟ 'ਚ ਉੱਠ ਰਹੇ ਨੇ ਤੇ ਉਹਨਾਂ ਤੋਂ ਵੀ ਪੁੱਛਿਆ ਜਾਏਗਾ ਕਿ ਉਹਨਾਂ ਨੇ ਸਮੇਂ ਸਿਰ ਕਾਰਵਾਈ ਕਿਉਂ ਨਹੀਂ ਕੀਤੀ। ਤੇ ਇਸ ਕਰਕੇ RBI ਆਪਣੇ ਤੌਰ ਤੇ ਇਹ ਤਾਂ ਕੋਸ਼ਿਸ਼ ਕਰ ਰਿਹਾ ਕਿ ਇਨਫੋਰਮੇਸ਼ਨ ਇਕੱਠੀ ਕੀਤੀ ਜਾਏ ਕਿ ਕਿਹੜੇ ਬੈਂਕ ਦੇ ਪੈਸੇ ਲੱਗੇ ਨੇ। ਲੇਕਿਨ ਜਿਹੜਾ ਮੀਡੀਆ ਵਿੱਚ ਆ ਰਿਹਾ ਕਿ ਸਟੇਟ ਬੈਂਕ ਆਫ ਇੰਡੀਆ, ਪੰਜਾਬ ਨੈਸ਼ਨਲ ਬੈਂਕ ਤੇ ਇੱਕ ਹੋਰ ਬੈਂਕ, ਇਹ 3 ਬੈਂਕਾਂ ਦੇ ਵਿੱਚ ਇਹਨਾਂ ਦੇ ਉੱਤੇ ਕਾਫੀ ਪੈਸੇ ਲਾਏ ਹੋਏ ਨੇ। ਔਰ ਇਹ ਕਿੰਨੀ ਕੁ ਰਿਪੋਰਟ ਆਈ ਹੈ, ਕਿੰਨਾ ਕੁ ਕੀਤਾ ਹੈ, ਲੇਕਿਨ ਰਿਜ਼ਰਵ ਬੈਂਕ ਨੇ ਵੀ ਟਾਈਮ ਸਿਰ ਕੋਈ ਕਾਰਵਾਈ ਨਹੀਂ ਕੀਤੀ ਕਿਉਂਕਿ ਰਿਜ਼ਰਵ ਬੈਂਕ ਆਫ ਇੰਡੀਆ ਵੀ ਓਨਾ ਹੀ ਜ਼ਿੰਮੇਵਾਰ ਹੈ ਜਿੰਨਾ ਸੇਬੀ ਜ਼ਿੰਮੇਵਾਰ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ RBI ਦਾ ਜਿਹੜਾ ਗਵਰਨਰ ਹੈ, ਜਿਹੜਾ ਕਿ ਆਪ ਉਹਦਾ ਡਿਸਪਲਿਨ ਹਿਸਟਰੀ ਦਾ ਹੈਗਾ, IAS ਅਫਸਰ ਹੈ, ਉਹਨਾਂ ਨੇ ਵੀ ਸਮੇਂ ਸਿਰ ਕਾਰਵਾਈ ਨਹੀਂ ਕੀਤੀ। ਉਹ ਵੀ ਕਟਹਿਰੇ 'ਚ ਖੜੇ ਕਰਨੇ ਚਾਹੀਦੇ ਨੇ। ਬਹੁਤ ਵਧੀਆ ਤੁਸੀਂ ਸਲਾਹ ਦਿੱਤੀ ਹੈ। ਤੇ ਨਾਲ ਦੀ ਨਾਲ ਮੈਂ ਕੇ ਜੀ ਤੁਹਾਡੇ ਵੱਲ ਆਵਾਂਗਾ ਤੇ ਹੁਣ ਇਹ ਜਿਹੜੀ ਗੱਲ ਅਸੀਂ ਕਰਦੇ ਹਾਂ, ਔਰ ਪਿਛਲੇ ਸਮੇਂ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਇੱਕ BBC ਦੀ ਇੱਕ ਬੜੀ ਵਿਵਾਦ ਦਾ ਚਰਚਿਤ ਜਿਹੜੀ ਰਿਪੋਰਟ ਪੇਸ਼ ਕੀਤੀ ਗਈ ਸੀ ਜੋ ਗੁਜਰਾਤ ਦੇ ਦੰਗਿਆਂ ਬਾਰੇ ਸੀ। ਤੇ ਉਦੋਂ ਮੋਦੀ ਨੇ ਕਿਹਾ ਸੀ ਸਾਡੇ ਦੇਸ਼ ਤੇ ਹਮਲਾ ਹੋ ਗਿਆ ਹੈ। ਤੇ ਹੁਣ ਦੂਜਾ ਹਮਲਾ ਇਸ ਨੇ ਕਿਹਾ ਕਿ ਇਹ ਅਡਾਨੀ ਗਰੁੱਪ ਤੇ ਨਹੀਂ, ਇਹ ਸਾਰੇ ਭਾਰਤ ਤੇ ਹਮਲਾ ਕੀਤਾ ਗਿਆ ਹੈ। ਇਹਨੂੰ ਕਿਸ ਤਰ੍ਹਾਂ ਜਸਟੀਫਾਈ, ਇਸ ਨੂੰ ਕਿਸ ਤਰ੍ਹਾਂ ਇਹਦੇ ਨਾਲ ਇਨਸਾਫ ਕੀਤਾ ਜਾ ਸਕਦਾ ਇਸ ਸਟੇਟਮੈਂਟ ਦੇ ਨਾਲ? ਕੇਰ ਜੀ ਮੈਂ ਤੁਹਾਨੂੰ ਪੁੱਛਾਂਗਾ। ਇਹ ਤੋਂ ਪਹਿਲਾਂ ਵੀ ਹੋ ਚੁੱਕਿਆ ਵੀ ਇੰਦਰਾ ਇਜ਼ ਇੰਡੀਆ, ਹੁਣ ਅਡਾਨੀ ਇਜ਼ ਇੰਡੀਆ। ਇਹ ਤਾਂ ਕੋਈ ਖਾਸ ਗੱਲ ਨਹੀਂ ਜੀ, ਇਹਨੂੰ ਕਿਸੇ ਨੇ ਮੰਨਿਆ ਹੀ ਨਹੀਂ ਹੈ ਵੀ ਅਡਾਨੀ ਵੀ ਇੰਡੀਆ ਹੋ ਸਕਦਾ। ਝੰਡਾ ਵਰਤ ਕੇ ਉਹਨਾਂ ਨੇ ਆਪਣੀ ਜਿਹੜੀ ਆ ਨਾ ਅਹਿਲੀ ਉਹ ਸਾਬਤ ਕਰ ਦਿੱਤੀ ਹੈ। ਇਸ ਕਰਕੇ ਫਿਰ ਹਿੰਡਨਬਰਗ ਵਾਲਿਆਂ ਨੇ ਵੀ ਕਿਹਾ ਨਾ ਵੀ ਨਕਲੀ ਰਾਸ਼ਟਰਵਾਦ ਪਿੱਛੇ ਲੁੱਕ ਕੇ ਤੁਸੀਂ ਆਪਣਾ ਬਚਾਅ ਨਹੀਂ ਕਰ ਸਕਦੇ। ਸਾਡੇ ਸਵਾਲਾਂ ਦਾ ਜਵਾਬ ਦੇ ਦਿਓ। 88 ਸਵਾਲ ਨੇ, 88 ਸਵਾਲਾਂ ਦਾ ਤੁਸੀਂ ਜਵਾਬ ਦੇ ਦਿਓ। ਉਹ 88 ਸਵਾਲ ਨਹੀਂ, ਉਹ ਹੇਰਾ ਫੇਰੀਆਂ ਨੇ 88 ਕਿਸਮ ਦੀਆਂ। ਤੇ 88 ਕਿਸਮ ਦੀਆਂ ਹੇਰਾ ਫੇਰੀਆਂ ਦਾ ਉਹਨਾਂ ਨੇ ਮੰਗਿਆ ਵੀ ਤੁਸੀਂ ਕੋਈ ਤਸੱਲੀ ਬਖਸ਼ ਜਵਾਬ ਦੇ ਦਿਓ। ਉਹਨੇ ਜਵਾਬ ਦੇਣ ਦੀ ਬਜਾਏ ਆਪਣਾ ਹਮਲਾ ਦੱਸੀ ਜਾਂਦੇ ਆ। ਇਹੀ ਗੱਲ ਡਾਕੂਮੈਂਟਰੀ ਨਾਲ ਹੋਈ ਹੈ। ਡਾਕੂਮੈਂਟਰੀ ਜੋ ਦਿਖਾਇਆ ਗਿਆ
ਉਹ ਸਾਰਾ ਕੁਝ ਵਾਪਰਿਆ ਹੋਇਆ ਹੈ। ਇਹ ਕੋਈ ਹੁਣ ਦੀ ਗੱਲ ਤਾਂ ਹੈ ਨਹੀਂ, 2002 ਦੀ ਗੱਲ ਹੈ। ਉਹ ਸਾਰਾ ਕੁਝ ਵਾਪਰਿਆ ਹੋਇਆ। ਉਹਨਾਂ ਨੇ ਮੁੜ ਕੇ ਫੇਰ ਬੇਹੀ ਕੜੀ ਨੂੰ ਚੜਾ ਕੇ ਆਪਣਾ ਉਬਾਲ ਦਿੱਤਾ। ਉਹਨਾਂ ਦੇ ਰੌਲਾ ਇਸ ਕਰਕੇ ਪੈ ਗਿਆ ਵੀ ਹੁਣ ਕਿਉਂ ਦਿਖਾ ਰਹੇ, ਕਿਉਂਕਿ ਅਗਲੇ ਸਾਲ ਚੋਣਾਂ ਨੇ। ਉਹ ਚੋਣਾਂ 'ਚ ਇਹ ਸਾਰੀਆਂ ਗੱਲਾਂ ਇੱਕ ਫਿੱਕਾਪਣ ਪੈਦਾ ਕਰਨਗੀਆਂ। ਇਹ ਤੁਸੀਂ ਦੇਖੋ, ਇਹ ਜਿਹੜਾ ਕੁਝ ਅੱਜ ਸਾਡੇ ਹੋਇਆ ਹੈ 2008-9 'ਚ ਜਿਹੜੀ ਆਪਣੀ ਮਹਾਮੰਦੀ, ਆਰਥਿਕ ਮੰਦੀ ਅਮਰੀਕਾ ਤੋਂ ਤੁਰੀ ਸੀਗੀ, ਇਹੀ ਕਾਰਨ ਸੀਗਾ ਨਾ ਉਹਦਾ ਵੀ ਬਹੁਤਾ। ਤੇ ਉਹਨਾਂ ਨੇ ਉਹ ਚੀਜ਼ਾਂ ਵੇਚ ਦਿੱਤੀਆਂ, ਹਵਾ ਵੇਚ ਦਿੱਤੀਆਂ। ਅੱਜ ਜਿਹੜਾ ਕਿਸਾਨ ਹੈ ਉਹਦੇ ਖੇਤ ਦਾ ਕੀਮਤ ਹੈਗਾ 20 ਲੱਖ ਰੁਪਈਏ, 15 ਲੱਖ ਰੁਪਈਏ, 20 ਲੱਖ ਰੁਪਈਏ। ਜੇ ਉਹ ਬੈਂਕ ਜਾਂਦਾ ਹੈ, ਉਹਨੂੰ ਉਹਦੇ ਮੁਕਾਬਲੇ ਤੇ 10-15 ਲੱਖ ਰੁਪਈਆ ਮਿਲੇਗਾ ਕਰਜ਼ਾ, ਕਿਉਂਕਿ ਉਹ ਉੱਥੇ ਗਹਿਣੇ ਰੱਖਦਾ ਹੈਗਾ। ਪਰ ਜੇ ਅਡਾਨੀ ਹੋਣੀ ਜਾਣ, ਉਹੀ ਖੇਤ 10-15-20 ਕਰੋੜ ਦਾ ਰੱਖ ਸਕਦੇ ਆ, ਤੇ ਬੈਂਕ ਵਾਲਿਆਂ ਨੂੰ ਕਹਿਣਗੇ ਨਹੀਂ ਜੀ ਇਹਦੀ ਕੀਮਤ 20 ਕਰੋੜ ਆ, ਕਿਉਂਕਿ ਅਸੀਂ ਫਲਾਨੇ ਨੂੰ ਵੇਚਿਆ ਹੈ, ਤੇ ਫਲਾਨਾ ਵੀ ਗਵਾਹੀ ਦੇਣ ਦਾ ਹਾਂ ਜੀ। ਤੇ ਦੂਜੇ ਪਾਸੇ ਜਿਹੜੀ ਸਰਕਾਰ ਹੈ ਉਹ ਕਹਿੰਦੀ ਵੀ ਇਹਦੇ ਬਾਰੇ ਤੁਹਾਨੂੰ ਕੋਈ ਵੀ ਜਾਂਚ ਪੜਤਾਲ ਦੀ ਲੋੜ ਨਹੀਂ, ਜਿੰਨਾ ਕਹਿੰਦਾ ਇੰਨਾ ਹੀ ਭਾਅ ਹੋਣਾ, ਇਹਦੇ ਮੁਤਾਬਕ ਇਹਨੂੰ ਦੇ ਦਿਓ। ਸੋ ਇਹ ਅੱਜ ਜਿਹੜਾ ਕੁਝ ਹੋ ਰਿਹਾ ਹੈ, ਉਹ ਹੋ ਰਿਹਾ ਸਾਰਾ ਸਿਆਸਤ ਦੀ ਭਾਈਵਾਲੀ ਨਾਲ। ਸਿਆਸਤ ਦੀ ਭਾਈਵਾਲ ਕਿਉਂ ਜ਼ਰੂਰੀ ਹੈ? ਕਿਉਂਕਿ ਸਿਆਸਤ ਨੂੰ ਅੱਜ ਜਿਹੜੀਆਂ ਚੋਣਾਂ ਨੇ ਉਹ ਸਾਰੀਆਂ ਹੀ ਜਿਹੜੀਆਂ ਅਵਾਰਾ ਪੂੰਜੀ, ਮੈਂ ਉਹਨੂੰ ਕਹਿੰਦਾ, ਬਲੈਕ ਮਨੀ ਤਾਂ ਹੈ ਹੀ ਹੈ, ਇਹ ਬਲੈਕ ਮਨੀ ਤੋਂ ਵੀ ਗਾਹ ਲੰਘ ਗਈ ਹੈ, ਤੇ ਅਵਾਰਾ ਪੂੰਜੀ ਉੱਥੇ ਖਰਚ ਕੀਤੀ ਜਾ ਰਹੀ, ਜਿਹਦਾ ਸੋਰਸ ਕੋਈ ਨਹੀਂ ਦੱਸਿਆ ਜਾਂਦਾ। ਜਿਵੇਂ ਹੁਣ ਸ਼ੈਲ ਕੰਪਨੀਆਂ ਦਾ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡੇ 'ਚ ਮਾਰੀਸ਼ਸ ਜਿਹੜਾ ਅਡਾਨੀ ਦਾ ਭਾਈ ਹੈ, ਉਹਦੀਆਂ ਕੰਪਨੀਆਂ ਨੇ ਪੈਸਾ ਲਾਇਆ, ਤੇ ਉਹਦਾ ਸੋਰਸ ਆਫ ਇਨਕਮ ਕੀ ਹੈ? ਕਹਿੰਦੇ ਜੀ ਇਹ ਨਹੀਂ ਸਾਨੂੰ ਪਤਾ ਵੀ ਸੋਰਸ ਆਫ ਇਨਕਮ ਤਾਂ ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਭਾਰਤੀ ਪੈਸਾ ਉੱਥੇ ਪਹੁੰਚਦਾ ਹੈ ਜਾਂ ਦੂਜੇ ਸੋਰਸਾਂ ਰਾਹੀਂ ਪਜਾਇਆ ਜਾਂਦਾ ਹੈ। ਉਹ ਕਿੰਨਿਆਂ ਮੁਲਕਾਂ 'ਚੋਂ ਘੁੰਮ ਕੇ, ਇਹ ਸਾਡੇ ਮੁਲਕਾਂ 'ਚ ਇਹ ਆਮ ਜਿਹੀ ਰਵਾਇਤ ਹੈ ਕਿ ਸਾਰਾ ਹੀ ਬਲੈਕ ਮਨੀ ਕੱਢ ਕੇ ਉਹਨੂੰ ਵਾਈਟ ਕੀਤਾ ਜਾਂਦਾ। ਹਾਲਾਂਕਿ ਪਿਛਲੇ ਚੋਣਾਂ 'ਚ ਇਹ ਕਿਹਾ ਗਿਆ ਸੀਗਾ ਵੀ ਜਿਹੜਾ ਬਲੈਕ ਮਨੀ ਦਾ ਕੰਮ ਆ ਇਹ ਸਾਰਾ ਹੀ ਖਤਮ ਕਰ ਦਿੱਤਾ ਜਾਣਾ। ਇਹੀ ਤਾਂ ਜਦੋਂ GST ਆਉਂਦੀ ਹੈ, ਇਹੀ ਜਦੋਂ ਆਪਣਾ ਨਵੀਂ ਕਰੰਸੀ ਪੈਦਾ ਕੀਤੀ ਜਾਂਦੀ ਹੈ, ਉਦੋਂ ਵੀ ਇਹੀ ਨਾਰਾ ਦਿੱਤਾ ਜਾਂਦਾ ਵੀ ਕਾਲੇ ਧਨ ਨੂੰ ਖਤਮ ਕਰਾਂਗੇ। ਇਹ ਸਾਰਾ ਹੀ ਕਾਲੇ ਧਨ ਦਾ ਜਿਹੜਾ ਵਪਾਰ ਹੈ, ਜਿਹੜੀ ਹੱਟੀ ਹੈ, ਉਹ ਸਾਰੀ ਤਾਂ ਹੁਣ ਨੰਗੀ ਹੋ ਗਈ ਹੈ। ਇਹ ਅਦਾਲਤਾਂ ਨੂੰ ਵੀ ਚਾਹੀਦਾ, ਉਹਨਾਂ ਕੰਪਨੀਆਂ ਨੂੰ ਵੀ ਚਾਹੀਦੀਆਂ ਜਿਹੜੀਆਂ ਰੈਗੂਲੇਟਰੀ ਸੰਸਥਾਵਾਂ ਨੇ, ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ। ਜਿਵੇਂ ਹੁਣੇ ਗਿੱਲ ਸਾਹਿਬ ਹੋਰਾਂ ਨੇ ਕਿਹਾ ਕਿ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਕਿਉਂ ਨਹੀਂ ਨਿਭਾਈ? ਕਿਉਂਕਿ ਉਹਨਾਂ ਤੇ ਕੁੰਡਾ ਸਿਆਸਤ ਦਾ ਹੈ। ਸਿਆਸਤ ਵੱਲੋਂ ਜੋ ਵੀ ਹੁਕਮ ਆਉਂਦਾ ਹੈ ਉਹਨਾਂ ਨੂੰ ਕਰਨਾ ਪੈਂਦਾ ਹੈ। ਜਦੋਂ ਕੁੰਡਾ ਕਮਜ਼ੋਰ ਹੋਏਗਾ, ਜਿਹੜਾ ਮਰਜੀ ਬੂਹੇ ਨੂੰ ਠੁੱਡ ਮਾਰ ਕੇ ਅੰਦਰ ਜਾ ਵੜੇ। ਇਹ ਠੁੱਡ ਮਾਰ ਕੇ ਅੰਦਰ ਵੜਨ ਵਾਲੇ ਆ। ਉਹ ਆਪਣੀ TMC ਦੀ ਇੱਕ ਪਾਰਲੀਮੈਂਟ ਮੈਂਬਰ ਹੈ ਬੀਬੀ ਮਹੁਆ ਮੋਤਰਾ, ਉਹਨੇ ਸਾਰਾ ਕੁਝ ਦੱਸਿਆ ਕਿ ਇਹ ਆਪਣੇ ਜਿਹੜੀ ਸੇਬੀ ਹੈ ਉਹਨੇ ਕਾਹਤੋਂ ਨਹੀਂ ਇਹਦੀ ਦਖਲ ਅੰਦਾਜ਼ੀ ਕੀਤੀ, ਇਹਦੇ ਤੇ ਕੁੰਡਾ ਰੱਖਿਆ। ਉਹਨੇ ਕਾਰਨ ਦੱਸਿਆ ਕਿਉਂਕਿ ਜਿਹੜਾ ਸੇਬੀ ਦਾ ਸਭ ਤੋਂ ਬੜਾ ਵਕੀਲ ਹੈ ਉਹ ਤਾਂ ਅਡਾਨੀ ਦਾ ਕੁੜਮ ਹੈ। ਉਹਦਾ ਮੁੰਡਾ ਵਿਆਹਿਆ ਗਿਆ ਇਹਦੀ ਕੁੜੀ ਨਾਲ। ਇਹ ਕਰਮਚਾਰੀ ਜਿਹੜੇ ਬੈਠੇ ਨਾ ਸਾਰੇ ਹੀ, ਇਹ 7-8 ਬੰਦੇ ਹੋਰ ਵੀ ਹੈਗੇ ਇਹਨਾਂ ਦੇ ਆਪਣੇ ਪਰਿਵਾਰਾਂ ਦੇ, ਜਿਹੜੇ ਸੇਬੀ 'ਚ ਬੈਠੇ ਆ। ਇਸ ਵੇਲੇ ਸਾਰੀਆਂ ਸੰਸਥਾਵਾਂ ਕਿਉਂ ਸੁੱਤੀਆਂ ਪਈਆਂ ਨੇ? ED, CBI, ਸੇਬੀ, ਇਹਨਾਂ ਸੰਸਥਾਵਾਂ ਨੂੰ ਬਣਾਉਣ ਦਾ ਕਾਰਨ ਤਾਂ ਇਹੀ ਸੀਗਾ ਨਾ ਵੀ ਇਹ ਕੁੰਡਾ ਹੈ। ਪਰ ਜਦੋਂ ਕੁੰਡਾ ਹੀ ਤੋੜ ਦਿੱਤਾ ਜਾਵੇ ਜਾਂ ਕੁੰਡਾ ਕਮਜ਼ੋਰ ਕਰ ਦਿੱਤਾ ਜਾਵੇ ਜਾਂ ਆਪਣਾ ਕੁੰਡਾ ਖੋਲਣ ਵਾਲੇ ਦੇ ਹੱਥ ਖੁੱਲੇ ਛੱਡ ਦਿੱਤੇ ਜਾਣ ਵੀ ਜਿੱਦਾਂ ਮਰਜੀ ਜਾ ਤੂੰ, ਇਹ ਕੁੰਡਾ ਬਹੁਤ ਜ਼ਰੂਰੀ ਹੈ। ਇਹ ਡੈਮੋਕ੍ਰੇਸੀ ਦਾ ਪਹਿਲਾ ਅਸੂਲ ਹੈ ਕਿ ਜੇ ਅਸੀਂ ਇਹਨੂੰ ਲੋਕ ਰਾਜ ਕਹਿੰਦੇ ਆ ਤਾਂ ਪਹਿਲ 'ਚ ਲੋਕ ਹੋਣੇ ਚਾਹੀਦੇ, ਨਾ ਕਿ ਕਾਰਪੋਰੇਟ ਘਰਾਣੇ। ਪਰ ਕਾਰਪੋਰੇਟ ਘਰਾਣਿਆਂ ਨੂੰ ਇਸ ਕਰਕੇ ਵਰਤਿਆ ਜਾਂਦਾ ਹੈ, ਉਹਨਾਂ ਨੂੰ ਆਪਣੀਆਂ ਚੋਣਾਂ ਲਈ ਫੰਡ ਚਾਹੀਦੇ ਆ। ਉਹ ਫੰਡ ਕਿੱਥੋਂ ਆਣੇ ਆ? ਇਹਨਾਂ ਤਾਂ ਹੀ ਆਣੇ ਆ। ਇਹਨਾਂ ਨੂੰ ਕਮਜ਼ੋਰ ਕਰਨ ਲਈ। ਕਮਜ਼ੋਰ ਤਾਂ ਕੋਈ ਨਹੀਂ ਕਰ ਰਿਹਾ, ਕਮਜ਼ੋਰ ਤਾਂ ਇਹਨਾਂ ਨੇ ਮੁਲਕ ਕਰ ਦਿੱਤਾ, ਮੁਲਕ ਦੀ ਬਦਨਾਮੀ ਕਰਤੀ, ਮੁਲਕ ਆਪੇ ਕਮਜ਼ੋਰ ਹੋ ਗਿਆ। ਸਾਡੀ ਜਿਹੜੀ ਹੈ ਬਾਹਰਲੇ ਮੁਲਕਾਂ 'ਚ ਇੰਟਰਨੈਸ਼ਨਲ ਪੱਧਰ ਤੇ ਇਸ ਵੇਲੇ ਹਰ ਬੰਦਾ ਇਸੇ ਗੱਲ ਨੂੰ, ਆਪਣੀਆਂ ਬਾਹਰਲੀਆਂ ਅਖਬਾਰਾਂ ਦੇਖ ਲਓ, ਬਾਹਰਲੀਆਂ ਅਖਬਾਰਾਂ ਇਹ ਪਿੱਟੀ ਜਾਂਦੀਆਂ ਵੀ ਆ ਠੱਗੀ ਹੋ ਗਈ ਹੈ। ਪਰ ਆਪਣਾ ਜਿਹੜਾ ਮੀਡੀਆ ਹੈ, ਜਿਹੜਾ ਉੱਥੇ ਦਾ ਮੀਡੀਆ ਹੈ, ਜਿਹੜਾ ਕਿ ਸਾਰੇ ਦਾ ਸਾਰਾ ਕਾਰਪੋਰੇਟ ਦੇ ਹੱਥਾਂ 'ਚ ਹੈ, ਉਹ ਸਾਰੇ ਦਾ ਸਾਰਾ ਇਹੀ ਕਹੀ ਜਾ ਰਿਹਾ ਵੀ ਦੇਖੋ ਜੀ ਜਿਨ੍ਹਾਂ ਨੇ ਬੜੇ ਚੈਨਲ ਛੱਡ ਕੇ ਆਪਣੀਆਂ YouTube ਤੇ ਚੈਨਲ ਬਣਾਏ ਹੈ। ਮੈਂ ਕੱਲ ਗੋਸਵਾਮੀ ਨੂੰ ਸੁਣ ਰਿਹਾ ਸੀਗਾ, ਔਰ ਗੋਸਵਾਮੀ ਇਹੀ ਪਿੱਟੀ ਜਾਂਦਾ ਵੀ ਕਸੂਰ ਹੀ ਸਾਰਾ ਯੂਟਿਊਬਰਾਂ ਦਾ ਹੈ, ਜਿਹੜੇ ਸੋਸ਼ਲ ਮੀਡੀਆ ਤੇ ਬੈਠੇ ਕਸੂਰ ਹੀ ਉਹਨਾਂ ਦਾ ਜਿਹੜਾ ਰੌਲਾ ਪਾਇਆ। ਇਸ ਕਰਕੇ ਉਹ ਬਣਦੇ ਕਿ ਜੀ ਸਾਡੇ ਕੋਲ ਸਮਾਂ ਬੜਾ ਥੋੜਾ ਰਹਿ ਗਿਆ, ਔਰ ਤੁਸੀਂ ਇੱਕ ਹੋਰ ਬੜੀ ਗੂੜੀ ਰਿਸ਼ਤੇਦਾਰੀ ਕੱਢ ਦਿੱਤੀ ਹੈ ਕੁੜਮਾਚਾਰੀ ਦੀ, ਤੇ ਉਹ ਜਿਹੜਾ ਸਾਰਾ ਦਲੇ ਬੜੇ ਆ। ਤੇ ਨਾਲ ਦੀ ਨਾਲ ਦਰਸ਼ਕਾਂ ਨੂੰ ਇੱਕ ਵਾਰ ਫੇਰ ਦੱਸ ਦਈਏ ਕਿ
ਲੰਘੇ ਸੋਮਵਾਰ 31,534 ਕਰੋੜ ਰੁਪਏ ਦਾ ਜਿਹੜਾ ਇਸ ਕੰਪਨੀ ਨੂੰ ਜਿਹੜਾ ਘਾਟਾ ਪੈ ਚੁੱਕਾ ਹੈ, ਜਾਂ ਉਹਦੇ ਸ਼ੇਅਰ ਜਿਹੜੇ ਆ ਉਹ ਗਿਰ ਚੁੱਕੇ ਆ, ਜਾਂ ਜਿਹੜੀ ਉਹਦੀ ਵੈਲਿਊ ਸੀ ਉਹਨਾਂ ਸ਼ੇਅਰਾਂ ਦੀ ਉਹ ਵਾਈਪ ਆਊਟ ਹੋ ਚੁੱਕੀ ਆ। ਗਿੱਲ ਸਾਹਿਬ ਜੀ, ਮੈਂ ਤੁਹਾਡੇ ਵੱਲ ਆਵਾਂਗਾ ਕਿ ਹੁਣ ਇਹ ਦੇਖਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਤਵੱਕੋ ਰੱਖਦੇ ਹੋ, ਜਿਹੜੀ ਭਾਰਤ ਦੀ ਜਿਹੜੀ ਡੈਮੋਕ੍ਰੇਸੀ ਆ, ਜਿਹੜੀ ਕਹਿੰਦੇ ਨੇ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਔਰ ਮੋਦੀ ਜੀ ਬੜੇ ਵੱਡੇ ਵੱਡੇ ਦਾਅਵੇ ਕਰਦੇ ਆ, ਸੀਤਾਰਮਨ ਕਹਿ ਰਹੀ ਹੈ ਸਾਡੀ ਇਕੋਨਮੀ ਹੈ ਜਿਹੜੀ ਮੇਰੇ ਖਿਆਲ ਜਿਹੜੀ ਅਗਲੇ ਜਿਹੜੀ ਫੋਰਕਾਸਟ ਹੈਗੀ ਆ 6.5% ਦੀ ਉਹਨੇ ਦੱਸੀ ਆ ਕਿ ਇੰਨਾ ਉਹਦੇ ਵਿੱਚ ਗਰੋਥ ਹੋਣੇ ਵਾਲੀ ਆ। ਤੇ ਤੁਹਾਨੂੰ ਹੁਣ ਜਿਹੜੀ ਭਾਰਤ ਦੀ ਜਿਹੜੀ ਭਵਿੱਖਤ ਅਰਥਚਾਰਾ ਹੈ ਉਹਦੇ ਬਾਰੇ ਤੁਹਾਨੂੰ ਕਿਹੋ ਜਿਹੇ ਸੰਕੇਤ ਮਿਲਦੇ ਆ ਗਿੱਲ ਸਾਹਿਬ ਜੀ? ਸ਼ਿੰਦਰਪਾਲ ਜੀ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜੀ ਹਿੰਡਲਬਰਗ ਰਿਪੋਰਟ ਹੈ, ਇਹਨੇ ਹਿੰਦੁਸਤਾਨ ਤੇ ਅਟੈਕ ਨਹੀਂ ਕੀਤਾ, ਇਹਨੇ ਹਿੰਦੁਸਤਾਨ ਦੇ ਲੋਕਾਂ ਦੇ ਹੱਕਾਂ ਦੇ ਵਾਸਤੇ ਇਹ ਸਕੈਂਡਲ ਨੰਗਾ ਕੀਤਾ ਹੈਗਾ। ਇਹ ਕਿ ਹਿੰਦੁਸਤਾਨ ਦੇ ਲੋਕਾਂ ਦਾ ਪੈਸਾ ਕਿਵੇਂ ਜਿਹੜਾ ਉਹ ਠੱਗੀ ਮਾਰੀ ਜਾ ਰਹੀ ਆ, ਕੁਛ ਇੰਪੋਰਟ ਐਕਸਪੋਰਟ ਰਾਹੀਂ, ਸ਼ੈੱਲ ਕੰਪਨੀਆਂ ਰਾਹੀਂ, ਫਿਰ ਸ਼ੇਅਰਾਂ ਦੇ ਭਾਅ ਵਧਾ ਚੜਾ ਕੇ ਦੱਸ ਕੇ। ਸੋ ਇਸ ਕਰਕੇ ਇਹਨੂੰ ਮੁਲਕ ਤੇ ਅਟੈਕ ਨਹੀਂ ਸਮਝਣਾ ਚਾਹੀਦਾ, ਇਹ ਮੁਲਕ ਦੇ ਹੱਕ ਵਿੱਚ ਭੁਗਤਣ ਵਾਲੀ ਗੱਲ ਹੈ। ਤੇ ਇਹ ਜਿਹੜੀਆਂ ਐਸੀਆਂ ਰਿਪੋਰਟਾਂ ਨੇ, ਜਾਂ ਇਸ ਜਿਹੜੀ ਫਿਲਮ ਦਾ ਤੁਸੀਂ ਜ਼ਿਕਰ ਕੀਤਾ ਹੈ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਟਰਾਂਸਪੇਰੈਂਟ ਗਵਰਨੈਂਸ ਦੇ ਹੱਕ 'ਚ ਜਾਂਦੀਆਂ ਨੇ। ਸੋ ਇਸ ਕਰਕੇ ਇਹ ਨਹੀਂ ਕਿ ਜਦੋਂ ਤੁਹਾਨੂੰ ਅੰਤਰਰਾਸ਼ਟਰੀ ਭਾਈਚਾਰੇ ਵੱਲੋਂ ਕੋਈ ਸਿਫਤ ਕੀਤੀ ਜਾਂਦੀ ਹੈ ਉਦੋਂ ਹੀ ਗੱਲ ਮੰਨੀ ਜਾਏ, ਜਦੋਂ ਕੋਈ ਕ੍ਰਿਟੀਕਲ ਗੱਲ ਆਉਂਦੀ ਹੈ ਤੇ ਉਹ ਵੀ ਮੰਨਣੀ ਚਾਹੀਦੀ ਹੈ, ਤੇ ਇਹਦੇ ਨਾਲ ਹੀ ਡੈਮੋਕ੍ਰੇਸੀ ਜਿਹੜੀ ਆ ਉਹ ਮਜ਼ਬੂਤ ਹੁੰਦੀ ਆ। ਜਿੱਥੋਂ ਤੱਕ ਇੰਡੀਅਨ ਇਕੋਨਮੀ ਦੇ ਭਵਿੱਖ ਦਾ ਸਵਾਲ ਹੈ, ਮੈਂ ਸਮਝਦਾ ਕਿ ਜਿਹੜਾ ਡੈਵੋਸ ਦੇ ਵਿੱਚ ਵਰਲਡ ਇਕਨੋਮਿਕ ਫੋਰਮ ਦੀ ਕਾਨਫਰੰਸ ਹੋਈ ਆ, ਉਹਨੇ ਸੰਕੇਤ ਦਿੱਤੇ ਨੇ ਕਿ ਵਰਲਡ ਅਰਥਚਾਰਾ ਜਿਹੜਾ, ਦੁਨੀਆ ਦਾ ਜਿਹੜਾ ਅਰਥਚਾਰਾ ਹੈ, ਉਹ ਰਿਸੈਸ਼ਨ ਵੱਲ ਨੂੰ ਜਾ ਰਿਹਾ ਹੈਗਾ। ਤੇ ਹਿੰਦੁਸਤਾਨ ਦਾ ਗਰੋਥ ਰੇਟ ਜਿਹੜਾ ਪ੍ਰੋਜੈਕਟਡ ਹੈ 6.5%, ਮੈਂ ਸਮਝਦਾ ਕਿ ਇਸ ਰਿਪੋਰਟ ਤੇ ਘੁਟਾਲੇ ਆਉਣ ਤੋਂ ਬਾਅਦ ਉਹਦੇ 'ਚ ਥੋੜ੍ਹੀ ਬਹੁਤੀ ਥੱਲੇ ਨੂੰ ਗਿਰਾਵਟ ਜਾਣ ਦੀ ਸੰਭਾਵਨਾ ਜ਼ਰੂਰ ਹੈ। ਪਰ ਜੇ ਹਿੰਦੁਸਤਾਨ ਦੀ ਪਾਰਲੀਮੈਂਟ, ਹਿੰਦੁਸਤਾਨ ਦੀ ਗੌਰਮੈਂਟ ਜਿਹੜੀ ਆ ਇਸ ਕ੍ਰਾਈਸਿਸ ਨੂੰ ਠੀਕ ਤਰ੍ਹਾਂ ਹੈਂਡਲ ਕਰ ਲੈਂਦੀ ਆ, ਤੇ ਇਨਕੁਆਇਰੀ ਕਰਾ ਕੇ ਸੱਚ ਦਾ ਸੱਚ ਤੇ ਝੂਠ ਨਿਤਾਰ ਦਿੰਦੀ ਆ, ਔਰ ਲੋਕਾਂ ਦੇ ਸਾਹਮਣੇ ਜਿਹੜਾ ਇਹ ਗੱਲ ਲਿਆਂਦੀ ਜਾਂਦੀ ਹੈ ਕਿ ਕਿੱਥੇ ਫਰਾਡ ਹੋਇਆ, ਕਿਹਨੇ ਫਰਾਡ ਕੀਤਾ, ਤੇ ਉਹਨਾਂ ਨੂੰ ਸਜ਼ਾਵਾਂ ਦਿੰਦੀ ਆ, ਤਾਂ ਫਿਰ ਹਿੰਦੁਸਤਾਨ ਦੀ ਇਕੋਨਮੀ ਮਜ਼ਬੂਤੀ ਵੱਲ ਨੂੰ ਜਾ ਸਕਦੀ ਆ। ਪਰ ਜੇ ਇਸ ਸਕੈਂਡਲ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਇਹਦੇ ਨਾਲ ਹਿੰਦੁਸਤਾਨ ਜਿਹੜੀ ਸਾਖ ਹੈ, ਜਿਹੜਾ ਬਾਹਰੋਂ ਕੈਪੀਟਲ ਆ ਕੇ ਇੱਥੇ ਲੱਗਦਾ ਹੈ, ਉਹ ਜ਼ਰੂਰ ਘਟੇਗਾ, ਔਰ ਇਹਦੇ ਨਾਲ ਗਰੋਥ ਰੇਟ ਸਾਡਾ ਜਿਹੜਾ ਉਹ ਘਟਣ ਵੱਲ ਨੂੰ ਜਾਏਗਾ, ਔਰ ਅੰਤਰਰਾਸ਼ਟਰੀ ਮੰਡੀ ਦੇ ਵਿੱਚ ਜਿਹੜਾ ਰੁਪਇਆ ਹੈ ਉਹਦੀ ਕੀਮਤ ਲਗਾਤਾਰ ਘਟੇਗੀ। ਤੁਹਾਨੂੰ ਦੇਖਣ 'ਚ ਆਇਆ ਹੋਵੇਗਾ ਕਿ ਪਿਛਲੇ 2 ਦਿਨਾਂ ਦੇ ਵਿੱਚ ਰੁਪਇਆ ਡਾਲਰ ਦੇ ਮੁਕਾਬਲੇ 'ਚ 1 ਰੁਪਇਆ ਜਿਹੜਾ ਹੈਗਾ ਉਹ ਥੱਲੇ ਚਲਾ ਗਿਆ, 81 ਤੋਂ 82 ਪਲੱਸ ਜਿਹੜਾ ਉਹ ਐਕਸਚੇਂਜ ਰੇਟ ਹੋ ਗਿਆ ਹੈਗਾ। ਸੋ ਇਸ ਕਰਕੇ ਇਹ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਅਸੀਂ ਇਸ ਜਿਹੜਾ ਸਕੈਂਡਲ ਹੋਇਆ ਉਹਨੂੰ ਕਿਸ ਤਰ੍ਹਾਂ, ਕਿਸ ਭਾਵਨਾ ਦੇ ਨਾਲ ਡੀਲ ਕਰਦੇ ਹਾਂ, ਉਹਨੂੰ ਛੁਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿ ਜਾਂ ਉਹਦੇ ਤੇ ਪਰਦਾ ਲਾ ਕੇ ਉਹਦੀ ਅਸਲੀਅਤ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਿ ਫਿਊਚਰ ਦੇ ਵਿੱਚ ਇਹੋ ਜਿਹੀਆਂ ਗੱਲਾਂ ਨਾ ਹੋਣ। ਜੇ ਤਾਂ ਅਸੀਂ ਉਸ ਪਾਸੇ ਨੂੰ ਜਾਂਦੇ ਹਾਂ ਤਾਂ ਇਕੋਨਮੀ ਮਜ਼ਬੂਤ ਹੋਏਗੀ, ਤੇ ਜੇ ਲੁਕਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਕੋਨਮੀ ਜਿਹੜੀ ਆ ਉਹ ਕਮਜ਼ੋਰੀ ਵੱਲ ਜਾਏਗੀ। ਗਿੱਲ ਸਾਹਿਬ, ਨਾਲ ਦੀ ਨਾਲ ਤੁਸੀਂ ਬੜੇ ਲੰਮੇ ਸਮੇਂ ਤੋਂ ਪੰਜਾਬ ਦੀ ਜਿਹੜੀ ਆਰਥਿਕਤਾ ਹੈ ਉਹਦੇ ਉੱਤੇ ਬੜੀ ਨੀਝ ਰੱਖ ਰਹੇ ਹੋ, ਦੇਖ ਰਹੇ ਹੋ, ਔਰ ਜੋ ਕਿਸਾਨੀ ਸੰਘਰਸ਼, ਕਿਸਾਨੀ ਘੋਲ ਹੋਇਆ ਸੀਗਾ, ਉਹਦੇ ਵਿੱਚ ਤੁਹਾਡੇ ਆਰਟੀਕਲ ਤੁਹਾਡੇ ਬੜੇ ਛਪਦੇ ਰਹੇ ਨੇ ਕਿ ਜਿਹੜੀ ਸਾਂਝੀ ਖੇਤੀ ਹੋਣੀ ਚਾਹੀਦੀ ਆ। ਨਾਲ ਦੀ ਨਾਲ ਤੁਸੀਂ ਥੋੜ੍ਹਾ ਜਿਹਾ ਦੱਸੋ ਕਿ ਜੋ ਪੰਜਾਬ ਦੀ ਜਿਹੜੀ ਆਰਥਿਕਤਾ ਹੈਗੀ ਆ ਉਹਦੇ ਵਿੱਚ ਕਿਹੋ ਜਿਹੀ ਸਾਨੂੰ ਸੰਭਾਵਨਾ ਦਿਸ ਰਹੀ ਹੈਗੀ ਆ ਕਿ ਜੋ ਪੰਜਾਬ ਦਾ ਜਨਜੀਵਨ ਹੈ ਲੋਕਾਂ ਦਾ ਉਹ ਅੱਗੇ ਨਾਲੋਂ ਸੁਧਰੇਗਾ। ਜੋ ਨਵੀਂ ਇੱਕ ਸਰਕਾਰ ਆਈ ਹੈ ਉਹਨੇ ਦਾਅਵੇ ਕੀਤੇ ਹਨ ਕਿ ਅਸੀਂ ਬਹੁਤ ਵੱਡੀ ਤਬਦੀਲੀ ਲਿਆਵਾਂਗੇ, ਇਹਦੇ ਬਾਰੇ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਆ? ਉਹਦੇ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਥੋੜ੍ਹੀ ਬਹੁਤੀ ਕੋਸ਼ਿਸ਼ ਜ਼ਰੂਰ ਹੋਈ ਆ, ਇੱਕ ਕਰਪਸ਼ਨ ਦੇ ਮੁੱਦੇ ਉੱਤੇ, ਦੂਸਰਾ ਜਿਹੜੀ ਪੁਰਾਣੀ ਪੈਨਸ਼ਨ ਉਹਨਾਂ ਨੇ ਬਹਾਲ ਕਰ ਦਿੱਤੀ ਆ, ਤੀਸਰਾ ਕੋਈ 35-40 ਹਜ਼ਾਰ ਜਿਹੜੀਆਂ ਨੌਕਰੀਆਂ ਕੰਟਰੈਕਟ ਲੱਗੇ ਸੀ ਉਹਨਾਂ ਨੂੰ ਰੈਗੂਲਰ ਨੌਕਰੀਆਂ ਦੇਣ ਦੀ ਕੋਸ਼ਿਸ਼ ਕੀਤੀ ਆ। ਪਰ ਇਹ ਤਾਂ ਗੋੜੇ 'ਚੋਂ ਪੂਣੀ ਕੱਟਣ ਦੇ ਬਰਾਬਰ ਹੈ। ਬਹੁਤ ਕੁਛ ਅਜੇ ਕਰਨਾ ਹੈ, ਤੇ ਅਜੇ ਸਰਕਾਰ ਨੇ ਰੋਡ ਮੈਪ ਬਣਾਉਣਾ ਹੈ ਕਿ ਉਹਨੇ ਅਗਲੇ 4 ਸਾਲਾਂ 'ਚ ਕੀ ਕਰਨਾ ਹੈ। 1 ਸਾਲ ਦੇ ਵਿੱਚ ਉਹ ਰੋਡ ਮੈਪ ਨਹੀਂ ਬਣਾ ਸਕੇ। ਜੇ ਉਹ ਰੋਡ ਮੈਪ ਬਣਾ ਕੇ ਇੱਕ ਸਿਸਟਮੈਟਿਕ ਤਰੀਕੇ ਨਾਲ ਕੋਈ ਕੰਮ ਕਰਦੇ ਨੇ, ਜਿਵੇਂ ਹੁਣੇ ਜ਼ਿਕਰ ਹੋਇਆ ਕਿ ਅਦਾਨੀ ਦੇ ਜਿਹੜੇ ਸੀਲੋਜ਼ ਨੇ ਉਹਨਾਂ ਨੂੰ ਟੇਕ ਓਵਰ ਨਹੀਂ ਕਰਦੇ, ਔਰ ਆਪ ਜਿਹੜੀ ਸਰਕਾਰੀ ਅਦਾਰੇ ਨੇ ਉਹਨਾਂ ਦੀ ਮਜ਼ਬੂਤੀ ਵੱਲ ਨੂੰ ਨਹੀਂ ਜਾਂਦੇ, ਤੇ ਸਾਧਨ ਨਹੀਂ ਇਕੱਠੇ ਕਰਦੇ, ਜਿਹੜੇ ਟੈਕਸ ਚੋਰ ਨੇ ਉਹਨਾਂ ਤੋਂ ਟੈਕਸ ਇਕੱਠਾ ਕਰਕੇ ਤੇ ਲੋਕ ਭਲਾਈ ਵਾਸਤੇ ਵਰਤਦੇ ਨਹੀਂ,
ਤਾਂ ਪੰਜਾਬ ਦੇ ਅਰਥਚਾਰੇ ਨੂੰ ਮੁੜ ਲੀਹਾਂ ਸਿਰ ਲਿਆਉਣਾ ਬਹੁਤ ਮੁਸ਼ਕਲ ਹੈ। ਰਿਜ਼ਰਵ ਬੈਂਕ ਆਫ ਇੰਡੀਆ ਦੀ ਰਿਪੋਰਟ ਕਹਿੰਦੀ ਆ ਕਿ ਜੇ ਬਿਜ਼ਨਸ ਐਜ਼ ਯੂਜ਼ੂਅਲ ਚੱਲਦਾ ਰਹਿੰਦਾ ਜਿਵੇਂ ਚੱਲ ਰਿਹਾ ਤਾਂ 25-26 ਤੱਕ ਪੰਜਾਬ ਜਿਹੜਾ ਫਾਈਨੈਂਸ਼ੀਅਲੀ ਸਟ੍ਰੈਸਡ ਰਹੇਗਾ। ਸੋ ਇਸ ਕਰਕੇ ਇਹਨਾਂ ਨੂੰ ਪ੍ਰਾਇਰਟੀ ਬਦਲਣੀਆਂ ਚਾਹੀਦੀਆਂ ਨੇ ਔਰ ਬੜੇ ਸਲਾਹ ਮਸ਼ਵਰਾ ਕਰਕੇ ਮਾਹਰਾਂ ਨਾਲ ਗੱਲ ਕਰਕੇ ਇਕੋਨਮੀ ਨੂੰ ਠੀਕ ਕਰਨ ਵੱਲ ਜਾਣਾ ਚਾਹੀਦਾ ਹੈ। ਜੇ ਨਹੀਂ ਚੱਲਣਗੇ ਤਾਂ ਫਿਰ ਉਹੀ ਹਾਲ ਰਹੇਗਾ ਜਿਵੇਂ ਪਿਛਲੇ ਸਮੇਂ ਦੇ ਵਿੱਚ ਹੋਇਆ। ਬਹੁਤ ਵਧੀਆ ਤੁਸੀਂ ਗੱਲ ਕਹੀ ਆ ਕਿ ਪਹਿਲੀ ਗੱਲ ਤਾਂ ਇਹ ਕਹੀ ਆ ਕਿ ਇਹ ਭਾਰਤ ਦੇ ਉੱਤੇ ਹਮਲਾ ਨਹੀਂ ਹੈਗਾ, ਭਾਵ ਕਿ ਉਹਨਾਂ ਲੋਕਾਂ ਦੀਆਂ ਅੱਖਾਂ ਖੋਲ੍ਹਣ ਦੀ ਗੱਲ ਹੈਗੀ ਆ ਜਿਹੜੇ ਕਿ ਲੋਕਾਂ ਨੂੰ ਉਹਨਾਂ ਨੂੰ ਆਪਣੇ ਭਰੋਸੇ ਵਿੱਚ ਲੈ ਕੇ ਲੁੱਟ ਰਹੇ ਸੀ। ਤੇ ਕੇਰ ਜੀ ਹੁਣ ਤੁਹਾਡੇ ਵੱਲ ਅਖੀਰ ਦੇ ਵਿੱਚ ਸਾਡੇ ਕੋਲ 3 ਮਿੰਟ ਬਾਕੀ ਨੇ ਤੇ ਤੁਹਾਡੇ ਵੱਲ ਅਸੀਂ ਆਵਾਂਗੇ। ਹੁਣ ਤੁਸੀਂ ਇਹ ਜਿਹੜੀ ਇਸ ਵੇਲੇ ਪਾਰਲੀਮੈਂਟ ਦੇ ਵਿੱਚ ਬਹਿਸ ਹੈਗੀ ਆ, ਤੁਹਾਨੂੰ ਕੀ ਲੱਗਦਾ, ਤੁਹਾਨੂੰ ਕੀ ਸੰਭਾਵਨਾ ਲੱਗਦੀ ਹੈ ਕਿ ਜੋ ਭਾਰਤ ਦੀ ਜਿਹੜੀ ਰਾਜਨੀਤੀ ਹੈ ਜਾਂ ਇਹ ਜਿਹੜਾ ਅਡਾਨੀ ਪਰਿਵਾਰ ਸੀ ਜਿਹੜਾ ਕਿ ਲੱਗਦਾ ਸੀ ਕਿ ਸਰਕਾਰ ਨੂੰ ਚਲਾ ਰਿਹਾ ਹੈਗਾ, ਇਹਦੇ ਵਿੱਚ ਤੁਹਾਨੂੰ ਕੀ ਸੰਭਾਵਨਾ ਨਜ਼ਰ ਆ ਰਹੀ ਹੈ ਆਉਣ ਵਾਲੇ ਥੋੜੇ ਸਮੇਂ ਦੇ ਵਿੱਚ? ਕੇਰ ਜੀ ਦੇਖੋ, ਅਸੀਂ ਸੁਣਦੇ ਰਹਿੰਦੇ ਹਾਂ ਕੀੜੀ ਤੇ ਹਾਥੀ ਵਾਲੀ ਮਿਸਾਲ। ਇਸ ਵੇਲੇ ਐਂਡਰਸਨ ਨਾਮ ਦੀ ਕੀੜੀ ਨੇ ਅਡਾਨੀ ਵਰਗਾ ਹਾਥੀ ਸਿੱਟ ਲਿਆ। ਇਹ ਸਿੱਟਿਆ ਹਾਥੀ ਦੀਆਂ ਜਿਹੜੀਆਂ ਝੰਗਾਣਾ ਆ ਉਹ ਅਸੀਂ ਪਾਰਲੀਮੈਂਟ 'ਚ ਸੁਣਨੀਆਂ ਨੇ। ਪਾਰਲੀਮੈਂਟ 'ਚ ਜੋ ਹੋ ਰਿਹਾ, ਸਾਰੇ ਹੀ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਆਪਣੇ ਲੋਕਾਂ ਦੀ ਰਾਖੀ ਲਈ ਭੇਜਿਆ ਗਿਆ ਹੈ ਤੇ ਉਹਨਾਂ ਨੂੰ ਉੱਥੇ ਬੈਠ ਕੇ ਅਡਾਨੀ ਦਾ ਨਹੀਂ, ਜੋ ਠੱਗੀ ਹੋਈ ਹੈ, ਜੋ ਫਰਾਡ ਹੋਇਆ, ਉਹਦੇ ਖਿਲਾਫ ਆਪੋ ਆਪਣੀ ਆਵਾਜ਼ ਉਠਾਉਣੀ ਚਾਹੀਦੀ ਹੈ ਤਾਂ ਕਿ ਉਹ ਆਪਣੀਆਂ ਜਿਹੜੀਆਂ ਸੌਹਾਂ ਖਾਧੀਆਂ ਹਨ ਪਾਰਲੀਮੈਂਟ ਮੈਂਬਰ ਬਣਨ ਵੇਲੇ ਉਹਨਾਂ ਦੀ ਰਾਖੀ ਕਰ ਸਕਣ। ਇਸ ਵੇਲੇ ਸਵਾਲ ਲੋਕਾਂ ਦਾ ਹੈ ਕਿ ਲੋਕ ਬਚਣਗੇ ਟਾਂਡਿਆਂ ਵਾਲੀ ਜਾਂ ਭਾਂਡਿਆਂ ਵਾਲੀ, ਇੱਕੋ ਹੀ ਬਚਣੀ ਹੈ। ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਕਿ ਆਪਣੇ ਜਿਹੜੇ ਪਾਰਲੀਮੈਂਟ ਮੈਂਬਰ ਹੈ, ਜਿਹੜੇ ਵੀ ਉਹ ਹੁਕੂਮਤ ਚਲਾ ਰਹੇ ਲੋਕ ਆ, ਉਹ ਵੀ ਚੁਣ ਕੇ ਆਏ ਆ, ਉਹਨਾਂ ਦੇ ਵੀ ਲੋਕਾਂ ਨਾਲ ਹੀ ਵਾਅਦੇ ਨੇ ਕਿ ਅਸੀਂ ਤੁਹਾਡੇ ਹੱਕ ਲਈ, ਤੁਹਾਡੇ ਹੱਕਾਂ ਦੀ ਰਾਖੀ ਲਈ ਜਾ ਰਹੇ ਹਾਂ। ਅੱਜ ਲੋਕਤੰਤਰ ਨੂੰ ਬਚਾਉਣ ਦਾ ਇਹ ਲੋਕਤੰਤਰ ਤੇ ਇੱਕ ਕੋਝਾ ਹਮਲਾ ਹੈ ਜਿਹੜਾ ਕੀਤਾ ਗਿਆ ਹੈ ਕਾਰਪੋਰੇਟ ਦੀ ਠੱਗੀ ਨਾਲ। ਇਸ ਠੱਗੀ ਨੂੰ ਰੋਕਣ ਲਈ ਅਗਾਂਹ ਹੋਰ ਇਹ ਜਿਹੜੀ ਲਾਗ ਦੀ ਬਿਮਾਰੀ ਹੈ ਨਾ, ਵਧੇ ਨਾ, ਇਹਦੇ ਲਈ ਸਰਕਾਰ ਨੂੰ ਹੱਲ ਸੋਚਣੇ ਚਾਹੀਦੇ ਆ। ਉਹਨਾਂ ਸੰਸਥਾਵਾਂ ਨੂੰ ਸਰਗਰਮ ਕਰਨਾ ਚਾਹੀਦਾ ਜਿਹੜੀਆਂ ਸੰਸਥਾਵਾਂ ਇਹਨਾਂ ਤੇ ਕੁੰਡਾ ਬਣ ਕੇ ਸਕੈਮ ਕੀਤੀਆਂ ਗਈਆਂ। ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਕਿ ਲੋਕ ਸੁਖੀ ਵਸਣਗੇ ਤਾਂ ਲੋਕ ਰਾਜ ਦੀ ਮਹਿਮਾ ਵੱਧ ਹੋਏਗੀ। ਜੇ ਲੋਕ ਦੁਖੀ ਹੈ, ਜਿਵੇਂ ਅੱਜ ਇਹ ਇੱਕ ਪਾਸੇ ਤਾਂ ਲੱਖਾਂ ਕਰੋੜਾਂ ਦਾ ਇਹ ਘੁਟਾਲਾ ਹੋ ਰਿਹਾ ਹੈ, ਦੂਜੇ ਪਾਸੇ 80 ਕਰੋੜ ਲੋਕ 5 ਕਿਲੋ ਚੌਲਾਂ ਤੇ ਜੀ ਜਾਂਦੇ ਆ। ਇਹ ਕਾਹਦਾ ਲੋਕ ਰਾਜ ਹੈ ਜੀ ਜਿੱਥੇ ਬਰਾਬਰੀ ਕੋਈ ਨਹੀਂ। ਇਸ ਕਰਕੇ ਲੋਕ ਰਾਜ ਨੂੰ ਚਲਾਉਣਾ ਹੈ ਤਾਂ ਬਰਾਬਰੀ ਵੱਲ ਨੂੰ ਵਧਣਾ ਪਏਗਾ, ਇਹ ਬਹੁਤ ਜ਼ਰੂਰੀ ਹੈ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਕੇਰ ਜੀ, ਤੇ ਤੁਹਾਡਾ ਬਹੁਤ ਧੰਨਵਾਦ ਨਾਲ ਦੀ ਨਾਲ ਸੁੱਚਾ ਸਿੰਘ ਗਿੱਲ ਜੀ ਦਾ। ਜੋ ਅਸੀਂ ਗੱਲ ਕੀਤੀ ਹੈ ਅਡਾਨੀ ਗਰੁੱਪ ਦੇ ਜੋ ਇਸ ਵੇਲੇ ਜੋ ਸ਼ੇਅਰ ਡਿਗੇ ਨੇ ਔਰ ਹਿੰਡਰਸਨ ਰਿਪੋਰਟ ਨੇ ਜੋ ਉਹਦੇ ਖੁਲਾਸੇ ਕੀਤੇ ਨੇ ਕਿ ਕਿਸ ਤਰ੍ਹਾਂ ਕੰਪਨੀ ਜਿਹੜੀ ਸੀ ਉਹ ਲੋਕਾਂ ਨੂੰ ਧੋਖੇ ਦੇ ਨਾਲ ਉਹਨਾਂ ਨੂੰ ਕੁਝ ਦਿਖਾ ਦੇ ਕੁਝ ਹੋਰ ਸੀ ਤੇ ਕਰਦੇ ਕੁਝ ਹੋਰ ਸੀ, ਤੇ ਕਿਵੇਂ ਉਹਨਾਂ ਨੇ ਅਰਬਾਂ ਖਰਬਾਂ ਦੀ ਜਿਹੜੀ ਜਾਇਦਾਦ ਇਕੱਠੀ ਕੀਤੀ ਸੀ ਉਸਦਾ ਭਾਂਡਾ ਫੁੱਟਿਆ ਹੈ ਇਸ ਹਿੰਡਨਬਰਗ ਰਿਪੋਰਟ ਦੇ ਨਾਲ। ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਹਿੰਡਨਬਰਗ ਰਿਪੋਰਟ ਦੇ ਨਾਲ ਹੋਰ ਕਿਹੜੇ ਜਿਹੜੀਆਂ ਘਟਨਾਵਾਂ ਜੁੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ। ਉਧਰੋਂ ਅਡਾਨੀ ਗਰੁੱਪ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਨੇ ਇਸ ਦੇ ਉੱਤੇ ਕੇਸ ਕਰਨ ਦਾ ਦਾਅਵਾ ਕੀਤਾ ਹੈ ਕਿ ਅਮਰੀਕਾ ਦੇ ਵਿੱਚ ਕੀ ਅਡਾਨੀ ਗਰੁੱਪ ਇਹ ਹਿੰਮਤ ਕਰ ਸਕਦਾ ਹੈ, ਜੁਟਾ ਸਕਦਾ ਹੈ, ਭਾਵ ਕਿ ਹਿੰਡਨਬਰਗ ਦੇ ਉੱਤੇ, ਕੰਪਨੀ ਦੇ ਉੱਤੇ, ਸੰਸਥਾ ਦੇ ਉੱਤੇ ਉਹ ਆ ਕੇ ਕੇਸ ਕਰ ਸਕਦਾ ਹੈ। ਇਹ ਬੜਾ ਇੱਕ ਰੌਚਕ ਪੱਖ ਹੋਵੇਗਾ ਦੇਖਣ ਵਾਲਾ। ਤੇ ਇਹਦੇ ਨਾਲ ਹੀ ਮੈਂ ਧੰਨਵਾਦ ਕਰਦਾ ਜਾਵਾਂ ਸੁੱਚਾ ਸਿੰਘ ਗਿੱਲ ਜੀ ਦਾ ਤੇ ਕੇਰ ਸ਼ੀਸ਼ ਦਾ। ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇੱਥੇ ਹੀ ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ ਜੀ। ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਚੈਨਲ ਵਿਸਾਖੀ ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਯਾਤਰਾ ਲੈ ਕੇ ਜਾ ਰਿਹਾ ਹੈ। 5 ਅਪ੍ਰੈਲ ਤੇ 17 ਅਪ੍ਰੈਲ ਤੱਕ ਅਸੀਂ ਸ੍ਰੀ ਨਨਕਾਣਾ ਸਾਹਿਬ, ਸ੍ਰੀ ਪੰਜਾ ਸਾਹਿਬ, ਸ੍ਰੀ ਕਰਤਾਰਪੁਰ ਸਾਹਿਬ ਤੇ ਹੋਰ ਇਤਿਹਾਸਿਕ ਗੁਰਦੁਆਰੇ ਦੇ ਦਰਸ਼ਨ ਕਰਾਂਗੇ। ਸਾਰਾ ਰਿਹਾਇਸ਼ ਦਾ ਪ੍ਰਬੰਧ 5 ਸਟਾਰ ਹੋਟਲ ਵਿੱਚ ਕੀਤਾ ਜਾਊਗਾ, ਜਿਸ ਵਿੱਚ ਸਾਨੂੰ ਸਵੇਰ ਦਾ ਨਾਸ਼ਤਾ, ਦੁਪਹਿਰ ਦਾ ਤੇ ਰਾਤ ਦਾ ਖਾਣਾ ਪਾਣਾ ਵੀ ਸਾਰਾ ਵਿੱਚ ਪ੍ਰਬੰਧ ਕੀਤਾ ਜਾਊਗਾ। ਪਾਕਿਸਤਾਨ ਦੇ ਵਿੱਚ ਵੱਖਰੇ ਵੱਖਰੇ ਗੁਰਦੁਆਰੇ ਦੇ ਦਰਸ਼ਨ ਕਰਨ ਵਾਸਤੇ ਸਾਨੂੰ ਲਕਸ਼ਰੀ 에ਅਰ ਕੰਡੀਸ਼ਨ ਕੋਚਾਂ ਵੀ ਮਿਲੂਗੀਆਂ। ਇਹ ਇੱਕ ਪ੍ਰਾਈਸ ਦੇ ਵਿੱਚ
ਤੁਹਾਨੂੰ ਫਲਾਈਟ ਦਾ, ਰਿਹਾਇਸ਼ ਦਾ, ਵੀਜ਼ੇ ਦਾ, ਖਾਣ ਪੀਣ ਦਾ ਤੇ ਉੱਥੇ ਦੇ ਟਰਾਂਸਪੋਰਟ ਦਾ ਪ੍ਰਬੰਧ ਸਾਰਾ ਵਿੱਚ ਇਨਕਲੂਡਡ ਆ। ਤੁਸੀਂ ਹੁਣੇ ਆਪਣੀ ਸੀਟ ਬੁੱਕ ਕਰੋ ਜੀ। ਤੁਸੀਂ ਯਾਤਰਾ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ ਜਾਂ ਹੋਰ ਜਾਣਕਾਰੀ ਵਾਸਤੇ ਸਾਨੂੰ ਹੁਣੇ ਫੋਨ ਕਰੋ ਜੀ। 0121 380 1068। This is a 30-second ad. That's not long, but it's long enough to do something that could save you money on your energy bills. In 30 seconds, you can turn a boiler flow temperature down here, or switch these off there, change this, reduce that, or close all of these at night. Each one you do will be 30 seconds well spent. They all add up and could save you money. Visit gov.uk/save energy for more energy saving ideas. Ah, so you like figuring stuff out? Huh? Come on. Can you solve this? Yeah. All right, clever clogs. Maybe you're more protective. Try protecting space. Possible satellite breakup. Copy. Or are you chill enough to fly that? Fly that thing. No, this thing. Everyone's got that one thing they were born to do. Find your force in the RAF. ਇੰਟਰਨੈਸ਼ਨਲ ਐਜੂਕੇਸ਼ਨ ਟਰੱਸਟ ਵੱਲੋਂ ਸਰਕਾਰੀ ਐਲੀਮੈਂਟਰੀ ਸਕੂਲ ਵਿਖੇ ਸਾਲਾਨਾ ਸਮਾਗਮ ਕਰਵਾਇਆ ਗਿਆ। ਹੁਸ਼ਿਆਰਪੁਰ ਦੇ ਪਿੰਡ ਅੱਜੋਵਾਲ ਵਿਖੇ ਗਰੀਬੀ ਰੇਖਾ ਤੋਂ ਹੇਠਾਂ ਝੁੱਗੀਆਂ ਝੌਂਪੜੀਆਂ ਵਿੱਚ ਰਹਿ ਰਹੇ ਲੋਕਾਂ ਦੇ ਬੱਚਿਆਂ ਨੂੰ ਵਿੱਦਿਆ ਦਾ ਚਾਨਣ ਦੇਣ ਲਈ ਵਿੱਦਿਆ ਦੇ ਖੇਤਰ ਵਿੱਚ ਸੇਵਾ ਕਰ ਰਹੀ ਉੱਗੀ ਤੇ ਪ੍ਰਸਿੱਧ ਸਮਾਜ ਸੇਵੀ ਸੰਸਥਾ ਸ਼੍ਰੀ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰੱਸਟ ਵੱਲੋਂ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਪ੍ਰੀਤਨਗਰ ਵਿਖੇ ਸਾਲਾਨਾ ਸਮਾਗਮ ਟਰੱਸਟ ਦੇ ਚੇਅਰਮੈਨ ਇੰਗਲੈਂਡ ਨਿਵਾਸੀ ਸਰਦਾਰ ਰਣਜੀਤ ਸਿੰਘ ਦੀ ਸਰਪ੍ਰਸਤੀ ਹੇਠ ਕਰਵਾਇਆ ਗਿਆ, ਜਿਸ ਵਿੱਚ ਇਲਾਕੇ ਦੇ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦਿਆਂ ਅਤੇ ਪਤਵੰਤੇ ਸੱਜਣਾਂ ਨੇ ਵੀ ਹਿੱਸਾ ਲਿਆ। ਹੌਲੀਡੇ ਐਂਡ ਮੋਰ ਤੁਹਾਡੇ ਵਾਸਤੇ ਲੈ ਕੇ ਆਏ ਹਨ ਕੈਰੀਬੀਅਨ ਕਰੂਜ਼ ਟੂਰ, ਜਿਸ ਵਿੱਚ ਮਨੋਰੰਜਨ ਦੇ ਨਾਲ ਦੁਨੀਆ ਦੀਆਂ ਦਿਲਕਸ਼ ਥਾਵਾਂ ਜਿਵੇਂ ਕਿ ਕੈਰੀਬੀਅਨ ਆਈਲੈਂਡ, ਬਹਾਮਾਸ, ਨਾਸੋ, ਪੋਰਟੋ ਰੀਕੋ, ਡੋਮਿਨਿਕਨ ਰਿਪਬਲਿਕ ਅਤੇ ਪ੍ਰਾਈਵੇਟ ਬੀਚਸ ਦੀ ਸੈਰ ਕਰਾਈ ਜਾਵੇਗੀ। ਇਹ ਟ੍ਰਿਪ 17 ਮਾਰਚ 2023 ਨੂੰ ਸ਼ੁਰੂ ਹੋਵੇਗਾ। ਲੰਡਨ ਤੋਂ ਮਿਆਮੀ ਦੀ ਫਲਾਈਟ ਹੋਵੇਗੀ, ਜਿੱਥੋਂ ਕਿ ਕਰੂਜ਼ ਰਵਾਨਾ ਹੋਵੇਗਾ। 10 ਦਿਨਾਂ ਦੇ ਇਸ ਟੂਰ ਦਾ ਕੁੱਲ ਖਰਚਾ 1995 ਪਾਉਂਡ ਪਰ ਪਰਸਨ ਹੋਵੇਗਾ। ਇਹ ਮੌਕਾ ਹੱਥੋਂ ਨਾ ਗਵਾਓ, ਪਰਿਵਾਰ ਜਾਂ ਦੋਸਤਾਂ ਮਿੱਤਰਾਂ ਦੇ ਨਾਲ ਆਓ। ਅੱਜ ਹੀ ਨੰਬਰ ਕਮਾਓ ਅਤੇ ਆਪਣੀਆਂ ਸੀਟਾਂ ਬੁੱਕ ਕਰਾਓ। 01895 671 700। ਜੀ ਹਾਂ, 01895 671 700। Vaheguru Ji Ka Khalsa, Vaheguru Ji Ki Fateh. Today we have actually a great privilege to be here at Merton Park in Wimbledon to do an interview with Sardar Inderjit Singh. Most of you will know that they are the first Sikh Lord in the House of Lords, and they have numerous titles which I won't go through, but I wanted to discuss the most recent issues that have occurred and that they have written about. So let's see if they can shed some light on some of the questions that I have and some of their views that the Sikh channel viewers can share. So first of all, let me introduce Lord Inderjit Singh. Vaheguru Ji Ka Khalsa. Vaheguru Ji Ka Khalsa, Vaheguru Ji Ki Fateh. Thank you very much for allowing us to come to your home and actually do the interview. It's a real pleasure. I was hoping that sometime in the future that we could actually do the interview at the House of Lords, as I discussed with you. But maybe that's something that we can wait. Of course, it's just that this was short notice, and they are really quite bureaucratic, and it would have taken much longer. Right. Okay, so let's start by asking you about. You started the Sikh Messenger, which was a magazine, and I don't even know whether it's still going on now. Are you still running it, or has it stopped, or what's the... No, the Sikh Messenger is still running. It's a quarterly that struggles to make quarterlies, and sometimes 2 or 3 times a year. So do you have people that write articles for it, or do you do most of the writing yourself?
I end up doing most of the writing myself. It's not through choice. It is, we need articles that reflect real concerns of Sikhs and real Sikhism. In many of the articles that are sometimes sent me, people go off at some tangent that doesn't really help us very much. And how long has the Sikh Messenger been going on, actually? Well, there was a magazine called the Sikh Courier that was started in the 60s, early 60s. And it was started by someone who, an English lady, Mrs. Wylam, who later became Mrs. McCormack. In 1908, I became assistant editor of that. Then in 1984, start of 1984, the proprietor of the Sikh Courier was not very keen on us talking and writing about issues that were seriously affecting Sikhs in India. And he was making life difficult, so Mrs. McCormack, Mrs. Wylam, and I started the Sikh Messenger so that we could properly look at issues in India. So is it geared for the audience here in the UK, or is it talking all about just India? No, it's geared very much to the UK, but as Sikhs we should reflect the abuse of human rights in any part of the world, and if they occur to Sikhs, of course we should. And that is what we've done. And from 1984, the Sikh Messenger was the main voice in the UK of Sikh outrage. Right. So it's a quarterly magazine. Does it go to all the Gurdwaras, or do you actually? It goes to all the affiliates of the network of Sikh organisations, and that's more than 100. And it goes to others. We also donate so many to different Gurdwaras, as much as we can physically get about and do it. But it's not a money-making venture at all. It's a loss venture. Well, that brings me nicely onto the network of Sikh organisations. Yeah. Now that website, and I looked at it only yesterday, seems really old. The material on there isn't updated. This is what I feel, and I want to be frank with you about Yes, it. and let me frankly reply. It is really old. It is not updated. It doesn't even mention Lord Inderjit Singh. I haven't even been made a lord according to that. It is, but why is that so? It is because originally when the website was set up, I got people who are non-Sikhs to set it up. Since then, of course, everything gets dated and needs regular updating and so on. And what happens? So many Sikhs have promised, no problem, we'll sort this out. And this has gone on for the last 2 years. People just waste time, months, and nothing comes of it. So now, before Christmas, I'm getting people, more professional people, to put it right. So did you not look at actually, paying somebody to look after the website rather than this seva concept? I assume that's what you're touching on. People say, but then they don't actually take that responsibility. I'm terribly naive. I thought when people say, badi khushi naal kar denge, mufti kar denge, and I thought all that really meant something. I'm a slow learner, and it doesn't mean anything. Seva in the Sikh community is more wordy. We talk about seva, we do it in the langar, but outside, especially in things like this, seva is almost entirely absent. It's more. The last person I had working with me on this was a Muslim. To get someone from the Sikh community, and there are plenty of well-educated people in the Sikh community who could do this, they'd rather just attend dinners and go to play golf and other things. They don't want to do it. So I'm a slow learner, but I think I've got the message. But I assume you're talking about people that have retired in the UK that could contribute towards not only the magazine, but the site and so on. Absolutely. To so much that the network of Sikh organisation wishes to do. So where do you think that site will then, be in 10 years from now? Are you going to try to revamp it or what? Well, I'm ever an optimist. I've been trying, but this time I've learnt a lesson that voluntary effort doesn't succeed.
we pay for it. So we'll pay for it and get it done. But that applies to many other things in the network of Sikh organizations. I'm often asked, what happens after you? No one worries about that more than myself. But it is always trying to get people in. What they will want to do, most Sikhs, this is sad, but it's true, they will say that we want to attend this meeting at Lambeth Palace, or we want to go to this other function or something like that. They want to be up there. They don't want to come through here at all, through the lower part, and you need to. And no one, I wasn't appointed to succeed anyone. I was doing some editing for Mrs. Wylam when the Sikh Courier was there, and she insisted, you write so well, you must be assistant editor. Right. It's the way you go in. I didn't, when I started getting interested in Sikh affairs in India, almost as a joke, I started writing to newspapers about the appalling treatment of Sikhs in India. I knew I couldn't do it as a Sikh. This was in the Punjabi Subha movement. At that time, there was no Sikh voice. So I wrote something and started writing as our next-door neighbour in Birmingham under Mr. V. Pendry. And it rippled. It created huge ripples in the Sikh and non-Sikh community. Actually, I want to sort of pick up on about yourself then, in terms of the organisations, and this is just one of them in terms of the magazine and the Sikh organisation, about the legacy of yourself. Yeah. Like, you know, what I've seen is when the Sant or Babe Dere, when they pass away, there is mayhem afterwards. Yeah. People are arguing who's going to be in charge, who's going to run it, because a lot of money is involved in it. I mean, the 3HO is a prime example of that. Where do you think, what would be the legacy of yourself, or have you made some succession planning after yourself? There's a little difference with Harbhajan Singh Yogi and the network of Sikh organizations. There's no money involved in the network of Sikh organizations. There's work and more work. I am the only full-time employee. There is no one else. And, of course, unpaid. So an unpaid employee. I get others, I cajole other people to help me, but there's no money there. It is, notice now with we run the Sikh chaplaincy service for all prisons. Now at that time, I was doing a lot of the work myself. Now, since I became a Lord, I've been looking here and there, how can I take on the new duties in the Lords and make an effective contribution? I just don't want to be a nominal Sikh in the House of Lords. How can I make an effective contribution and still maintain the other things that the network of Sikh organizations was doing? And it's a very, very slow progress. You cannot just appoint someone like that, you are my successor. That doesn't work. It never worked with the after the Gurus. That's why Guru Gobind Singh said, forget these appointments now. It's being true to the Sikh scriptures. That's all that's important. And everyone can contribute in that way. So I've been looking around. Now with the Sikh chaplaincy service, I have found one or two people, and I'm doing less and less work there. There's Mr. Inder Singh Chawla. He's very competent and he's virtually running it. So I'm looking in other directions as well. I've got a press secretary, Hardeep Singh, who is now also assistant editor of the Sikh Messenger. They are showing by their ability and their keenness that they can do things. And I'm constantly looking around for others. Okay, so you don't think anybody in your family will run the organisations or anything that you're doing after you? Well, I don't think that would be right and appropriate for me to try and push a member of the family. They are very supportive, they're helpful, and they do things in their own way. My daughter Reema particularly has written a lot and goes to speak about Sikhism. But it's up to them and up to circumstances. I came into
being interested in Sikhism through my parents. My father, Dr. Diwan Singh, was the first Sikh doctor in this country. He was also president of Shepherd's Bush Gurdwara for more years, through all the war years. And he did a lot for Indian independence as well. He was a colleague, or a supporter, rather, a financial supporter of Master Tara Singh in India. So they made their own contribution. I'm trying to make my own. No, I was looking more on the sense that in India it's quite common to leave it in the family, or keep it in the family, or prepare someone that's close to you, whether if it's not your own children, maybe, you know, your brother's children or something like that. It works out up to a point, but the catchment here, everyone has to earn a living. They don't come into this. I started this work in my spare time. I had to earn a living. I was a mining engineer and then a management consultant. It's finding time. When I was doing a lot of the work, I was in full-time employment throughout the 1984 scenario. I was in full-time employment. Okay, I want to move on to about 1984 with yourselves and the work that you've been doing. Yeah. What is it that you think that, have we missed opportunities since 84, or is there something that you would have liked to have seen done differently, that the Sikhs have generally done? I think there's a lot of regret that there was universal outrage when the Golden Temple was attacked, and attacked in the nastiest way possible on the martyrdom anniversary of Guru Arjan Dev Ji. And with troops coming in, there was no warning or anything. Thousands of pilgrims were killed, many of them captured and killed in cold blood, shot. There was a hospital in Amritsar, Guru Tegh Bahadur Memorial Hospital, and all the Sikh pilgrims that were taken there were labelled prisoners of war. They were refused water, any medical attention. They were treated abysmally. Worse than that, if any nurse or doctor helped them in any way, they were punished. Now this is what we suffered, and then we suffered worse in the end of October that year. From there on, the planned killing of Sikhs throughout the country. It wasn't random riots or anything like that as it was described. It was planned killing. Delhi municipal buses were commandeered by those who were going around doing the killing. The Sikhs in the police were locked up. They were not allowed to come on the streets. When there were calls for the army to be called in, that was refused. And the killings took place with people being issued with kerosene and identical length steel rods so that they could do maximum damage. Now, this is an insult to India. Even the former Chief Justice of India, Sikri, he said that this is carnage and it is planned carnage. And there were various inquiries. In fact, nothing has resulted. Those wounds can't heal until there is some real admittance on the part of the Indian government that what happened then was totally unacceptable. It was Indira Gandhi playing to Hindu extremists so she could win an election at the end of the year. In fact, she didn't survive, but Rajiv Gandhi won a record success because playing to prejudice does secure votes. So what is it that you or your organisation has done since 84 about the incidents that happened? Is there something that you have done where you can say, okay, or has it all fallen on deaf ears? It has largely fallen. It's very difficult for people to sustain anger, and I'm not sure it's a good thing, but we should channel it into more constructive ways. I think it is right and appropriate for the Indian government to apologize publicly and say what happened was wrong and evil. Now, that is something we should always push for. And there's been a suggestion of a memorial in Delhi to commemorate that event and to remind others where this sort of behavior can lead, this carnage can lead.
Now, these things are good ideas, but at the moment there is opposition even to putting one in the precincts of the Bar Sahib. Yes. Actually, that was the point that you just made about a memorial in Delhi. It was actually Professor Nirmal Singh's, whose notes have just come out, I think, this week, where they've done an article called Sifting the Dust of 84, Pogrom for Some Positives. And there at the end they mention that we should have a memorial where people can come and see pictures and films and documentaries and all that sort of stuff. So you think that would be a good idea? I think it would be a good idea, but I can't see it happening in the India of today unless the India of today rapidly changes into a proper secular country. It's not. It panders to extremism. Now, there's a huge change. I mean, we can meet, there's this story of the mice meeting and saying this cat's a nuisance. We've got to put a bell on it so we can hear it coming. That's fine, we can do all this planning. How do we get that memorial made? It's not easy in the present circumstances. We have to change public opinion. Now, people like Dr. Trilochan Singh in India, who was until recently an MP, they have done wonders in changing public opinion about Sikhs. They have had the courage to stand up and speak in Parliament about the assault and the indignities perpetrated on Sikhs. There are very, very few people that have done that, but we've all got to do it at every opportunity. So what do you think about the 1984 march that we do in London? That we do, when we march to Trafalgar Square from Hyde Park? We've been doing it for, what, nearly 28 years now? Yes, I started it in 1984. So you're happy that we should carry on doing that? It's done, but I don't think it has too much, there's too much gain from it, because one is that you feel that you've done your job regarding 1984. We haven't started. The other thing is people who Sikhs marching, and when we march we don't put decent banners up either about what we're marching about. We start shouting slogans in Punjabi that will finish the Indian government and things like that in Punjabi. It doesn't do any good, and it can alienate or scare people. We've got to be much more sophisticated than just having a march. Okay, so have you got some idea of what we should do? Maybe we can have the march and something else, or are you saying that we should forget the march and no, we can lobby for greater human rights in India, and we can do that in more subtle ways if we want to get anywhere. We need to do it. Right. Okay. I wanted to... It's not going to be easy, because I go back to 1984 when I met the British minister responsible, and I went to see him. I was on a group called the Home Secretary's Religious Advisory Panel, and I went to see him. And he turned round to me and said, "Indrajit, we know what's going on in India," he said, "but it's very difficult. We're walking on a tightrope." I'm using his words. "We've just lost one major contract, which was the Westland helicopters contract. So we have to be careful." So when the governments are concerned, human rights is down there, trade is up there. No, I think that's. I think you're right. I mean, one of our shows that we did recently on the Sikh spectrum was about Udham Singh. Yeah. And his files are still sealed about when they captured him, how they captured him, and what they found. It's usually hundreds of years afterwards that you discover actually this was the main reason for people or governments doing something, and at the time blatantly lying about what they were doing actually. Well, I mean, just on that, I can shed a little bit of light for your viewers as well. I was a child at that time in Birmingham. Udham Singh used to regularly visit my father, and then he suddenly stopped. And when my father asked him why, he said, "You've got young children, and you've got a family. I don't want anything I'm thinking of to be linked with you." And he gave some sort of cryptic comments like that. And then he very coolly went into Caxton Hall and shot Michael O'Dwyer, yes, the governor.
Right. Oh, that's interesting. I didn't realise that your father hadn't actually met. He used to play with us as little children. Not that I can remember, but I'm told. Okay, I wanted to move on to the Mandela case. Yes. This is one sort of, it's not an issue, but it comes up again and again with people. What was your involvement in the Mandela case? Because all I keep hearing is that you were just a witness. But I'm sure there was more of a role that you played in that whole scenario. Can you shed some light on that? Yes, there was, it took a significant part of my time that I was approached by the then Commission for Racial Equality, and Bindman and Partners, the solicitors, who were thinking of acting for Mr. Mandela. They had a meeting here in this house, in this room, and they said, we want your help, we want to try and prove that Sikhs are a race, to protect this child. In the background was, of course, that he had been, his father wanted to send him to a private school. The head teacher said, fine, but you can't come with a turban because that's against the school uniform. And Mr. Mandela rightly objected and then sought advice. And as a result of that, they came to me, we want to prove that Sikhs are a race because races are protected under the race relations legislation. And I said that as far as that goes, there's no way I can do that because the religion says, Manas ki jaat sab ek hi pehchan, recognize the oneness of the human race. So there is only one human race. But the Race Relations Act, which I was reasonably familiar with, also gave protection to different nationalities and also to ethnic groups. Now, ethnicity is much more vaguely defined, that if you speak a similar language, if you come from the same location, if you have culture in common, if you have religion in common, you can be considered an ethnic group. I suggested that we fight the case on that basis, and and the whole thing was to help a boy, and not only that boy, many others, in a climate of hostility towards a turban in the UK at that time. And so, go on. So the question I had was, we were identifying our group, our sort of the group of Sikhs, yes, as an ethnic group, but yes, not a race. Absolutely, and that means that most people have those characteristics in common. Most come from, originate from Punjab, most will follow the Sikh religion, most have that religion in common, they have a culture in common. And it has to be most, it doesn't have to be all. So that was much more, much easier. And we fought on that basis. Do you not think that we're a race? Because I'm just thinking of the Punjabi word "qaum." Yeah. Do you not think that the Sikhs are a qaum then? Because that would be a race better translation for it, wouldn't it? Yeah, they're not. Sikhism is a world religion. The Guru Nanak didn't go to Mecca and other places just to say we've got Sikhs are just Punjabi and a qaum and a closed entity like that. No. Sikhism is a religion for the world. It's meant to influence religion. Now, I find that the Guru's teaching applies here, that doing Thought for the Day and other things, these people in this country are delighted to hear the things about the equality of gender equality. They're delighted to hear something about the equality for all human beings. They're delighted to hear about the tolerance in Sikhism, the sacrifice of Guru Tegh Bahadur in standing up for the right of another religion. This is really, these teachings are meant for the world, they're not meant for a little bit of Punjab. So you think we shouldn't be using the word qaum then in terms of as a Sikh group? They're not really a race. Do you still stick by that we're an ethnic group then? The ethnic group was a means to an end. It means nothing at all. In fact, if the same case was fought in this country now, there'd be there'd be real difficulties in proving it, because most Sikhs in this country now don't come from Punjab. Most are born here. So things have changed. But it was a necessary expedient at that time.
We should have moved away from it long ago to say, now let's get about establishing ourselves as a world religion. But we haven't. We're trapped in that thing. We're a Qawm. We've got to look at a little bit of Punjab. We're a protected species, or we need to be a protected species. No, Sikhism is much more than that. Okay, so what could the Sikhs living in the UK do then, rather than trying to think that they're constantly linked with Punjab? Because you can't avoid some parts. Our forefathers are from Punjab. Yeah. And let's say from 200 years from now in the UK, I mean, what should they do to preserve that somehow then? Well, first of all, we need to go back to that story of Guru Nanak visiting two villages where one was hostile to him. He said, he blessed them, may you stay here. And then he went to one that was favourable to him and looked after him and his disciple. And he said, may you be spread all over the place. Well, Sikhs are spread all over the place, and it's an opportunity for us to carry those teachings to other parts of the world, to a world that desperately needs them. I want to move on to the most recent incident, well, not an incident, but it was something that you wrote about, which was you were invited to the Sikh Film Festival in Yes. New York by the Bindra family. Yes. And I mean, the Bindra family have obviously done a lot of work regarding the Sikh studies and Sikh awareness. Yes. And I wanted to know, what was your reason for not accepting their invitation? I did accept the invitation initially, before I saw the detailed program. And when I saw the detailed program, first of all, I have huge respect for the Bindra family. They have done a lot. And one of the reasons was for going there was not so much to get a trophy or a reward or something. It was more to meet them and meet like-minded people and see that, can we learn from them? Can we do some of the work that they're doing in this country? It was to find that out. That's why I happily accepted. Then I saw the detailed program, and it contained a reference to a sort of celebration in which dance was listed on the program. Also, they were honouring Indian government officials at the same time as they would have honoured me. And I thought that was inappropriate, coming at the anniversary of the Indira Gandhi's assassination and the planned killing of Sikhs, the massacre of Sikhs throughout India. So I did write and apologise that I couldn't do it. Your letter appeared on the Sikh Chick site. What was the reason for it to appear on that site? Because it would have been better to appear in The Guardian or some newspaper, rather than, was there a reason for it to appear firstly on that site? It was not relevant to news in this country. It was relevant to the Indian scene or the Sikh scene. Someone sent me a link with the Sikh chick, and I read it, and I read other comments, and I thought that let me respond and put my position, and I did write that from 1984 I was taking out but paid advertisements in the Times and Guardian and other papers. The only article written about the atrocities in India was by myself in The Guardian, because no other paper wanted to publish it, and I knew someone there in The Guardian who said that it's against the policy to go against trade with India, but they did publish it. It was a very critical attack on Indira Gandhi's politics. Then I ran around organising meetings to protest, the first marches against in Hyde Park and at the near St. Paul's. They were organised by me, and we did a lot of work to try and raise consciousness about what was going on. Now, having done all that, for me to turn around and say, oh, well, I'm happy in the company of these guys, was wrong to me. And I think it would have been wrong, and it really would have hurt the network of Sikh organizations as well. And people would have immediately started saying, oh, this is Inderjeet Singh, he was one thing at one time, now he's a lord, he just wants to get
awards and hobnobbed with these characters. Nothing could be further from the truth. I haven't gone to a High Commission function in this country since 1984, although I've been invited to so many. But then I did write as well, saying that, making my reasons clear, which didn't appear in Sikh Check because what his name, Sher Singh said he wanted to put a closure to the whole thing because there's some very nasty comments being made against the Bindra family which were untrue. I put the record straight by saying what they had done and that benefited the Sikh community hugely. This was an error of judgment, probably inadvertent, the timing, and they shouldn't be pilloried in this way. I did say all that. Right, so you didn't get an official response or anything back from the Sikh festival people, did you? There's been correspondence, yes. Right. Yes. Okay. Yeah. I mean, I think you got a lot of praise from the majority of the Sikhs, but there were some comments that were made that some people felt that to boycott it was an easy option. Yeah. And then maybe it would have been better to actually have gone there, where all the media would have been there. Yeah, that's right. Yes. So what do you feel about that comment? Well, before I wrote to say I wasn't coming, I thought of that. While I'm there, let me, because I've done it on other occasions, embarrassed people by saying what I want to say. Right. And there's an opportunity here. I also thought, though, that these people are asking me to come, they're paying for me to come, and they have done good work. I would not only be embarrassing those few Indian government officials, I would be embarrassing the hosts, and that wouldn't be right either. And I did write that, I thought about that, and the point you're making about working with people rather than sulking all the time might be a better option. I wrote that and discussed it. I said, my heart now keeps telling me have nothing to do with the Indian government receptions and High Commission receptions. My heart tells me that. My head tells me something else, that now I've got some status in the House of Lords and I can meet the appropriate people. Perhaps I'd be wrong, it would be wrong for to not take opportunities to influence people. So there's a balance there. So I could well end up going to some reception, meeting the people concerned and saying, come on now, what can we do about this situation? Okay, that's interesting. I'd see, now that you've explained it, I don't think most people actually knew about that. Yeah. They're just seen one-sided and jumped on the bandwagon about, oh, it's great, and started slagging off. Well, I did write also in the letter, which wasn't published on Sikh Check, that I was appalled by some of the derogatory comments being made about the organisers of the film festival, that there was really quite rude, nasty comments, and of course the accusation, which is made frequently in our community, is that if you don't like someone, you call them an Indian government agent. And that was there. I said, I thought, and I wrote this, I thought these things were only native to Britain, but here they're happening in the States as well, and I'm appalled. Okay, I mean, I think you've explained the reason for why you did that. Let's move on to some of the other things that you do in terms of the civic occasions that you've attended. Yes. When you attend these occasions, and the Remembrance Day is one of them that I want to just touch with you. Yes. I mean, do you represent the Sikh community when you attend a function like that, or do you just represent Inderjeet Singh? No, I represent, it's not formal, but the Sikh community. I'm there because they think, the organisers feel that I represent. Okay, so what about, for example, when I was reading some of the stuff that you've done... I'm a representative of the Sikh community. No, that's fine. I mean, because the reason I asked you that is because obviously there is the idea about the old boys network. It happens in, whether you're in England or anywhere, that people, that's why you get invited to things, and other people are someone's left behind. Do you think there's any truth in that, where you are invited, rather than involving other people of the Sikh community that could do or help you, but you just sort of take it on yourselves and move forward? It doesn't work like that.
by nature, I rarely volunteer for anything. I'm a lazy bones. I don't like volunteering, but if I see that no one else is doing something and it needs to be done, then reluctantly I have a go at it. It's not me pushing myself in any way. Okay, I want to ask you the links between yourselves and the BBC then. Yeah. Because to me, my impression always is that when the BBC wants to do any programme about Sikhs, that your name appears at the top. And they say, okay, let's try to contact Sardar Indrajit Singh, and if we can't, then they might look for someone else. Are you saying that's not true then? I've no idea the way. I've been doing Thought for the Day on BBC for 27 years, and I worked with them on other television and radio programs, on series of programs for many times, and I've still no idea of how the BBC mind works. They seem very suspicious. They also like to ensure that they have contacts here, there and everywhere, and they won't rely on one person. So I don't understand. And also there's my personal relationship with the BBC. I've made it clear time and again that I'm not there to do their bidding. I'm there to explain Sikhism in the way I feel appropriate. And sometimes that has led to conflicts and difficulties. So I'm not their favourite person by any means, and I've constantly criticised them. Currently, I've got a complaint to the, what is it? It's the BBC Trust about the use of the word Asian. It went to the editorial complaints unit first, and they, in fact, responded in detail, more or less accepting everything I said. I mean, there's two examples where it was used. One was Asian was used again and again when they were talking about genetic defects in children born of cousin marriages, and Asian and Asian. Now, genetic defects, the cousin marriages are a Muslim phenomenon. The Quran and the Muslim teachings sanction it, whereas all other religions in subcontinent and non-subcontinent frown on it. They say it's bad, and it's been proved to be bad, and it leads to genetic defects. So I said, why use it there? And the response was, well, we more or less agree with what you say. We shouldn't have used Asian in that way. But a balanced BBC listener, listening to the whole program, wouldn't come away thinking that it was perhaps Sikhs or Hindus that he's talking about. I said, and I've written back, where do you find such a person? We're all full of passions and prejudice, and especially at that time in the morning, people are rushing here, a bit of breakfast, getting dressed, doing other things. They don't hear the whole program, and they're more interested in things that bolster their own prejudices. I've done Thought for the Day and frequently been complimented on things I never said, and criticised for things I've never said. So that's not good. But he more or less agreed, but then said, on the whole, we don't uphold the complaint. So now it's gone to the BBC Trust. And I think there's a good chance of success. Okay, so the word Asian, I mean, you took that cause up to say, look, we need to make sure that people are using the correct words. Yeah. How come no organisation that is in the UK from the Sikhs, whether they're the large Gurdwaras, why don't they take that role? Well, I wish they would. Some individuals are doing a lot. Unfortunately, the umbrella type of organizations which exist from the top down a bit, which keep being formed every 2 or 3 years, they don't take these things. They're more interested in making slogans and saying to the Sikh community, look how much we're doing, look how Sikh we are, we're more Sikh than anyone else. That is the beginning and end, and it's frustrating to see, because I'd love others to do similar things. If, as a community, if we want to move forward, it's not just the network of Sikh organizations or Indrajit Singh, it is the whole community that must push in the direction that our gurus taught us to push. Okay, I want to just quickly touch on one point about the poppy. And I mentioned to you that there was a young boy from Derby that had made the Kanda poppy. Yeah. And you will be invited, for example, on next week
I hope so. I mean, they usually invite people to the Albert Hall, and they've actually invited that particular boy to come, and I don't know how you get No, where? At is it on the 11th? Yeah, I'll be at the cenotaph. Yes. So I was asking, how can the Sikhs aren't aware about the Khanda poppy? Do you think that is something that that we should encourage or what? I showed you the example of what it looked like. Yeah, I think we should encourage every venture. That boy, and went into this place and saw symbols of every other religion except Sikhism. No, right. That is something that I've been doing and finding, and I'm delighted that others are doing it as well, because you go through life. I looked at a book that my granddaughter was looking at on history, my grandson on the Second World War, and they showed that this was a textbook, the contribution from Australians, Canadians, and New Zealanders, the whole Commonwealth, and there's no mention of the Indian subcontinent, and I had to keep pushing and pushing to get that book withdrawn. Well, I think that we've come to the end of our interview. I want to thank you very much, and I think it's been quite a frank interview and about your opinions. I'm sure that on the Sikh channel we will look closely. I have been championing what you've just said about that we should do programs more in English. So let's hope that the Sikh channel takes some of your comments. But it was a very interesting interview. And I just want to thank you very much. No, it's been a pleasure talking to you, and sorry if I've said anything that gives offence, but I think there's so much to do and there's so many opportunities for our community to project itself, and we're missing out on so many of them. Okay, thank you very much. Vaheguru Ji Ka Khalsa, Vaheguru Ji Ka Khalsa, Vaheguru Ji Ki Fateh. ਅਸੀਂ ਤੁਹਾਡੇ ਨਾਲ ਤੁਹਾਡੀ ਲੈਂਗੁਏਜ ਵਿੱਚ ਗੱਲ ਕਰ ਸਕਦੇ ਹਾਂ ਸੋ ਆਪਣਾ ਕੰਪਨਸੇਸ਼ਨ ਕਲੇਮ ਕਰਨ ਲਈ ਨੋ ਵਿਨ ਨੋ ਫੀ ਡੋਂਟ ਡਿਲੇ ਕਾਲ ਕਲੇਮ ਟੁਡੇ ਨਾਓ ਕਲੇਮ ਟੁਡੇ ਤੁਹਾਡੀ ਸੇਵਾ ਵਿੱਚ 1999 ਤੋਂ ਅਗਰ ਤੁਹਾਡੇ ਨਾਲ ਕੋਈ ਹਾਦਸਾ ਹੋਇਆ ਤੁਹਾਡੇ ਕੋਈ ਸੱਟ ਲੱਗੀ ਹੈ ਤਾਂ ਅੱਜ ਹੀ ਕਾਲ ਕਰੋ ਜਾਂ ਆਨਲਾਈਨ ਜਾਓ Call 0800 29 829 or go online. ਮਿਹਨਤ ਨਾਲ ਬਣਾਈ ਹੋਈ ਜਾਇਦਾਦ ਨੂੰ ਕਿਤੇ ਡਿਵੋਰਸ ਤੋਂ ਖਤਰਾ ਤੇ ਨਹੀਂ ਬੱਚਿਆਂ ਦੇ ਡਿਵੋਰਸ ਤੋਂ ਖਤਰਾ ਤੇ ਨਹੀਂ ਇਹ ਜ਼ਰੂਰੀ ਹੈ ਕਿ ਉਸ ਨੂੰ ਟਰਸਟ ਦੇ ਵਿੱਚ ਜਾਂ ਗਿਫਟ ਕੀਤਾ ਜਾਵੇ ਇਨਹੈਰੀਟੈਂਸ ਟੈਕਸ ਜੋ 40% ਲੱਗਦਾ ਉਸ ਤੋਂ ਕਿੱਦਾਂ ਬਚਣਾ ਹੈ ਕੀ ਪਲਾਨ ਹੈ ਇਹ ਸਾਰਾ ਕੁਝ ਤੁਸੀਂ ਆਪਣੀ ਜਾਇਦਾਦ ਨੂੰ ਕਿਸ ਤਰੀਕੇ ਦੇ ਨਾਲ ਬਣਨਾ ਚਾਹੁੰਦੇ ਹੋ ਇਹ ਬਹੁਤ ਜ਼ਰੂਰੀ ਹੈ ਕਿ ਵਿਲ ਬਣਾਓ ਵਸੀਅਤ ਬਣਾਓ ਇਸ ਨੂੰ ਬਣਾਉਣ ਦੇ ਲਈ RK ਵਿਲ ਦੇ ਨਾਲ ਸੰਪਰਕ ਪੈਦਾ ਕਰੋ ਰਾਜ ਸੱਗੂ ਨੂੰ ਅੱਜ ਹੀ ਟੈਲੀਫੋਨ ਕਰੋ 0116326450 पातशाही दसवीं कब्यो बाज बेनती चौपई हमरी करो हाथ दे रक्षा पूरन होए चित की इच्छा चरणन मन रहे हमारा अपना जान करो व्रत पारा हमरे दुष्ट सभे तुम खावो आप हाथ दे मोहे बचावो सुखी बसे मोरो परवारा सेवक सिख सभे करतारा मोर अच्छा निज कर दे करिए सब बैरन को आज संगरिए पूरन होए हमारी आशा तोर भजन की रहे प्यासा तुम्हें छा
शस्त्र हमारे मारिए। आप हाथ दे मुझे उबरिए, मरण काल का त्रास निवरिए। जो सदा हमारे पच्छा, श्रेयस तुझ जो करे और अच्छा। राख ले हो मोहे राखन हारे, साहिब संत सहाय प्यारे। दीन बंधु दुष्टन के हंता, तुम हो पुरी चतुर्दश कंता। काल पाए ब्रह्मा बपतरा, काल पाए शिव जो अवतरा। काल पाए कर बिसन प्रकाशा, सकल काल का किया तमाशा। जवन काल जोगी शिव कियो, वेद राज ब्रह्मा जो थियो। जवन काल सब लोक सवारा, नमस्कार है ताहे हमारा। जवन काल सब जगत बनायो, देव दैत जछन उपजायो। आद अंत एक अवतारा, सोई गुरु समझे ओ हमारा। नमस्कार तिस ही को हमारी, सकल प्रजा जिन आप सवारी। शिवकन को शिव गुण सुख दियो, सत्रन को पल मोबद कियो। खट खट के अंतर की जानत, पले बुरे की पीर पछानत। चीटी थे कुंचर स्थूला, सब पर कृपा दृष्ट कर फूला। संतन दुख पाए ते दुखी, सुख पाए साधन के सुखी। एक एक की पीर पछाने, कट कट के पट पट की जाने। जब उद करक करा कर तारा, प्रजा तरत तब देह पारा। जब आकर्क करत हो कब हूँ, तुम मैं मिलत देह तर सब हूँ। जीते बदन सृष्ट सब थारे, आप आपने बोझ उचारे। सब ही ते रहत निरालम, जानत वेद वेद हर आलम। निरंकार निर्विकार निर्लंब, आद अनील अनाद असंभ। ताका मूढ़ उचारत पेदा, जाको पेव न पावत वेदा। ताको कर पाहन अनुमानत, महामूढ़ कछ भेद न जानत। महादेव को कहत सदा शिव, निरंकार का चीनत नह पिव।
न जाए पसारा, कह बिध सजा प्रथम संसारा। एक रूप अनूप स्वरूपा, रंग पयो राव कहे भूपा। अंडज जे रज से तज कीनी, उत पुज खान बहुर रच दीनी। कहूँ फूल राजा है बैठा, कहूँ सिमट पयो शंकर कैठा। सगरी सृष्टि दिखाए अचंभव, आद जुगाद स्वरूप स्वयंभव। अब रक्षा मेरी तुम करो, सिख उबार असिख संघरो। दुष्ट जिते उठवत उत्पाता, सकल मलेच्छ करो रण खाता। जेयस तुझ तव सरनी परे, तिनके दुष्ट दुखत वै मरे। पुरख जवन पग परे तिहारे, तिनके तुम संकट सब टारे। जो कल को एक बार थिए हैं, ताके काल निकट नहीं है। रक्षा होए ताहे सब काला, दुष्ट अरिष्ट डरे तत्काला। कृपा दृष्ट तन जाहे निहर हो, ताके ताप तनक मोहर हो। रिद्ध सिद्ध कर्मों सब होई, दुष्ट छाह छुए सके